दार जी पहला चले गए, फिर जो मम्मा का भी विछोड़ा एक डॉटर ने है ना, तुसी जो फेस भी हंड आया तुसी है ना, पद्मश्री मिलन तो बाद वो इन्नी बीमार हो गई, इंडिया दे विच मामा दा मेडिकल ट्रीटमेंट ठीक नहीं हो रहा, असी अमेरिका ले जाने मामा ने, वो अमेरिका की लैके गई हैं, रस्ते दे विच प्लेन दे विच टेंपरेचर इन्ना उन्होंने डाउन किया हुआ सी 16 डिग्रीज ते वो रखते हैं ना हवाई जहाज में, वो मामा दे लंग्स बेयर नहीं कर सके, उन्होंने निमोनिया हो गया, वो एयरपोर्ट से पहुंची जदों ते उत्थों ही हॉस्पिटल दे विच जाना पै गया एंड 40 डेज हॉस्पिटल विच ही रह के वापस से आई नहीं। मैंने तो आज भी लगता है कि वो अमेरिका गई है एंड लगता है गेट खोलेगी तो आ जाएगी। वास्ता ही मेरा मेरे दिल दे अमेर मां खुलिया कनेरा कर आ लगी तेरी दीद दीवे ते मेरे दीद आऊं एक कुट चाननी प्यारे वास्ता ही मेरा मेरे दिल दे वो बिछोड़ा बहुत पारा बहुत पारा। मैं बीमार हो गई सी, मैं मैंने डायबिटीज हो गया, इन्नी रोंदी सा ना रोंदी सा हर वेले कि मामा चली गई है तो वापस ही नहीं आई, तो इट वॉज वेरी डिफिकल्ट फॉर मी, बहुत बहुत मुश्किल टाइम। मैम वैसे तो मामा धियां दी गल्लां इन्नियां हुंदियां ने कि ढिड्ड च रहिंदियां ने, पर कुछ एक गल्लां इहो जिहियां वी होणगियां जो अज याद करदे हो ते मुस्कुराउंदे हो। हाँ मामा दियां शरारतां। अच्छा शरारती सीगे? बहुत नॉटी, बहुत नॉटी सी और बड़ियां प्यारियां शरारतां सन उहदियां, और खाने पीने के मामले दे विच बड़ी रिस्ट्रिक्टेड डाइट खाती सी, वैजीटेरियन सी पर मच्छी खा लैंदी सी, फिर कहंदी सी मच्छी नूं ना जल तोरी कहंदे ने ते ए तोरी ते हैगी। असी जरूर जानना चाहवांगे डॉली जी किवें ने, कि तुहानू किते ना किते खलदी है चीज़ की लोकी मैनू उस तरह समझ ही नहीं पा रहे ने या मैनू समझना चाह ही नहीं रहे ने। जदों मैं गाना शुरू करना ते लोकां ने मैनू एनालाइज करना कि ए सुरिंदर दी बेटी है ते सुरिंदर जिस तरह गाएगी कि नहीं गाएगी, यू नो पहली ते तुहाडा इहो ही हो जांदा है एग्जाम, जिवें तुसीं इक इम्तिहान दे उत्ते उतरे हो। फिर जे मैं गाण लगी हां कोई अपनी चॉइस दा गाना ते उन्होंने नहीं सुनिया होया, ऑडियंस ने नहीं सुनिया, मेरी अपनी क्रिएटिविटी है ते उन्होंने कहना ने ए नहीं ओ गाना सुना जिहड़ा मां ने गाया। सो उहदे ते आके मैं कई बारी ऐ फील करदी सां कि मेरी अपनी चीज़ां मैं कदों सुना पावांगी। मामा ते बॉलीवुड तो बड़ी परेशान आई सी, क्यों जदों वो बॉलीवुड दे विच क्योंकि शादी तो बाद सीधा दारजी मामा नूं बॉम्बे लै गए ते 35 फिल्मां विच उहने गाया और उन्हें उतों का माहौल चंगा ही नहीं लगा। वो कहती गाना अज रिकॉर्ड करते हैं पता नहीं कदों फिल्म रिलीज़ होएगी, कद गाना चलेगा, गाना लोगों को पसंद आएगा कि नहीं, उदा जी करता सी वो गाए तो सामने ऑडियंस बैठी हुए तो उत्ते एनथ्रॉलिंग तालियां वजन तो यू नो एक अंदरों ठंड पैंदी है। घर का माहौल तो बदलिया होएगा जदों मतलब फादर का विछोड़ा जिहड़ा सीगा, किस तरह सरवाइव करते सी, मदर नू किस तरह देखिया तुसी अगे लाइफ दे विच चीज़ां नू बैलेंस कर? बड़ा बड़ा दुख लगदा सी मां वास्ते कि 45 ईयर्स दी औरत हले जवानी विच ही हुंदी है, ओ शी लॉस्ट माय फादर ते इक के मामा नू इह कहना कि तू हुण विडो हो गई है ते बड़ा दुख लगदा। उहने कहना कि मैं हुण छड्ड देना गाना, मैं मेरे कोल नहीं हुण गाया जांदा, मैनू दारजी गाने देंदे सन, दारजी मेरे गाणियां नू सिलेक्ट करदे सन, हुण मैनू कौन देगा गाने, ते असी ते छोटियां सा उदों ते असी की कहना सी, असी सिर्फ इन्ने ही कहा नहीं दादी ने है याद है तुहानूं इह फ्रेज़ कहिंदे तां हिम्मत नहीं हारनी। नीचे एक मैडम ने गाना गाना मावां ते धीआं बैठियां नहीं है ना, ते मैं उदों तो मतलब आई वॉज इन 9th क्लास आई थिंक, मैं उदों तो तुहानूं ते मैम नूं सुरिंदर मैम नूं बड़ा ज़्यादा यू नो अडोर करदी हां क्योंकि मैनूं बड़ी कनैक्टिविटी फील हुंदी है उह गाने दे विच इन्ना ज़्यादा। उस गाने दे लिरिक्स ही इहो जिहे ने कि उह हर ਕੁੜੀ ਦੇ ਨਾਲ ਉਹਦੀ ਕਨੈਕਟੀਵਿਟੀ ਹੋ ਜਾਂਦੀ ਹੈ ਕਿਉਂਕਿ ਉਹ ਸਾਡੇ ਕਲਚਰ ਨਾਲ ਜੁੜੀ ਹੈ। ਅਸੀਂ ਤਾਂ ਗਾਣਾ ਸ਼ੁਰੂ ਕੀਤਾ ਤੇ ਆਡੀਅנס ਦੀ ਫਸਟ ਰੋ ਦੇ ਵਿੱਚ ਜਿਹੜੀਆਂ ਲੇਡੀਜ਼ ਐਂਡ ਜੈਂਟਲਮੈਨ ਜਿਹਨੇ ਬੈਠੇ ਸਨ, ਸਾਊਥ ਆਲ ਇੰਗਲੈਂਡ ਦੇ ਵਿੱਚ ਸੀ ਸ਼ੋ,
ਉਹ ਸਾਰੇ ਅਥਰੂ ਵਗਾ ਕੇ ਰੋ ਰਹੇ ਸਨ। ਮੈਂ ਇੱਧਰ ਮੂੰਹ ਕਰਕੇ ਦੇਖਿਆ, ਮੇਰੇ ਸੁਨੈਣੀ ਬੈਠੀ ਸੀ ਅਤੇ ਇੱਧਰ ਮਾਮਾ ਮੈਂ ਵਿਚਕਾਰ ਸੀ, ਉਹ ਵੀ ਰੋ ਰਹੀ ਸੀ ਅਤੇ ਮਾਮਾ ਵੀ ਰੋ ਰਹੇ ਸੀ, ਮੈਂ ਵੀ ਰੋਣਾ ਸ਼ੁਰੂ ਕਰਤਾ। ਅਸੀਂ ਸਟੇਜ 'ਤੇ ਲੋਕਾਂ ਨੂੰ ਦੇਖ ਕੇ ਅਸੀਂ ਵੀ ਇਮੋਸ਼ਨਲ ਹੋ ਗਏ। ਸੰਗੀਤ ਨੂੰ ਸੰਭਾਲਿਆ, ਤੁਸੀਂ ਸੱਭਿਆਚਾਰ ਨੂੰ ਸੰਭਾਲਿਆ, ਮੈਮ ਉਹ ਫੀਲ ਤੁਹਾਨੂੰ ਅੱਜ ਖਲਦਾ ਨਹੀਂ ਹੈ ਕਿ ਮਿਲਦਾ ਹੀ ਨਹੀਂ, ਨਾ ਬਰਾਬਰ ਰਹਿ ਗਿਆ ਸੰਗੀਤ 'ਚ? ਇਹ ਬੜੀ ਵੱਡੀ ਟ੍ਰੈਜਡੀ ਹੈ ਔਰ ਮੇਰਾ ਬਹੁਤ ਵੱਡਾ ਦੁਖਾਂਤ ਹੈ। ਲਿਰਿਕਸ ਦਾ ਪੱਠਾ ਬੈਠ ਗਿਆ, ਉਹ ਇੱਕ ਨਾ ਖਿਚੜੀ ਜਿਹੀ ਬਣ ਗਈ ਹੈ। ਉਹ ਨਾ ਮੈਂ ਉਹਨੂੰ ਕਹਿੰਦੀ ਹੁੰਦੀ ਹਾਂ, ਉਹ ਫਿਊਜ਼ਨ ਨਹੀਂ ਹੈ, ਉਹ ਕਨਫਿਊਜ਼ਨ। ਜੇ ਮਿਊਜ਼ਿਕ ਨੂੰ ਅਸੀਂ ਸਿੱਖੇ ਬਗੈਰ ਆ ਜਾਈਏ ਤਾਂ ਮੈਂ ਸਮਝਦੀ ਹਾਂ ਸਭ ਤੋਂ ਵੱਡਾ ਪਾਪ। ਮੈਂ ਤਾਂ ਉਸ ਸਿੰਗਰ ਨੂੰ ਸਿੰਗਰ ਹੀ ਨਹੀਂ ਮੰਨਦੀ ਜਿਹੜਾ ਸਿੱਖੇ ਬਗੈਰ ਗਾਉਣ ਵਾਸਤੇ ਸਟੇਜ ਦੇ ਉੱਤੇ ਖੜਾ ਹੋ ਜਾਂਦਾ। ਮੈਮ ਇੰਡਸਟਰੀ 'ਚ ਨਹੀਂ ਮੁਸ਼ਕਿਲ ਆਈਆਂ ਤੁਹਾਨੂੰ? ਇੱਕ ਔਰਤ ਹੋਣ ਦੇ ਨਾਤੇ ਇਹ ਮੁਸ਼ਕਿਲ ਆਈ ਕਿ ਮੈਂ ਦਰ ਦਰ ਦਫ਼ਤਰਾਂ ਦੇ ਵਿੱਚ ਕਦੀ ਨਹੀਂ ਸਾਂ ਜਾਂਦੀ ਕਿਸੇ ਨੂੰ ਜਾ ਕੇ ਰਿਕੁਐਸਟ ਕਰਾਂ ਕਿ ਜੀ ਮੈਂ ਗਾਣਾ ਰਿਲੀਜ਼ ਕੀਤਾ, ਐਲਬਮ ਰਿਲੀਜ਼ ਕੀਤਾ, ਤੁਸੀਂ ਮੇਰਾ ਐਲਬਮ ਕੱਢੋ। ਇਹ ਮੈਨੂੰ ਲੱਗਦਾ ਸੀ ਕਿ ਇਹ ਉਹਨਾਂ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਕੰਟੈਂਟ ਕੀ ਹੈ ਔਰ ਕੰਟੈਂਟ ਆਮ ਜਨਤਾ ਵਾਸਤੇ ਠੀਕ ਰਹੇਗਾ ਕਿ ਨਹੀਂ ਰਹੇਗਾ। ਉਹ ਲੋਕ ਸਿਰਫ ਪੈਸੇ ਵੱਲ ਧਿਆਨ ਦਿੰਦੇ ਸਨ ਕਿ ਸਾਡਾ ਵਿਕੇਗਾ ਕਿ ਨਹੀਂ ਵਿਕੇਗਾ। ਹਰਟ ਹੁੰਦੇ ਸੀ ਤੁਸੀਂ? ਹਰਟ ਤਾਂ ਬਹੁਤ ਹੁੰਦੀ ਸੀ, ਰੋਂਦੀ ਸੀ, ਹਰਟ ਹੁੰਦੀ ਸੀ ਬਹੁਤ ਕਿ ਮੈਂ ਇੰਨੀ ਮਿਹਨਤ ਕਰਕੇ ਇੱਕ ਐਲਬਮ ਬਣਾਇਆ, ਅਗਲਾ ਮੈਨੂੰ ਕਹਿੰਦਾ ਕਿ ਨਹੀਂ ਜੀ ਇਹ ਤਾਂ ਵਿਕੇਗਾ ਨਹੀਂ, ਆਪ ਨਾ ਐਸੇ ਕਰੋ, ਇਹ ਗਾਲੋ, ਇਹ ਹਮ ਲੈ ਲੇਂਗੇ। ਤੇ ਹਰਟ ਨਹੀਂ ਹੋਣਾ, ਹਰਟ ਤਾਂ ਬਹੁਤ ਹੋਣਾ। ਕੋਈ ਮਲਾਲ ਕੋਈ ਦਿਲ ਦੇ ਵਿੱਚ ਰਹਿ ਗਿਆ ਹੈ ਜੋ ਅੱਜ ਮਿਸ ਕਰਦੇ ਹੋ, ਜਾਂ ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ ਮੇਰੀ ਲਾਈਫ ਦੀ ਜਿਹੜੀ ਹੈ ਵੀ ਮੇਰਾ ਮੇਰੇ ਲਈ ਬਹੁਤ ਦੁਖਾਂਤ ਹੈ? ਜਿਹੜਾ ਸੁਨੈਣੀ ਤੋਂ ਛੋਟਾ ਮੇਰਾ ਬੇਟਾ ਹੈ ਨਾ, ਉਹ ਬਹੁਤ ਛੋਟਾ ਸੀ ਅਤੇ ਉਹ ਬਿਮਾਰ ਹੋ ਗਿਆ ਸੀ। ਬੜੀ ਪੜ੍ਹਾਈ ਕੀਤੀ ਉਹਨੇ, ਬੜੀ ਮਿਹਨਤ ਕੀਤੀ ਆਪਣੇ ਆਪ ਨੂੰ ਸਮਝਾ ਕੇ ਕਿ ਮੈਂ ਵੀਲਚੇਅਰ 'ਤੇ ਹੈਗਾ ਅਤੇ ਮੈਂ ਆਮ ਲੋਕਾਂ ਜਿਸ ਤਰ੍ਹਾਂ ਨਹੀਂ ਹਾਂ ਕਿਉਂਕਿ ਮੈਂ ਚੱਲ ਨਹੀਂ ਸਕਦਾ। ਬਟ ਇਹ ਮੇਰਾ ਦੁਖਾਂਤ ਹੈ ਕਿ ਰੱਬਾ ਇਹ ਕਿਉਂ ਕੀਤਾ, ਮੇਰੇ ਕੋਲੋਂ ਕੀ ਗਲਤੀ ਹੋਈ ਸੀ। ਇਹ ਦੁਖਾਂਤ ਜਿਹੜਾ ਆਈ ਕਾਂਟ ਅਨਡੂ ਇਟ। ਦਰਦ ਮੈਨੂੰ ਲੱਗਦਾ ਹੈ ਕਿ ਔਰਤ ਜਿੰਨਾ ਜ਼ਹਿਨ 'ਚ ਲੈ ਕੇ ਹੱਸਦੀ ਹੈ ਉੱਤੋਂ ਨਾ, ਇਹ ਕੋਈ ਨਹੀਂ ਕਰ ਸਕਦਾ। ਬਿਲਕੁਲ ਬਿਲਕੁਲ, ਇਹ ਔਰਤ ਦਾ ਕਰੈਕਟਰ ਹੀ ਇਸ ਤਰ੍ਹਾਂ ਦਾ ਰੱਬ ਨੇ ਬਣਾਇਆ। ਉਹ ਤਾਂ ਦੇਣ ਵਾਲੀ, ਉਹਨੂੰ ਇੰਨਾ ਦਿਓ ਉਹ ਇੰਨਾ ਰਿਟਰਨ ਕਰਦੀ। ਔਰਤ ਪਿਆਰ ਦੀ ਭੁੱਖੀ ਹੈ ਕਿਉਂਕਿ ਉਹ ਹੈ ਹੀ ਰੱਬ ਦੀ ਐਸੀ ਦੇਣ ਜਿਹਨੂੰ ਉਹਨੇ ਬਣਾਇਆ ਹੀ ਹੈ ਸਿਰਫ ਮੁਹੱਬਤ ਵਾਸਤੇ। ਔਰਤ ਨੂੰ ਦੇਖ ਕੇ ਕੋਈ ਮੁਹੱਬਤ ਹੀ ਕਰਦਾ, ਇਹ ਨਹੀਂ ਕਹਿੰਦਾ ਕਿ ਕੋਈ ਦੁੱਖ ਕਰਦਾ ਨਹੀਂ ਹੈ। ਕੋਈ ਨਾ ਕੋਈ ਔਰਤ ਕਿਸੇ ਨਾ ਕਿਸੇ ਦੀ ਸਾਥਣ ਬਣਦੀ ਹੈ ਜ਼ਿੰਦਗੀ ਵਿੱਚ, ਅਤੇ ਉਹ ਤਾਂ ਸਿਰਫ ਮੁਹੱਬਤ ਵੰਡਣ ਵਾਸਤੇ ਆ ਜੰਮੀ। ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ। ਮਾਏ ਨੀ ਮਾਏ ਆਪਣੀ ਮੈਂ ਬਾਲੜੀ, ਮੈਂ ਹਾਲੇ ਆਪ ਮਤਾਂ ਜੋਗੀ, ਮਤ ਕਿਹੜਾ ਇਸ ਨੂੰ ਦਵੇ। ਚੱਟ ਲੈ ਤਰੇਲ ਲੂਣੀ ਹਵਾ ਦੇ ਗੁਲਾਬ ਤੋਂ ਨੀ ਕਾਲਜੇ ਨੂੰ ਹੌਸਲਾ ਰਵੇ। ਮਾਏ ਨੀ ਸ਼ਿਵ ਕੁਮਾਰ ਬਟਾਲਵੀ ਦਾ ਲਿਖਿਆ ਗੀਤ ਸੀ, ਜ਼ਹਿਨ ਵਿੱਚ ਆ ਗਿਆ ਤੂੰ ਕਿਹਾ ਅਤੇ ਮਾਂ ਦੀ ਗੱਲ ਹੋ ਰਹੀ ਹੈ। ਸੋ ਆਈ ਗੈਟ ਇਮੋਸ਼ਨਲ ਜਦੋਂ ਵੀ ਐਸੇ ਇਹੋ ਜਿਹੇ ਗਾਣੇ। ਬੜਾ ਦਰਦ ਹੈ ਸ਼ਿਵ ਦੀ ਪੋਇਟਰੀ 'ਚ, ਮੈਂ ਬਹੁਤ ਮੰਨਦੀ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਅਤੇ ਤੁਹਾਨੂੰ ਸਾਰਿਆਂ ਨੂੰ ਵਿਮੈਨਸ ਡੇ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਵਿਮੈਨ ਇੰਪਾਵਰਮੈਂਟ, ਨਾਰੀ ਸਸ਼ਕਤੀਕਰਨ, ਅਸੀਂ ਕਹਿੰਦੇ ਤਾਂ ਹਾਂ, ਗੱਲਾਂ ਵੀ ਕਰਦੇ ਹਾਂ, ਲੇਕਿਨ ਕਿਤੇ ਨਾ ਕਿਤੇ ਹਜੇ ਵੀ ਸਾਡੀ ਸੋਚ ਜਿਹੜੀ ਹੈ ਉਹ ਇੱਕ ਡੇ ਦੇ ਵਿੱਚ ਆ ਕੇ ਫਸੀ ਹੋਈ ਹੈ ਕਿ ਵਿਮੈਨਸ ਡੇ। ਪਰ ਮੈਨੂੰ ਲੱਗਦਾ ਉਹ ਕਿਹੜਾ ਦਿਨ ਹੈ ਜਿਹੜਾ ਇੱਕ ਵਿਮੈਨ ਤੋਂ ਬਿਨਾਂ ਹੋ ਸਕਦਾ? ਮੈਨੂੰ ਲੱਗਦਾ ਉਹਦੇ ਬਿਨਾਂ ਲਾਈਫ ਇਨਕੰਪਲੀਟ ਹੈ। ਪਰਮਾਤਮਾ ਹਰ ਜਗ੍ਹਾ 'ਤੇ ਨਹੀਂ ਸੀ ਪਹੁੰਚ ਸਕਦਾ, ਇਸ ਕਰਕੇ ਉਹਨੇ ਵੁਮੈਨ ਨੂੰ ਬਣਾਇਆ ਜਿਹੜੇ ਹਰ ਤਰ੍ਹਾਂ ਦੇ ਕਿਰਦਾਰ ਨਿਭਾਉਂਦੀ ਹੈ। ਸੋ ਸਾਡੀ ਇੰਡਸਟਰੀ ਨੂੰ ਇੱਕ ਬੈਸਟ ਐਗਜ਼ਾਮਪਲ ਮਿਲਿਆ, ਪਰਮਾਤਮਾ ਦੀ ਦੇਣ ਕਹਿ ਸਕਦੇ ਹਾਂ ਅਸੀਂ ਉਹਨਾਂ ਨੂੰ। ਸੁਰਾਂ ਨੂੰ ਸੰਜੋਇਆ, ਵਿਰਾਸਤ ਨੂੰ ਪਰੋਸਿਆ, ਔਰ ਅੱਜ ਵੀ ਆਪਣੀ ਲੈਗੇਸੀ ਦੇ ਨਾਲ ਅੱਗੇ ਵੱਧ ਰਹੇ ਨੇ, ਔਰ ਬਹੁਤ ਸੋਹਣਾ ਜਿਹੜਾ ਆਪਣਾ ਜ਼ਿੰਦਗੀ ਦਾ ਤਜਰਬਾ ਅੱਗੇ ਲੈ ਕੇ
ਤੁਰ ਰਹੇ ਨੇ ਔਰ ਐਗਜ਼ਾਮਪਲ ਸੈੱਟ ਕਰ ਰਹੇ ਨੇ। ਮੈਂ ਸਵਾਗਤ ਕਰਨਾ ਚਾਹਾਂਗੀ ਉਹਨਾਂ ਦਾ ਜਿਨ੍ਹਾਂ ਨੇ ਅੱਜ ਕਈਆਂ ਨੂੰ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੇ ਲਈ ਆਪਣੀ ਸਿੱਖਿਆ ਦੇ ਨਾਲ ਰਾਹ ਵਿਖਾਇਆ ਹੈ। ਜੀ ਬਿਲਕੁਲ, ਡੋਲੀ ਗੁਲੇਰੀਆ ਜੀ ਸਾਡੇ ਨਾਲ ਨੇ। ਮੈਮ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ, ਗੋਡ ਬਲੈਸ ਯੂ। ਥੈਂਕ ਯੂ ਮੈਮ। ਵਿਮੈਨਸ ਦੀਦੀਆਂ ਤੁਹਾਨੂੰ ਵੀ ਮੁਬਾਰਕਬਾਦ। ਸੇਮ ਟੂ ਯੂ ਮਾਈ ਡੀਅਰ, ਔਰ ਸਾਰੀਆਂ ਔਰਤਾਂ ਨੂੰ, ਸਾਰੀ ਦੁਨੀਆਂ ਦੀ ਔਰਤਾਂ ਨੂੰ ਢੇਰ ਸਾਰੀਆਂ ਮੁਬਾਰਕਾਂ ਕਿ ਅਸੀਂ ਰੱਬ ਦੀ ਇੱਕ ਸਪੈਸ਼ਲ ਦੇਨ ਹਾਂ। ਜੀ ਮੈਮ, ਜਿਸ ਤਰ੍ਹਾਂ ਤੂੰ ਵੀ ਕਿਹਾ ਹੈ ਹੁਣੇ ਕਿ ਇਹ ਸਾਰਿਆਂ ਨੂੰ ਪਤਾ ਹੈ ਕਿ ਔਰਤ ਦੇ ਬਿਨਾਂ ਇਹ ਜ਼ਿੰਦਗੀ ਅਧੂਰੀ ਹੈ। ਰਾਈਟ। ਸੋ ਵੀ ਆਰ ਪਾਵਰਫੁਲ ਕਰੈਕਟਰਸ। ਰਾਈਟ। ਅਸੀਂ ਲੋਕ ਸਾਡੇ ਬਗੈਰ ਜ਼ਿੰਦਗੀ ਨੂੰ ਅਸੀਂ ਇਮੈਜਿਨ ਹੀ ਨਹੀਂ ਕਰ ਸਕਦੇ। ਜੀ ਮੈਮ, ਕਿ ਇੱਕ ਔਰਤ ਦੇ ਬਗੈਰ ਇਹ ਸ੍ਰਿਸ਼ਟੀ ਪੂਰੀ ਨਹੀਂ ਹੁੰਦੀ। ਰਾਈਟ। ਸੋ ਆਈ ਐਮ ਪ੍ਰਾਊਡ ਟੂ ਬੀ ਅ ਵੂਮਨ। ਜੀ, ਤੇ ਸਾਨੂੰ ਮਾਣ ਹੈ ਕਿ ਸਾਡੇ ਸਾਹਮਣੇ ਇਹੋ ਜਿਹੇ ਇਨਸਾਨ ਹੈਗੇ ਨੇ ਜੋ ਸਾਨੂੰ ਸਿਖਾਉਂਦੇ ਨੇ ਕਿ ਜ਼ਿੰਦਗੀ ਨੂੰ ਕਿੱਦਾਂ ਜਿਉਣਾ ਚਾਹੀਦਾ। ਸੋ ਬਿਲਕੁਲ ਆਪਾਂ ਕਹਿ ਸਕਦੇ ਹਾਂ ਕਿ ਅੱਜ ਦੀ ਇਹ ਇੰਟਰਵਿਊ ਹਰ ਉਸ ਮਾਂ, ਹਰ ਉਸ ਔਰਤ ਲਈ, ਹਰ ਉਸ ਬੱਚੇ ਲਈ ਹੈ ਜੋ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਮਾਯੂਸ ਹੈ। ਸੋ ਮੈਮ, ਇੱਕ ਔਰਤ ਦੀ ਜ਼ਿੰਦਗੀ, ਚਾਹੇ ਉਹ ਇੱਕ ਸੈਲੀਬ੍ਰਿਟੀ ਦੇ ਘਰੇ ਪੈਦਾ ਹੋਵੇ ਜਾਂ ਉਹ ਇੱਕ ਆਮ ਮਜ਼ਦੂਰ ਦੇ ਘਰ ਪੈਦਾ ਹੋਵੇ, ਇੱਕ ਵਿਮੈਨ ਦੀ ਜ਼ਿੰਦਗੀ ਦੇ ਵਿੱਚ ਮੈਨੂੰ ਲੱਗਦਾ ਕੁਛ ਇੱਕ ਸਰਟਨ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹ ਸ਼ੁਰੂ ਤੋਂ ਕਨੈਕਟਡ ਹੀ ਹੁੰਦੀਆਂ ਨੇ। ਸੋ ਮੈਂ ਅੱਜ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ, ਬੜੀਆਂ ਗੱਲਾਂ ਸੁਣਦੇ ਹਾਂ, ਲਾਈਫ ਦੀਆਂ ਪ੍ਰੋਬਲਮਸ, ਫੈਮਿਲੀ ਦੀ ਪਰਵਰਿਸ਼ ਦੇ ਵਿੱਚ ਵੀ ਕਿਤੇ ਨਾ ਕਿਤੇ ਕੁੜੀਆਂ ਦਾ ਇਹ ਮਹਿਸੂਸ ਕਰਨਾ ਕਿ ਮੈਂ ਕੁੜੀ ਹਾਂ, ਹੈ ਨਾ, ਆਸ ਪਾਸ ਦੇ ਲੋਕਾਂ ਦਾ ਇਹ ਜਤਾਉਣਾ ਵੀ ਤੂੰ ਕੁੜੀ ਹਾਂ। ਡੋਲੀ ਜੀ ਦੀ ਬਚਪਨ ਦੀ ਯਾਦਾਂ ਕੀ ਕਹਿੰਦੀਆਂ ਨੇ? ਮੈਂ ਤੇਰਾ ਨਾਂ ਕਮਾਇਨੀ ਲੈ ਕੇ ਹੀ ਗੱਲ ਕਰਾਂਗੀ ਕਿ ਤੇਰਾ ਨਾਂ ਬੜਾ ਖੂਬਸੂਰਤ ਹੈ। ਥੈਂਕ ਯੂ ਮੈਮ। ਔਰ ਇੱਕ ਔਰਤ ਕਮਾਇਨੀ ਹੋਵੇ, ਇਹ ਬੜੀ ਵੱਡੀ ਗੱਲ ਹੈ। ਸੋ ਮੈਂ ਉਸ ਪਰਿਵਾਰ ਦੇ ਵਿੱਚ ਜੰਮੀ ਹਾਂ। ਮੇਰੇ ਬਾਪ ਪ੍ਰੋਫੈਸਰ ਸਨ ਦਿੱਲੀ ਯੂਨੀਵਰਸਿਟੀ ਦੇ ਵਿੱਚ ਔਰ ਬਹੁਤ ਪੜ੍ਹੇ ਲਿਖੇ ਇਨਸਾਨ, ਅਤੇ ਮਾਂ ਨੂੰ ਤਾਂ ਸਾਰੇ ਜਾਣਦੇ ਨੇ ਜੀ, ਇੱਕ ਮਸ਼ਹੂਰ ਗਾਇਕਾ। ਪਰ ਸਾਡੇ ਘਰ ਦਾ ਮਾਹੌਲ ਜਿਹੜਾ ਸੀ ਉਹ ਇੰਨਾ ਖੁਸ਼ਗਵਾਰ ਸੀ। ਮੇਰੇ ਫਾਦਰ ਨੇ ਕਦੀ ਨਹੀਂ ਇਹ ਫੀਲ ਕਰਨ ਦਿੱਤਾ ਕਿ ਅਸੀਂ ਤਿੰਨ ਭੈਣਾਂ, ਮੈਂ ਵੱਡੀ ਭੈਣ, ਦੋ ਮੇਰੀਆਂ ਛੋਟੀਆਂ ਭੈਣਾਂ। ਸਾਨੂੰ ਇਸ ਤਰ੍ਹਾਂ ਹੀ ਮਾਹੌਲ ਮਿਲਿਆ ਕਿ ਪਰਵਰਿਸ਼ ਸਾਡੀ ਇਹੋ ਜਿਹੀ ਹੋਈ ਕਿ ਸਾਨੂੰ ਕਦੀ ਇਹ ਫੀਲ ਨਾ ਹੋਏ ਕਿ ਅਸੀਂ ਕੁੜੀਆਂ ਵਾਂ ਅਤੇ ਸਾਨੂੰ ਇਹ ਨਹੀਂ ਕਰਨਾ ਅਤੇ ਉਹ ਨਹੀਂ ਕਰਨਾ। ਮੈਂ ਵੱਡੀ ਸਾਂ, ਇਸ ਕਰਕੇ ਦਾਰ ਜੀ ਨੇ ਮੈਨੂੰ ਇੱਕ ਕਹਿੰਦੇ ਹੁੰਦੇ ਸਨ ਗੱਲ ਕਿ ਇੱਕ ਐਕਟਰ ਜਿਹੜਾ ਹੁੰਦਾ, ਇੱਕ ਹੀਰੋ ਜਿਹੜਾ ਹੁੰਦਾ, ਰਾਮ ਨੂੰ ਹਮੇਸ਼ਾ ਮੰਨਦੇ ਸਨ ਉਹ, ਕਿ ਇੱਕ ਇਹੋ ਜਿਹਾ ਕੈਰੈਕਟਰ ਹੈ, ਹੀਰੋ ਹੈ ਜਿਹੜਾ 16 ਕਲਾ ਸਮਰੱਥ ਹੈ ਜੀ। ਇੱਕ ਰਾਮ ਇਹੋ ਜਿਹਾ ਕੈਰੈਕਟਰ ਮੰਨਿਆ ਗਿਆ ਹੈ, ਮਤਲਬ ਹਿਸਟਰੀ ਦੇ ਵਿੱਚ, ਮਾਇਥੋਲੋਜੀ ਦੇ ਵਿੱਚ। ਅਤੇ ਔਰਤ ਕਿਉਂ ਨਹੀਂ 16 ਕਲਾ ਸਮਰੱਥ ਹੋ ਸਕਦੀ ਜੀ? ਅਤੇ ਉਹਨਾਂ ਨੇ ਸਾਨੂੰ ਬੱਚਿਆਂ ਨੂੰ ਬਿਠਾ ਕੇ, ਪੜ੍ਹਾਈ ਤਾਂ ਸੀ ਜ਼ਰੂਰ, ਸਭ ਤੋਂ ਇੰਪੋਰਟੈਂਟ ਪੜ੍ਹਾਈ, ਸ਼ਿਕਸ਼ਾ ਨੂੰ ਮੰਨਦੇ ਸਾਨੂੰ, ਬੀਂਗ ਅ ਪ੍ਰੋਫੈਸਰ। ਸਾਰੀਆਂ ਸਪੋਰਟਸ ਉਹਨਾਂ ਨੇ ਖਿਡਾਉਣੀਆਂ। ਅੱਛਾ। ਬੈਡਮਿੰਟਨ, ਟੇਬਲ ਟੈਨਿਸ, ਸਕੁਆਸ਼, ਸਵਿਮਿੰਗ, ਪੇਂਟਿੰਗ, ਸੋਇੰਗ, ਰਾਈਡਿੰਗ, ਮਤਲਬ ਕੋਈ ਰਹਿ ਨਹੀਂ ਸੀ ਗਈ। ਕੱਪੜੇ ਸਿਉਣੇ ਵੀ ਸਿਖਾਤੇ, ਦਰਜੀ ਵੀ ਬਣਾਤਾ। ਉਹਨਾਂ ਨੇ ਸਾਰੀਆਂ ਕਲਾ ਸਿਖਾਉਣ ਦੀ ਕੋਸ਼ਿਸ਼ ਕੀਤੀ ਸਾਨੂੰ ਜੀ। ਔਰ ਮੈਂ ਆਪਣੇ ਆਪ ਨੂੰ ਲੱਕੀ ਸਮਝਦੀ ਹਾਂ ਕਿ ਮੈਂ ਵੱਡੀ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਉਹ ਸ਼ਿਕਸ਼ਾ ਮੈਨੂੰ ਮਿਲੀ, ਮੇਰੀਆਂ ਛੋਟੀਆਂ ਭੈਣਾਂ ਦੀ ਵਾਰੀ ਬਾਅਦ ਵਿੱਚ ਆਈ। ਸੋ ਜਦੋਂ ਘਰ ਦੇ ਵਿੱਚ ਇਹੋ ਜਿਹਾ ਮਾਹੌਲ ਹੋਏ ਨਾ ਕਿ ਕੁੜੀਆਂ ਨੂੰ ਇੱਕ ਇੰਪੋਰਟੈਂਸ ਦਿੱਤੀ ਜਾਏ, ਅਤੇ ਇੱਕ ਖੁਸ਼ਗਵਾਰ ਮੌਸਮ ਤਾਂ ਉਸ ਘਰ ਦਾ ਹੋਵੇਗਾ ਹੀ, ਬਟ ਕਲਚਰ ਦੇ ਨਾਲ ਜੁੜੇ ਹੋਣਾ, ਅੱਛੀਆਂ ਕਿਤਾਬਾਂ ਪੜ੍ਹਨੀਆਂ, ਅੱਛਾ ਸੰਗੀਤ ਸੁਣਨਾ, ਡਾਂਸ ਸਿਖਾਏ, ਸਾਰੇ ਕਲਾਸੀਕਲ ਮਿਊਜ਼ਿਕ, ਮਨੀਪੁਰ, ਕਥਕ, ਭਰਤ ਨਾਟਿਅਮ, ਇਹ ਸਾਰੇ ਬਕਾਇਦਾ ਉਸਤਾਦਾਂ ਕੋਲੋਂ ਸ਼ਿਕਸ਼ਾ ਦਵਾਈ, ਮਤਲਬ ਕੋਈ ਫੀਲਡ ਉਹਨਾਂ ਨੇ ਛੱਡਿਆ ਨਹੀਂ। ਸਾਨੂੰ ਹਮੇਸ਼ਾ ਇਹੀ ਕਿਹਾ ਕਿ ਮੈਂ ਚਾਹੁੰਦਾ ਕਿ ਮੇਰੀਆਂ ਬੱਚੀਆਂ ਜਿਹੜੀਆਂ ਨੇ ਉਹ ਆਰਡੀਨਰੀ ਹਿਊਮਨ ਬੀਂਗ ਨਾ ਬਣਨ, ਕੋਈ ਆਊਟਸਟੈਂਡਿੰਗ ਹਿਊਮਨ ਬੀਂਗ ਬਣਨ, ਤਾਂ ਕਿ ਕੋਈ ਇਹ ਨਾ ਕਹਿ ਸਕੇ ਕਿ ਇਹ ਕਿਸੇ ਗੱਲ ਦੇ ਵਿੱਚ ਵੀ ਘੱਟ ਨੇ ਜੀ। ਸੋ ਤੁਸੀਂ ਦੁਨੀਆਂ ਦੇ ਵਿੱਚ ਕੁਛ ਕੰਮ ਕਰਕੇ ਜਾਣਾ, ਜਿਵੇਂ ਤੁਹਾਡੀ ਮਾਂ, ਅਤੇ ਤੁਸੀਂ ਵੀ ਉਸ ਤਰ੍ਹਾਂ ਹੀ ਰਹਿਣਾ ਜੀ। ਅਤੇ ਮੈਮ, ਇੱਕ ਵੈਸੇ ਤਾਂ ਕੁੜੀ ਨੂੰ ਦੇਖਣ ਦਾ ਪਤਾ ਨਹੀਂ ਕਿਉਂ ਸਮਾਜਿਕ ਨਜ਼ਰੀਆ ਇੱਕ ਅਲੱਗ ਹੀ ਕਹਿ ਸਕਦੇ ਸੰਦੂਕੜੀ 'ਚ ਕੈਦ ਹੋ ਚੁੱਕਿਆ। ਸੋ ਹੱਪਣ ਦੀ ਗੱਲ ਜ਼ਰੂਰ ਕਰਾਂਗੀ ਤੁਸੀਂ, ਉਹ ਇੱਕ ਸੋਸ਼ਲ ਸਟਿਗਮਾ ਜਿਹੜਾ ਸਾਡੇ ਨਾਲ ਲੱਗਾ ਹੋਇਆ ਨਾ ਕਿ ਅਰੇ ਘਰ ਦੇ ਵਿੱਚ ਤਿੰਨ ਕੁੜੀਆਂ ਹੀ ਨਹੀਂ, ਮੁੰਡਾ ਕੋਈ ਨਹੀਂ ਜੀ, ਨਹੀਂ ਤੈਨੂੰ ਇੱਕ ਪੁੱਤਰ ਜੰਮਣਾ ਚਾਹੀਦਾ ਹੈ। ਹਾਂ, ਮਾਮਾ ਨੂੰ ਇਹ ਕਹਿਣਾ, ਅਤੇ ਮਾਮਾ ਨੇ ਕਹਿਣਾ ਹੈ ਮੇਰੇ ਤਿੰਨੋਂ ਹੀ ਪੁੱਤਰ ਨੇ ਜੀ, ਯੂ ਨੋ। ਬਟ ਕੁੜੀਆਂ ਨੂੰ ਸੋਸ਼ਲ ਸਟਿਗਮਾ ਜਿਹੜਾ ਹੈ
ਉਹ ਜ਼ਿਆਦਾ ਪਰੇਸ਼ਾਨ ਕਰਦਾ। ਬਾਹਰੋਂ ਲੋਕੀ ਆ ਕੇ ਇਹ ਗੱਲਾਂ ਕਰਦੇ ਨੇ ਜੀ, ਪਰ ਜਦੋਂ ਘਰ ਦਾ ਮਾਹੌਲ ਉਸ ਤਰ੍ਹਾਂ ਦਾ ਨਾ ਹੋਏ ਨਾ, ਤੇ ਸਾਨੂੰ ਬੱਚਿਆਂ ਨੂੰ ਕੋਈ ਫਰਕ ਨਹੀਂ ਪਿਆ। ਰਾਈਟ, ਸਾਨੂੰ ਕੋਈ ਫਰਕ ਨਹੀਂ ਪਿਆ। ਅਸੀਂ ਦਰਜੀ ਦੇ ਨਾਲ ਚੈਸ ਵੀ ਬੈਠ ਕੇ ਖੇਡੀ ਦਾ ਸੀ ਤੇ ਕ੍ਰਿਕਟ ਵੀ ਖੇਡੀ। ਮੈਂ ਆਪਣੇ ਸਕੂਲ ਦੇ ਵਿੱਚ 8ਵੀਂ ਕਲਾਸ ਦੇ ਵਿੱਚ ਆਪਣੇ ਕ੍ਰਿਕਟ ਦੀ ਟੀਮ ਦੀ ਕੈਪਟਨ ਸਾਂ। ਅੱਛਾ, 8ਵੀਂ ਕਲਾਸ ਦੇ ਵਿੱਚ। ਸੋ ਯੂ ਕੈਨ ਇਮੇਜਿਨ ਕਿ ਉਸ ਛੋਟੀ ਜਿਹੀ ਉਮਰ ਦੇ ਵਿੱਚ ਤੁਹਾਨੂੰ ਇੱਕ ਇਹੋ ਜਿਹਾ ਤਾਲੀਮ ਮਿਲੀ ਕਿ ਜਿਹਦੇ ਵਿੱਚ ਇਹ ਡਿਫਰੈਂਸ਼ੀਏਟ ਬਿਲਕੁਲ ਨਹੀਂ ਹੋਇਆ। ਵੱਡੇ ਹੋ ਕੇ ਇਹ ਪ੍ਰੋਬਲਮਸ ਆਈਆਂ ਜਦੋਂ ਜਵਾਨੀ ਦੇ ਵਿੱਚ ਪੈਰ ਧਰਿਆ, ਕੋਐਡ ਕਾਲਜ ਦੇ ਵਿੱਚ ਪੜ੍ਹਾਈ ਕੀਤੀ, ਉਦੋਂ ਦੇਖਿਆ ਕਿ ਮੁੰਡਿਆਂ ਅਤੇ ਕੁੜੀਆਂ ਦੇ ਵਿੱਚ ਥੋੜ੍ਹਾ ਜਿਹਾ ਇੱਕ ਫਰਕ ਆਮ ਜਨਤਾ, ਆਮ ਟੀਚਰ, ਆਮ ਵਾਤਾਵਰਨ ਜਿਹੜਾ ਉਹਦੇ ਵਿੱਚ ਕੁੜੀਆਂ ਨੂੰ ਸਾਈਡ 'ਤੇ ਬੜਾ ਸਿਕਿਓਰ ਕਰਕੇ ਰੱਖ ਲੈਂਦੇ ਸਨ ਅਤੇ ਮੁੰਡਿਆਂ ਨੂੰ ਕਹਿੰਦੇ ਸੀ ਜਾਓ ਤੁਸੀਂ ਮੌਜ ਕਰੋ ਜਿੱਥੇ ਮਰਜ਼ੀ ਜਾਓ, ਅਤੇ ਕੁੜੀਆਂ ਨੂੰ ਜਾ ਕਿਤੇ ਜਾਣਾ ਹੈ ਕਾਲਜ ਦੇ ਕੰਪੀਟੀਸ਼ਨਸ ਹੁੰਦੇ ਸਨ ਅਤੇ ਨਾਲ ਇੱਕ ਪ੍ਰੋਫੈਸਰ ਸਾਹਿਬ ਨੇ ਜਾਣਾ ਕਿ ਕੁੜੀਆਂ ਨੂੰ ਪ੍ਰੋਟੈਕਟ ਕਰਨਾ। ਉਹ ਕਿਉਂਕਿ ਸਾਡਾ ਸੋਸ਼ਲ ਸਟਾਈਲ ਜ਼ਿੰਦਗੀ ਜੀਣ ਦਾ ਇਹ ਸੀ, ਉਦੋਂ ਵੱਡੇ ਹੋ ਕੇ ਸਗੋਂ ਇਹ ਮਹਿਸੂਸ ਕੀਤਾ। ਪਰ ਆਪਣੇ ਬਚਪਨ ਦੇ ਵਿੱਚ ਮੈਂ ਕਦੀ ਨਹੀਂ ਸੋਚਿਆ ਹੀ ਨਹੀਂ, ਕਦੀ ਮੇਰਾ ਖਿਆਲ ਵੀ ਨਹੀਂ ਆਇਆ ਕਿ ਮੈਂ ਮੁੰਡਾ ਨਹੀਂ ਹਾਂ ਅਤੇ ਮੈਂ ਕੁੜੀ ਹਾਂ ਅਤੇ ਮੈਨੂੰ ਇਹ ਨਹੀਂ ਕਰਨਾ ਚਾਹੀਦਾ। ਮਾਮਾ ਭਾਵੇਂ ਕਈ ਵਾਰੀ ਥੋੜ੍ਹੀ ਜਿਹੀ ਨਜ਼ਾਕਤ ਸਿਖਾਉਂਦੀ ਸੀ ਕਿ ਤੁਹਾਡਾ ਬਹਿਣ ਦਾ ਤਰੀਕਾ ਲੇਡੀ ਲਾਈਕ ਹੋਣਾ ਚਾਹੀਦਾ ਹੈ, ਅਤੇ ਦਰਜੀ ਨੇ ਉਹ ਵੀ ਕਹਿਣਾ ਕਿ ਛੱਡ ਪਰਾਂ ਇਹ ਗੱਲਾਂ, ਆਪੇ ਸਿੱਖ ਜਾਣਗੀਆਂ ਜਦੋਂ ਸਮਾਂ ਆਏਗਾ ਜੀ। ਸੋ ਮੈਨੂੰ ਇਹ ਇਸ ਚੀਜ਼ ਦਾ ਮਾਣ ਹੈ ਕਿ ਮੈਂ ਉਸ ਬਾਪ ਦੀ ਬੇਟੀ ਹਾਂ ਜੀ। ਮੈਂ ਹਮੇਸ਼ਾ ਆਪਣੇ ਆਪ ਨੂੰ ਕਹਿੰਦੀ ਹਾਂ ਕਿ ਮੈਂ ਆਪਣੇ ਬਾਪ ਦੀ ਬੇਟੀ ਹਾਂ, ਮਾਮਾ ਦੇ ਸੁਰ 'ਤੇ ਮੈਨੂੰ ਰੱਬ ਦਾ ਵਰਦਾਨ ਹੈ। ਰਾਈਟ ਮੈਮ, ਸੁਹੱਪਣ ਨੇ ਨਹੀਂ ਕਦੀ ਤੰਗ ਕੀਤਾ ਕਾਲਜ ਟਾਈਮ ਦੇ ਵਿੱਚ? ਕਿਉਂਕਿ ਕੁੜੀਆਂ ਨੂੰ ਇਹ ਵੀ ਬੜੀ ਇੱਕ ਦੋ ਚੀਜ਼ਾਂ ਤੁਹਾਡੇ ਨਾਲ ਇਹ ਸਵਾਲ 'ਚ ਮੈਂ ਜੋੜਾਂਗੀ। ਇੱਕ ਤੁਹਾਡਾ ਸੁਹੱਪਣ, ਤੁਹਾਡਾ ਸੋਹਣਾਪਣ, ਤੁਹਾਡਾ ਚਾਮ ਜੋ ਹੈ ਫੇਸ ਦਾ। ਸੈਕਿੰਡਲੀ, ਮਾਮਾ ਦਾ ਨਾਮ ਨਾਲ ਲੱਗਣਾ, ਕਿ ਇਹਨਾਂ ਚੀਜ਼ਾਂ ਦੇ ਕਿਤੇ ਨਾ ਕਿਤੇ ਯੂ ਨੋ ਇੱਕ ਉਹ ਐਲੀਮੈਂਟਸ ਵੀ ਤੁਹਾਨੂੰ ਟੱਕਰੇ ਨੇ ਲੋਕ, ਇੱਕ ਪ੍ਰੋਮੀਨੈਂਸ ਜ਼ਰੂਰ ਹੋ ਜਾਂਦੀ ਕਾਲਜ ਦੇ ਵਿੱਚ ਕਿ ਹੈ ਸੋ ਐਂਡ ਸੋ ਦੀ ਬੇਟੀ ਹੈ ਅਤੇ ਇਹਦੇ ਫਾਦਰ ਪ੍ਰੋਫੈਸਰ ਨੇ, ਅਤੇ ਯੂ ਨੋ ਇੱਕ ਤੁਸੀਂ ਆਊਟਸਟੈਂਡਿੰਗ ਜੇ ਵੱਖਰੇ ਜੇ ਨਜ਼ਰ ਆਉਂਦੇ ਹੋ। ਪਰ ਸੁਹੱਪਣ ਦੀ ਜਿਹੜੀ ਗੱਲ ਤੂੰ ਕਹਿੰਦੀ ਹੈ, ਮਤਲਬ ਹਰ ਕੁੜੀ ਸੋਹਣੀ ਮੈਨੂੰ ਲੱਗਦੀ ਹੈ, ਹਰ ਕੁੜੀ ਸੋਹਣੀ ਹੁੰਦੀ ਹੈ, ਰੱਬ ਨੇ ਬਣਾਈ ਹੈ ਨਾ ਜਿਹੜੀਆਂ ਕੁੜੀਆਂ ਖਾਸ ਬਣਾਈਆਂ ਨੇ, ਕੁੜੀ ਦਾ ਮਤਲਬ ਹੀ ਸੌਂਦਰ ਹੈ, ਕੁੜੀ ਹੈ ਹੀ ਖੂਬਸੂਰਤ। ਸੋ ਮੈਨੂੰ ਮੇਰੇ ਕਾਲਜ ਦੇ ਵਿੱਚ ਸਹੇਲੀਆਂ ਵੀ ਹੁੰਦੀਆਂ ਸਨ ਅਤੇ ਮੁੰਡੇ ਵੀ ਦੋਸਤ ਹੁੰਦੇ ਸਨ, ਅਸੀਂ ਸਾਰੇ ਹੱਸਦੇ ਖੇਡਦੇ ਇਸ ਤਰ੍ਹਾਂ ਹੀ ਬੜੇ ਸੋਹਣਾ ਟਾਈਮ ਪਾਸ ਕੀਤਾ। ਬਟ ਵਿੱਚੋਂ ਵਿੱਚੋਂ ਕਈ ਵਾਰੀ ਹੁੰਦਾ ਸੀ, ਕਈ ਦੋਸਤ ਇਹੋ ਜਿਹੇ ਸਨ ਜਿਹੜਾ ਕੋਈ ਕੰਪਲੀਮੈਂਟ ਕਰ ਦਿੰਦਾ ਸੀ ਜਾਂ ਕੋਈ ਸ਼ਰਾਰਤ ਕਰ ਦਿੰਦਾ ਸੀ, ਉਹ ਮੈਨੂੰ ਬਹੁਤਾ ਬੋਦਰ ਨਹੀਂ ਸੀ ਕਰਦੀ, ਮੈਂ ਕਹਿੰਦੀ ਸਾਂ ਆਈ ਐਮ ਫਾਈਨ। ਇੱਕ ਗੱਲ ਹੋਰ ਦੱਸਦੀ ਹਾਂ ਕਿ ਮੇਰੇ ਫਾਦਰ ਨੇ ਸਾਡਾ ਤਿੰਨਾਂ ਭੈਣਾਂ ਦਾ ਨਾਂ ਸੰਸਕ੍ਰਿਤ ਦਾ ਨਾਂ ਰੱਖਿਆ ਸੀ। ਮੇਰਾ ਨਾਂ ਸੀ ਰੂਪਿਨੀ, ਮੇਰੀ ਛੋਟੀ ਭੈਣ ਨੰਦਿਨੀ ਅਤੇ ਸਭ ਤੋਂ ਛੋਟੀ ਭੈਣ ਪ੍ਰਮੋਦਿਨੀ, ਅਤੇ ਸੰਸਕ੍ਰਿਤ ਦੇ ਨਾਂ 'ਤੇ ਜਦੋਂ ਮੇਰਾ ਨਾਂ ਰੂਪਿਨੀ ਉਹਨਾਂ ਨੇ ਕਿਹਾ, ਅਤੇ ਮੇਰੀ ਇੱਕ ਟੀਚਰ ਸੀ ਸੰਸਕ੍ਰਿਤ ਦੀ, ਉਹਨੇ ਨਾ ਬੜੀ ਬੁਰੀ ਤਰ੍ਹਾਂ ਮੇਰਾ ਨਾਂ ਪ੍ਰੋਨਾਊਂਸ ਕੀਤਾ, ਰੂਪਣੀ, ਅਤੇ ਮੈਂ ਦਰਜੀ ਨੂੰ ਜਾ ਕੇ ਕਿਹਾ ਮੈਨੂੰ ਨਹੀਂ ਇਹ ਨਾਂ ਚੰਗਾ ਲੱਗਾ। ਉਹਨੇ ਇੰਨੀ ਗੰਦੀ ਤਰ੍ਹਾਂ ਬੋਲਿਆ ਤਾਂ ਉਹ ਮੈਨੂੰ ਹਮੇਸ਼ਾ ਇੰਝ ਹੀ ਬੁਲਾਏਗੀ, ਸਾਰੀ ਉਮਰ ਮੈਨੂੰ ਇੰਝ ਬੋਲੇਗੀ, ਮੈਂ ਆਈ ਡੋਂਟ ਲਾਈਕ ਦਿਸ ਨੇਮ, ਮੇਰਾ ਨਾਂ ਚੇਂਜ ਕਰੋ। ਅਤੇ ਮੈਨੂੰ ਸਾਰੇ ਘਰ ਦੇ ਵਿੱਚ ਡੋਲ ਕਹਿੰਦੇ ਹੁੰਦੇ ਸਨ, ਦਰਜੀ ਦੀ ਮੈਂ ਡੋਲ ਸਾਂ, ਸੋ ਕਹਿੰਦੇ ਨੇ ਫਿਰ ਡੋਲੀ ਠੀਕ ਹੈ, ਉਹ ਡੋਲੀ ਹੀ ਬਣ ਗਿਆ ਫਿਰ ਸਾਰੀ ਉਮਰ। ਬਟ ਰੂਪਿਨੀ ਦਾ ਮੈਂ ਦਰਜੀ ਨੂੰ ਕਿਹਾ ਤੁਸੀਂ ਮੇਰਾ ਨਾਂ ਇਹ ਕਿਉਂ ਰੱਖਿਆ ਸੀ? ਕਹਿੰਦੇ ਨੇ ਕਿਉਂਕਿ ਮੈਨੂੰ ਆਪਣੀ ਬੱਚੀ ਸਭ ਤੋਂ ਸੋਹਣੀ ਲੱਗਦੀ ਸੀ, ਰੂਪਿਨੀ ਜਿਹੜੀ ਰੂਪਵੰਤੀ ਹੋਏਗੀ। ਸੋ ਬਾਪ ਮਾਂ ਨੂੰ ਤੇ ਆਪਣੇ ਬੱਚੇ ਸਭ ਤੋਂ ਸੋਹਣੇ ਲੱਗਦੇ ਹੀ ਨੇ, ਪਰ ਮੈਂ ਆਪਣੇ ਆਪ ਨੂੰ ਕਦੀ ਇਸ ਤਰ੍ਹਾਂ ਨਹੀਂ ਸਮਝਿਆ ਕਿ ਮੈਂ ਬੜੀ ਸੋਹਣੀ ਹਾਂ ਤੇ ਯੂ ਨੋ ਲਾਈਕ। ਸਾਰੇ ਸਮਝਦੇ ਨਾ, ਮਜ਼ਾ ਉੱਥੇ ਜੇ ਤੇ ਸਾਰੇ ਸਮਝਣ, ਸੋ ਇਹ ਅੱਛੀ ਗੱਲ ਹੈ। ਮੈਂ ਇੱਕ ਆਮ ਇਨਸਾਨ, ਬਿਲਕੁਲ ਸਿੰਪਲ ਸਾਦੀ। ਪਹਿਲੀ ਵਾਰ ਸਟੇਜ ਤੇ ਤੁਸੀਂ ਕਦੋਂ ਪਰਫਾਰਮ ਕੀਤਾ? ਸਟੇਜ ਤੇ ਪਰਫਾਰਮੈਂਸ, ਪਹਿਲੀ ਤੇ ਗੱਲ ਐਸੀ ਕਿ ਮੈਂ 뮤직 ਦੇ ਵਿੱਚ ਬਹੁਤ ਲੇਟ, ਪ੍ਰੋਫੈਸ਼ਨਲੀ ਤੇ ਬਹੁਤ ਲੇਟ ਆਈ ਆ, ਪਰ ਮਾਂ ਦੇ ਨਾਲ ਛੋਟੇ ਛੋਟੇ ਇਵੈਂਟਸ ਤੇ ਇੱਥੇ ਚੰਡੀਗੜ੍ਹ ਦੇ ਵਿੱਚ ਹੀ ਟੈਗੋਰ ਥੀਏਟਰ ਜਿਹੜਾ ਹੈ ਉਹਦੀ ਇਨੋਗਰੇਸ਼ਨ ਸੀ, ਆਈ ਐਮ ਟਾਕਿੰਗ ਆਫ 1963 ਜੀ, ਉਹਦੀ ਇਨੋਗਰੇਸ਼ਨ ਸੀ ਤੇ ਮਾਮਾ ਇੱਕ ਟੀਮ ਸੀ ਯੂਨਾਈਟਿਡ ਥੀਏਟਰ ਗਰੁੱਪਸ, ਉਹਨਾਂ ਦੇ ਨਾਲ ਮਾਮਾ ਹੀਰ ਰਾਂਝਾ ਪਲੇਅ ਕਰਨ ਲਈ ਆਈ ਸੀ। ਅੱਛਾ, ਤੇ ਮੈਨੂੰ ਨਾਲ ਲੈ ਕੇ ਆਈ ਸੀ ਕਿਉਂਕਿ ਸਮਰ ਹੋਲੀਡੇਜ਼ ਸਨ, ਛੁੱਟੀਆਂ ਸਨ, ਤੇ ਕਹਿੰਦੇ ਕਿ ਤੂੰ ਵੀ ਨਾਲ ਚੱਲ। ਪਲੇਅ ਦੇਖਣ ਲਈ ਮੈਂ ਆਈ ਸਾਂ ਤੇ ਰਸਤੇ ਵਿੱਚ ਪਤਾ ਲੱਗਿਆ, ਕਰਨਾਲ ਦੇ ਕੋਲ ਇੱਕ ਮੈਸੇਜ ਮਿਲਿਆ ਕਿ ਜਿਹੜੀ ਉਸ ਪਲੇਅ ਦੇ ਵਿੱਚ ਸੈਤੀ ਦਾ ਰੋਲ ਕਰ ਰਹੇ ਸਨ ਲੇਡੀ, ਉਹਨਾਂ ਦਾ ਨਾਮ ਬੜੀ ਮਸ਼ਹੂਰ ਸਿੰਗਰ ਨੇ ਸ਼ਾਂਤੀ ਮਾਥੁਰ, ਜਿਨ੍ਹਾਂ ਨੇ ਬੜੇ ਮਸ਼ਹੂਰ ਫਿਲਮੀ ਗਾਣੇ ਗਾਏ ਨੇ, ਨੰਨਾ ਮੁੰਨਾ ਰਾਹੀ ਹੂੰ, ਦੇਸ਼ ਕਾ ਸਿਪਾਹੀ ਹੂੰ, ਉਹਨਾਂ ਦੇ ਥਰੋਟ ਦੇ ਵਿੱਚ ਕੋਈ ਪ੍ਰੋਬਲਮ ਹੋਈ ਸੀ ਐਂਡ ਸ਼ੀ ਹੈਡ ਟੂ
ਵੀ ਟੇਕਨ ਟੂ ਬੋਂਬੇ ਫੋਰ ਆਪਰੇਸ਼ਨ ਜੀ ਅਤੇ ਉਹਨਾਂ ਦਾ ਰੋਲ ਜਿਹੜਾ ਸੀ ਹੁਣ ਕਹਿਣ ਅਸੀਂ ਤਾਂ ਪਲੇਅ ਕਰਨ ਜਾ ਰਹੇ ਹਾਂ ਅਤੇ ਇਹ ਰੋਲ ਹੁਣ ਕੌਣ ਕਰੇਗਾ ਅਤੇ ਮੈਂ ਪ੍ਰੋਡਿਊਸਰ ਮਿਊਜ਼ਿਕ ਡਾਇਰੈਕਟਰ ਅੰਕਲ ਦੇ ਨਾਲ ਅਸੀਂ ਦਿੱਲੀਓਂ ਟਰੈਵਲ ਕੀਤੇ ਸੀ ਬੱਸ ਦੇ ਵਿੱਚ ਆ ਰਹੇ ਸੀ ਉਹਨਾਂ ਨੇ ਕਿਹਾ ਕਿ ਮਾਮਾ ਨੂੰ ਕਿਹਾ ਕਿ ਡੋਲੀ ਗਾਉਂਦੀ ਹੈ ਅਤੇ ਮਾਮਾ ਨੇ ਕਿਹਾ ਹਾਂ ਸ਼ੌਕ ਰੱਖਦੀ ਹੈ ਕਾਲਜ ਸਕੂਲ ਦੇ ਵਿੱਚ ਵੀ ਗਾਉਂਦੀ ਹੈ ਸਕੂਲ ਦੇ ਵਿੱਚ ਸਾਂ ਉਦੋਂ ਮੈਂ ਵਾਸ 13-14 ਈਅਰ ਸੀ ਅਤੇ ਕਹਿੰਦੇ ਨੇ ਗਵਾ ਕੇ ਦੇਖ ਲਓ ਸੀ ਉਹਨਾਂ ਨੇ ਮੈਨੂੰ ਇੱਕ ਗਾਣਾ ਉਹੀ ਉਹ ਸੈਤੀ ਦਾ ਇੱਕ ਗਾਣਾ ਮੈਨੂੰ ਦਿੱਤਾ ਗਾਉਣ ਲਈ ਕਹਿੰਦੇ ਨੇ ਇਹ ਟਿਊਨ ਹੈ ਅਤੇ ਇਹ ਸਕ੍ਰਿਪਟ ਹੈਗਾ ਅਤੇ ਡੋਲੀ ਦੇਖ ਤਾਂ ਜ਼ਰਾ ਮੈਂ ਉਹਨਾਂ ਕੋਲ ਗਾਣਾ ਸੁਣਿਆ ਇੱਧਰ ਮੈਂ ਸਕ੍ਰਿਪਟ ਮੈਂ ਗਾ ਦਿੱਤਾ ਮੈਨੂੰ ਕੋਈ ਝਾਕਾ ਨਹੀਂ ਸੀ ਕਿਉਂਕਿ ਆਈ ਵਾਜ਼ ਨੈਵਰ ਸ਼ਾਏ ਆਫ ਸਿੰਗਿੰਗ ਅਤੇ ਕਹਿੰਦੇ ਨੇ ਫਿਰ ਕੀ ਪ੍ਰੋਬਲਮ ਇੱਕ ਆਰਟਿਸਟ ਤਾਂ ਸਾਡੇ ਕੋਲ ਬੈਠਾ ਹੋਇਆ ਜੀ ਉਹਨਾਂ ਨੇ ਕਰਨਾਲ ਤੋਂ ਲੈ ਕੇ ਚੰਡੀਗੜ੍ਹ ਤੱਕ 13 ਗਾਣੇ ਸਨ 13 ਗਾਣੇ ਮੈਨੂੰ ਫੜਾਤੇ ਅਤੇ ਨਾਲ ਟਿਊਨ ਦੱਸ ਦਿੱਤੀ ਮੈਂ ਰਾਤ ਨੂੰ ਆ ਕੇ ਸ਼ੋਅ ਕੀਤਾ ਦੈਟ ਵਾਜ ਮਾਈ ਫਸਟ ਸਟੇਜ ਅਪੀਅਰੈਂਸ ਵਾਓ ਬਿਊਟੀਫੁਲ ਤੇ ਮਾਮਾ ਨੇ ਕੀ ਕਿਹਾ ਜਦੋਂ ਮਾਮਾ ਨੇ ਮਾਮਾ ਤੇ ਪਹਿਲਾਂ ਹੈਰਾਨ ਹੋ ਗਈ ਫਿਰ ਕਹਿਣ ਲੱਗੀ ਮੈਨੂੰ ਯਕੀਨ ਨਹੀਂ ਆ ਰਿਹਾ ਕਿ ਇੰਨੇ ਕੌਨਫੀਡੈਂਸ ਨਾਲ ਇਹ ਗਾਲੇਗੀ ਤੇ ਮੈਨੂੰ ਤੇ ਉਹਨਾਂ ਨੇ ਅਦਾ ਕਰਕੇ ਵੀ ਅਦਾਕਾਰੀ ਦੇ ਨਾਲ ਵੀ ਉਹਨਾਂ ਨੇ ਸਿਖਾਇਆ ਕਿ ਸੈਤੀ ਮੰਨੀ ਜਾਂਦੀ ਕਿ ਬੜੀ ਚੁਲਬੁਲੀ ਸੀ ਤੇ ਉਹ ਆਪਣੀ ਗੁੱਤ ਪੁੜਕਾਉਂਦੀ ਸਟੇਜ ਤੇ ਆਉਂਦੀ ਹੈ ਤੇ ਮਾਮਾ ਕਹਿੰਦੀ ਡੋਲੀ ਇਸ ਤਰ੍ਹਾਂ ਦੀ ਬਿਲਕੁਲ ਨਹੀਂ ਹੈਗੀ ਇਹ ਤੇ ਬੜੀ ਸਾਦੀ ਸਿੰਪਲ ਜੀ ਕੁੜੀ ਹੈ ਪਰ ਮੈਂ ਉਹ ਵੀ ਐਕਟਿੰਗ ਕਰ ਦਿੱਤੀ ਉਹ ਜੋਸ਼ ਜਿਹੜਾ ਸੀ ਦੈਟ ਵਾਜ਼ ਮਾਈ ਫਸਟ ਅਪੀਅਰੈਂਸ ਔਨ ਸਟੇਜ ਔਰ ਉਸ ਤੋਂ ਬਾਅਦ ਫਿਰ ਦੇਰ ਵਾਜ਼ ਨੋ ਲੁਕਿੰਗ ਬੈਕ ਮੇਰਾ ਬੜਾ ਫੇਵਰੇਟ ਗਾਣਾ ਹੈ ਜਦੋਂ ਮੈਂ ਤੇ ਮੇਰੇ ਮਾਦਰ ਸਿੰਗਲ ਬਦਰ ਨੇ ਮੇਰੇ ਤੇ ਜਦੋਂ ਵੀ ਅਸੀਂ ਸਰਦੀਆਂ 'ਚ ਨਾ ਬਾਲਕਨੀ 'ਚ ਦੋਨਾਂ ਨੇ ਬਹਿਣਾ ਮੈਂ ਛੋਟੀ ਹੁੰਦੀ ਸੀ ਅਤੇ ਨੀਚੇ ਇੱਕ ਮੈਡਮ ਨੇ ਗਾਣਾ ਮਾਵਾਂ ਅਤੇ ਧੀਆਂ ਨਾਲ ਬੈਠੀਆਂ ਨਹੀਂ ਹੈ ਨਾ ਅਤੇ ਮੈਂ ਉਦੋਂ ਤੋਂ ਮਤਲਬ ਆਈ ਵਾਜ਼ ਇਨ 9th ਕਲਾਸ ਆਈ ਥਿੰਕ ਮੈਂ ਉਦੋਂ ਤੋਂ ਤੁਹਾਨੂੰ ਅਤੇ ਮੈਮ ਨੂੰ ਸੁਰਿੰਦਰ ਮੈਮ ਨੂੰ ਬੜਾ ਜ਼ਿਆਦਾ ਯੂ ਨੋ ਅਡੋਰ ਕਰਦੀ ਹੈ ਕਿਉਂਕਿ ਮੈਨੂੰ ਬੜੀ ਕਨੈਕਟੀਵਿਟੀ ਫੀਲ ਹੁੰਦੀ ਹੈ ਉਹ ਗਾਣੇ ਦੇ ਵਿੱਚ ਇੰਨਾ ਜ਼ਿਆਦਾ ਉਸ ਗਾਣੇ ਦੇ ਲਿਰਿਕਸ ਹੀ ਇਹੋ ਜਿਹੇ ਨੇ ਕਿ ਉਹ ਹਰ ਕੁੜੀ ਦੇ ਨਾਲ ਉਹਦੀ ਕਨੈਕਟੀਵਿਟੀ ਹੋ ਜਾਂਦੀ ਹੈ ਕਿਉਂਕਿ ਉਹ ਸਾਡੇ ਕਲਚਰ ਨਾਲ ਜੁੜੀ ਹੈ ਮੈਂ ਇੱਕ ਇੰਸਟੈਂਸ ਤੈਨੂੰ ਦੱਸਦੀ ਹਾਂ ਕਿ ਇਹ ਕਾਫੀ ਚਿਰ ਦੀ ਗੱਲ ਹੈ ਜਦੋਂ ਪ੍ਰੋਫੈਸ਼ਨ ਵਿੱਚ ਆ ਗਈ ਹਾਂ ਮੈਂ ਮਾਮਾ ਦੇ ਨਾਲ ਇੰਗਲੈਂਡ ਵਿੱਚ ਸ਼ੋਅ ਕਰਨ ਵਾਸਤੇ ਗਈ ਹੋਈ ਸੀ ਅਤੇ ਉੱਥੇ ਸਾਰਿਆਂ ਦੀ ਰਿਕੁਐਸਟ 'ਤੇ ਕਿ ਪਹਿਲਾ ਪਰਫੋਰਮੈਂਸ ਜਿਹੜਾ ਹੈ ਉਹ ਮਾਵਾਂ ਅਤੇ ਧੀਆਂ ਦੀ ਦੋਸਤੀ ਕਿਉਂਕਿ ਦੋਨੋਂ ਤੁਸੀਂ ਮਾਵਾਂ ਧੀਆਂ ਆਏ ਹੋ ਅਸੀਂ ਤਾਂ ਗਾਣਾ ਸ਼ੁਰੂ ਕੀਤਾ ਅਤੇ ਆਡੀਅੰਸ ਦੀ ਫਸਟ ਰੋਅ ਦੇ ਵਿੱਚ ਜਿਹੜੀਆਂ ਲੇਡੀਜ਼ ਐਂਡ ਜੈਂਟਲਮੈਨ ਜਿੰਨੇ ਬੈਠੇ ਸਨ ਸਾਊਥ ਆਲ ਇੰਗਲੈਂਡ ਦੇ ਵਿੱਚ ਸੀ ਸ਼ੋਅ ਉਹ ਸਾਰੇ ਅਥਰੂ ਵਗਾ ਕੇ ਰੋ ਰਹੇ ਸਨ ਜੀ ਅਤੇ ਮੇਰੇ ਨਾਲ ਮੇਰੀ ਬੇਟੀ ਵੀ ਗਈ ਹੋਈ ਸੀ ਸੁਨੈਨੀ ਅਤੇ ਉਹਨੂੰ ਵੀ ਮਾਮਾ ਨੇ ਸਟੇਜ 'ਤੇ ਬੁਲਾ ਲਿਆ ਅਸੀਂ ਤਿੰਨੇ ਜਨਰੇਸ਼ਨ ਰਲ ਕੇ ਗਾਵਾਂਗੇ ਜਦੋਂ ਉਹ ਗਾਣਾ ਸ਼ੁਰੂ ਹੋਇਆ ਤਾਂ ਮੈਂ ਇੱਧਰ ਮੂੰਹ ਕਰਕੇ ਦੇਖਿਆ ਮੇਰੇ ਸੁਨੈਨੀ ਬੈਠੀ ਸੀ ਅਤੇ ਇੱਧਰ ਮਾਮਾ ਮੈਂ ਵਿਚਕਾਰ ਸੀ ਉਹ ਵੀ ਰੋ ਰਹੀ ਸੀ ਅਤੇ ਮਾਮਾ ਵੀ ਰੋ ਰਹੇ ਸੀ ਮੈਂ ਵੀ ਰੋਣਾ ਸ਼ੁਰੂ ਕਰਤਾ ਅਸੀਂ ਸਟੇਜ 'ਤੇ ਲੋਕਾਂ ਨੂੰ ਦੇਖ ਕੇ ਅਸੀਂ ਵੀ ਇਮੋਸ਼ਨਲ ਹੋ ਗਏ ਕਿਉਂਕਿ ਉਹ ਗੀਤ ਜਿਹੜਾ ਹੈ ਨਾ ਜਦੋਂ ਕੁੜੀਆਂ ਵਿਆਹ ਕੇ ਆਪਣੇ ਸਹੁਰੇ ਘਰ ਜਾਂਦੀਆਂ ਨੇ ਅਤੇ ਉਦੋਂ ਤੁਹਾਨੂੰ ਆਪਣੇ ਪੇਕਿਆਂ ਦੀ ਯਾਦ ਆਉਂਦੀ ਜੀ ਅਤੇ ਉਹ ਜਿਹੜੀਆਂ ਲੇਡੀਜ਼ ਬੈਠੀਆਂ ਸਨ ਆਪਣੇ ਵਤਨ ਤੋਂ ਦੂਰ ਇੰਗਲੈਂਡ ਵਿੱਚ ਬੈਠੀਆਂ ਸਨ ਉਹਨਾਂ ਸਾਰਿਆਂ ਨੂੰ ਆਪਣੇ ਮਾਂ ਪਿਓ ਦੀ ਯਾਦ ਆਈ ਆਪਣੇ ਪਿਛੋਕੜ ਦੀ ਯਾਦ ਆਈ ਸੋ ਉਹਨਾਂ ਦਾ ਇਮੋਸ਼ਨ ਦੇਖ ਕੇ ਅਸੀਂ ਵੀ ਇਮੋਸ਼ਨਲ ਹੋ ਗਏ ਉਸ ਗਾਣੇ ਦੇ ਵਿੱਚ ਇੰਨੀ ਤਾਕਤ ਜੀ ਹੈਗੀ ਤੁਸੀਂ ਸੰਗੀਤ ਨੂੰ ਸੰਭਾਲਿਆ ਤੁਸੀਂ ਸੱਭਿਆਚਾਰ ਨੂੰ ਸੰਭਾਲਿਆ ਮੈਮ ਉਹ ਫੀਲ ਤੁਹਾਨੂੰ ਅੱਜ ਖਲਦਾ ਨਹੀਂ ਹੈ ਕਿ ਮਿਲਦਾ ਹੀ ਨਹੀਂ ਨਾ ਬਰਾਬਰ ਰਹਿ ਗਿਆ ਸੰਗੀਤ 'ਚ ਇਹ ਬੜੀ ਵੱਡੀ ਟ੍ਰੈਜਡੀ ਹੈ ਔਰ ਇਹ ਮੇਰਾ ਬਹੁਤ ਵੱਡਾ ਦੁਖਾਂਤ ਹੈ ਕਿਉਂਕਿ ਮੈਂ ਉਸ ਘਰ ਦੇ ਵਿੱਚ ਜੰਮੀ ਪਲੀ ਹਾਂ ਜਿੱਥੇ ਕਲਚਰ ਤੋਂ ਔਰ ਸੱਭਿਆਚਾਰ ਤੋਂ ਇਲਾਵਾ ਹੋਰ ਕੋਈ ਗੱਲ ਹੀ ਨਹੀਂ ਮੇਰੇ ਡੈਡ ਦੇ ਦੋਸਤ ਜਿਹੜੇ ਸਨ ਉਹ ਸਾਰੇ ਪ੍ਰੋਫੈਸਰ ਸਨ ਇੰਟਲੈਕਚੁਅਲ ਸਨ ਪ੍ਰੋਫੈਸਰ ਮੋਹਨ ਸਿੰਘ ਡਾਕਟਰ ਭਜਨ ਸਿੰਘ ਅੰਮ੍ਰਿਤਾ ਪ੍ਰੀਤਮ ਸ਼ਿਵ ਕੁਮਾਰ ਬਟਾਲਵੀ ਇਹ ਸਾਡੇ ਘਰ ਆਉਂਦੇ ਸਨ ਅਤੇ ਗੱਲਾਂ ਬਾਤਾਂ ਹੀ ਜਿਹੜੀਆਂ ਹੁੰਦੀਆਂ ਸਨ ਜਿਹੜਾ ਮਾਹੌਲ ਹੁੰਦਾ ਸੀ ਉਹ ਸਿਰਫ ਸੰਗੀਤਮਈ ਹੁੰਦਾ ਸੀ ਜਾਂ ਲਿਟਰੇਰੀ ਹੁੰਦਾ ਸੀ ਸਾਹਿਤ ਦੀ ਗੱਲਾਂ ਹੁੰਦੀਆਂ ਸਨ ਔਰ ਦਾਰਜੀ ਮਾਮਾ ਨੂੰ ਲੱਭ ਲੱਭ ਕੇ ਸਾਹਿਤ ਦੇ ਵਿੱਚੋਂ ਲਿਟਰੇਚਰ ਤੋਂ ਗੀਤ ਚੁਣ ਕੇ ਦਿੰਦੇ ਸਨ ਉਹੀ ਮਾਮਾ ਗਾਉਂਦੀ ਸੀ ਸੋ ਉਹ ਮਾਹੌਲ ਦੇ ਵਿੱਚ ਕੋਈ ਹੋਰ ਹੀ ਇੱਕ ਤਰ੍ਹਾਂ ਦਾ ਲੁਤਫ ਸੀ ਜੀ ਹੁਣ ਉਹ ਲੱਭਦਾ ਨਹੀਂ ਹੁਣ ਉਹ ਲੱਭਦਾ ਹੀ ਨਹੀਂ ਨਾ ਉਹ ਮਹਿਫਿਲਾਂ ਹੁੰਦੀਆਂ ਨੇ ਨਾ ਉਸ ਤਰ੍ਹਾਂ ਦੇ ਲੋਕ ਆ ਕੇ ਤੁਹਾਡੇ ਨਾਲ ਬੈਠਦੇ ਨੇ ਗੱਲਬਾਤ ਸਾਰੀ ਪੈਸੇ ਦੇ ਦੁਆਲੇ ਘੁੰਮਣ ਲੱਗ ਗਈ ਤੁਸੀਂ ਓਵਰਨਾਈਟ ਆਰਟਿਸਟ ਬਣ ਜਾਂਦੇ ਹੋ ਓਵਰਨਾਈਟ ਸਟਾਰ ਬਣ ਜਾਂਦੇ ਹੋ ਔਰ ਫਿਰ ਉਹ ਤੁਹਾਡੇ ਤੋਂ ਆਮ ਲੋਕਾਂ ਕੋਲੋਂ ਦੂਰ ਹੋ ਜਾਂਦੇ ਨੇ ਜੀ ਉਹ ਇੱਕ ਜਿਹੜਾ ਮਲਾਪੜਾਪਨ ਪੰਜਾਬੀਆਂ ਦਾ ਮਸ਼ਹੂਰ ਹੈ ਕਿ ਅਸੀਂ ਬੜੇ ਹੋਸਪਿਟੇਬਲ ਹਾਂ ਬੜੇ ਪਿਆਰ ਮੁਹੱਬਤਾਂ ਵਾਲੇ ਹਾਂ ਉਹ ਜਦੋਂ ਬੰਦਾ ਇੱਕ ਸਟਾਰ ਬਣ ਜਾਂਦਾ ਨਾ ਉਹ ਇੱਕ
एयर दे विच घूमता है, फिर हवा विच घूमता है, उहदे विच अपनापन खत्म हो जाता है। राइट। सो मैं तो वो उस राह ते टुरी हाँ, और मैं मेरा तो जी करता है कि वो ही महफिल फिर हो, मेरे घर आन सारे जने, वक्रे वक्रे सारे मिलते ने मैनु, कोई नहीं, सारे आर्टिस्ट मिलते ने, बड़ा प्यार करते ने, जेडे छोटे ने वो मत्था टेकते ने, जेडे वड्डे ने वो जफ्फी पा के मिलते ने। मैनु बड़ा प्यार मिले अपने मापिया को भी, अपनी ऑडियंस को भी, और सारे सहपाठी कलीग्स को भी बहुत प्यार मिले। बट जेड़ा एक कमर्शियल एस्पेक्ट है ना अजकल के जमाने, जी ग्लोबलाइजेशन हुई है जी, तो उसके नाल की होया कि असी ना वैस्ट नू ज़्यादा कॉपी करन लग गए। राइट। असी अपने पंजाबी संगीत नू भुल के वैस्ट नू फॉलो करके वैस्टर्न रिदम्स के उत्ते डांस करन लग गए जी। जो नहीं तो साडा जिहड़ा ढोल है, एक ढोल का डग्गा वजदा है तो तुहाडे कोल बैठिया नहीं जाता, जे कुड़ियां ने तो उठ के गिद्धा पाउण लग जांदियां, जे मुंडे ने तो भंगड़ा पाउण रहिंदे ने जी। साडे ढोल का डग्गा ही इन्ना पावरफुल है। राइट। असी क्यों फॉलो करिए वैस्टर्न बीट्स को जी, पर अजकल का जिहड़ा बॉलीवुड तो ट्रेंड चल रहा है ना, जो बॉलीवुड के विच दिखाते हैं ना, वो साडे ते बड़ा इंप्रैशन पाउंदा। सो जिहड़े असी लोग हाँ, असी भी उन्हें फॉलो करना चाहते हैं जी, कि वह इन्ना मशहूर होया तो यह की है, असी भी यहोजी रिदम पा देंगे, असी भी अपने गाणियां दे विच डांस करांगे जी। लिरिक्स का पट्ठा बैठ गया, लिरिक्स सारे मडल अप हो गए, विचे अंग्रेजी है, विचे हिंदी दे विच पंजाबी है, पंजाबी विच अंग्रेजी है जी, अंग्रेजी दे विच मद्रासी है, उत्ते महाराष्ट्री है, मतलब तुसी इहदे विच कोई हर्ज नहीं। असी साडा कंट्री नोन है फॉर डायवर्सिटी, बट एक अपना अपना कल्चर होंदा है ना जी। पंजाब का अपना कल्चर है, साउथ का अपना कल्चर है, महाराष्ट्र का अपना कल्चर, बंगाल का अपना कल्चर जी। हर एक कल्चर इन्ना खूबसूरत है, पर तुसी इन्हें मिक्स एंड मैशअप क्यों करो, यू नो, वो फिर एक मैस बन जाता है। राइट। वो एक ना खिचड़ी जी बन गई है जी, वो ना मैं उन्हें कहनी हूँ वो फ्यूजन नहीं है, वो कन्फ्यूजन वो बिल्कुल कन्फ्यूजन है। तुहानू एक पंजाबी कुड़ी है जिन्हों अंग्रेजी नहीं आती, वो गाना जिहड़ा गा रही है अंग्रेजी वर्ड रैप आ गया। रैप इज नॉट सिंगिंग, रैप इज लाइक स्टोरी टैलिंग। जिवें छोटे बंदे बच्चों नूं नर्सरी क्लास के राइम सिखाई दी है ना जी, तो बच्चे ना थोड़ी जी एक ट्यून जी बना लेंगे ने, तो उहदे ते गाजे नन्ना मुन्ना राही इस तरह इस तरह करके, यू नो वट एवर, वो एक राइम हुंदी है, वो म्यूजिक तो नहीं है ना। म्यूजिक जिहड़ा है इन्ना सौखा नहीं, म्यूजिक तो बहुत विशाल है, विशाल सागर है जी। ते ते बकायदा तुहानू क्लासिकल दी ट्रेनिंग लैनी पैंदी है टू बिकम प्रोफेशनल सिंगर। और फिर एक कमाइनी सब तो वधिया गल सी पहला दे टाइम्स दे विच के जेड़ा भी कोई सिंगर बनना चाहता सी जी, वो पहला तालीम लैके हाँ जी उस्तादां कोलों गुरुआं कोलों बैठ के तालीम लैंदा सी, फिर रेडियो दे उत्ते ऑडिशन करदा सी जी। रेडियो दी ऑडिशन जदी हो जांदी सी ओ क्वालिफाई हो जांदा सी कि हुण ऐ सिंगर बन गया। राइट। फिर जिहड़ा रेडियो दा क्वालिफाइड है ओ टीवी ते जा सकदा सी, दूरदर्शन ते जी। ऐ एक रूल सी, यू नो, वे बैक सिंस, यू नो, पार्टीशन तो बाद ही मैं देखिया, क्योंकि मैं फ्री बॉर्न इंडिया दे विच बॉर्न होई आ, ते मैं एहो ही रिवाज देखिया। मेरी माँ आउटस्टैंडिंग आर्टिस्ट सी जी, मैनू भी बकायदा ट्रेनिंग दे के ते मामा ने बकायदा ऑडिशन दवाइया। मैं बच्चों के प्रोग्राम वास्ते गई सा, तो मैं जनरल प्रोग्राम सिलेक्ट हो गई सा, हूँ मैं भी ए क्लास आर्टिस्ट हाँ जी। वो मतलब असी एक प्रॉपर तालीम लैके कुछ करन दी कोशिश कीती है जी। बगैर तालीम लेते हैं तुसी सडनली डॉक्टरी बगैर पढ़िया तुसी डॉक्टर तो नहीं बन सकते, इंजीनियरिंग पढ़े बगैर तुसी इंजीनियर नहीं बन सकते, तो फिर म्यूजिक क्यों बगैर सीखे तुसी आ जाते हो स्टेज पर गाने लई जी। मेरा है बहुत वड्डा दुखांत, सीखो गुरु को, सीखो, तालीम लो, तुहानू बहुत कुछ मिलेगा। एक माइंड ओपनिंग होंदी है जी, उस्ताद कोल बैठ के जो तुसी सीखते हो ना, तुहाड़ा दिमाग खुलता है जी, तुसी बहुत कुछ सीखते हो और बहुत कुछ हासिल करते हो अपनी लाइफ वास्ते, रन करन वास्ते भी, यू नो, इट कैन बी एनीबॉडी। उस्ताद किसी भी फील्ड च हो सकता है, सिर्फ म्यूजिक च नहीं, पर क्योंकि मेरा फील्ड इस वेले गल म्यूजिक दी कर रहे हैं, तो मैं समझनी हूँ जब म्यूजिक नूं असीं सिखे बगैर आ जाई तो मैं समझनी हाँ सब तो वड्डा पाप है। मैं तो उस सिंगर नूं सिंगर ही नहीं मानती जिहड़ा सिखे बगैर गाउण गाउण वास्ते स्टेज दे उत्ते खड़ा हो जांदा, वो झट पता लग जांदा जी। हुण तूं कह रही सी ना तूं मैनूं कितें पहलां देखिया किसी जजमेंट वास्ते, सो मैं जदों किसी जजमेंट वास्ते जाती हाँ, मेरा नज़रिया सिर्फ उस बच्चे नूं देखण दे विच इही हुंदा है कि इहदे मैनरिज़म,
ਇਹਦੇ ਗੱਲ ਕਰਨ ਦਾ ਤਰੀਕਾ, ਇਹਦਾ ਉੱਠਣਾ ਬੈਠਣਾ, ਇਹਦੀ ਗਾਇਕੀ ਦਾ ਸਟਾਈਲ ਉਹਨੇ ਉਸਤਾਦ ਕੋਲੋਂ ਸਿੱਖਿਆ ਹੋਇਆ ਕਿ ਇਹ ਸਿਰਫ ਗਾਣੇ ਸੁਣ ਕੇ, ਰਿਕਾਰਡਡ ਮਿਊਜ਼ਿਕ ਸੁਣ ਕੇ ਸਿੰਗਰ ਬਣ ਗਿਆ ਜੀ, ਉਹ ਝੱਟ ਪਤਾ ਲੱਗ ਜਾਂਦਾ ਕਿਉਂਕਿ ਜ਼ਿੰਦਗੀ ਦਾ ਐਕਸਪੀਰੀਅੰਸ ਸੀ ਇਹ, ਬਿਲਕੁਲ, ਔਰ ਮਾਂ ਨੂੰ ਵੀ ਦੇਖਿਆ ਔਰ ਹਮੇਸ਼ਾ ਉਸਤਾਦਾਂ ਨੂੰ ਆਪਣੇ ਘਰ ਦੇਖਿਆ ਆਉਂਦਿਆਂ ਜਾਂਦਿਆਂ, ਸੋ ਆਪਣਾ ਆਪਣਾ ਨਜ਼ਰੀਆ ਹੁੰਦਾ। ਮੈਮ ਜਿੱਦਾਂ ਮਾਂ ਤੋਂ ਗੁੜਤੀ ਮਿਲ ਗਈ ਤੁਹਾਨੂੰ, ਹਾਂ ਬਿਲਕੁਲ, ਅਤੇ ਘਰ ਦਾ ਮਾਹੌਲ ਸੀ ਸਾਰਾ ਕੁਛ ਬੜਾ ਸਟਲ ਸੀਗਾ, ਬਹੁਤ ਅੱਛਾ ਸੀ, ਪੋਜ਼ਿਟਿਵ ਸੀ, ਪਰ ਮੁਸ਼ਕਿਲ ਤਾਂ ਪ੍ਰੋਫੈਸ਼ਨਲੀ ਜੇ ਗੱਲ ਕਰੀਏ ਡੋਲੀ ਜੀ ਨੂੰ ਵੀ ਆਈਆਂ ਹੋਣਗੀਆਂ। ਮੈਂ ਮੁਸ਼ਕਿਲਾਂ ਹਰ ਇੱਕ ਨੂੰ ਆਉਂਦੀਆਂ ਜ਼ਿੰਦਗੀ ਦੇ ਵਿੱਚ। ਮੈਂ ਜਦੋਂ ਮੇਰੀ ਸ਼ਾਦੀ ਹੋਈ ਹੈ ਅਤੇ ਮੈਂ BSc ਫਾਈਨਲ ਈਅਰ ਕਰ ਰਹੀ ਸਾਂ, ਔਰ ਮੇਰੀ ਸ਼ਾਦੀ ਇੱਕ ਆਰਮੀ ਆਫਿਸਰ ਦੇ ਨਾਲ ਤੈਅ ਹੋਈ ਸੀ, ਐਂਡ ਪਲੈਨ ਇਹ ਸੀ ਕਿ ਮੈਂ ਜਦੋਂ ਮੈਡੀਕਲ ਕਰ ਲਵਾਂਗੀ, ਮੈਂ ਡਾਕਟਰ ਬਣਨਾ ਚਾਹੁੰਦੀ ਸਾਂ, ਕਿ ਮੈਂ ਮੈਡੀਕਲ ਕਰ ਲਵਾਂਗੀ ਅਤੇ ਸ਼ਾਦੀ ਉਦੋਂ ਹੋਏਗੀ, ਹਾਲੇ ਇੰਗੇਜਮੈਂਟ ਠੀਕ ਕਰਨੀ ਹੈ ਜੀ। ਬਟ ਅਨਫੋਰਚੁਨੇਟਲੀ ਮੇਰੇ ਫਾਦਰ ਇਨ ਲਾਅ ਦੀ ਡੈਥ ਹੋ ਗਈ ਜੀ, ਹਾਰਟ ਫੇਲੀਅਰ ਦੇ ਨਾਲ, ਸੋ ਉਹ ਇੱਕਦਮ ਇਟ ਵਾਜ਼ ਅ ਚੇਂਜ, ਅਤੇ ਪੜ੍ਹਾਈ ਵਿੱਚ ਰਹਿ ਗਈ, ਮੈਂ ਇੱਕ ਆਰਮੀ ਆਫਿਸਰ ਦੀ ਬੀਵੀ ਬਣਨ ਦੀ ਤਿਆਰੀ ਦੇ ਵਿੱਚ ਹੋ ਗਈ। ਵਿਦਇਨ 2 ਮੰਥਸ ਇਟ ਵਾਜ਼ ਡਿਸਾਈਡਿਡ ਕਿ ਸ਼ਾਦੀ ਕਰਨੀ ਹੈ, ਅਤੇ ਮੇਰੇ ਡੈਡ ਨੇ ਮੈਨੂੰ ਕਿਹਾ ਕਿ ਇਹ ਮੌਕਾ ਜਿਹੜਾ ਹੁੰਦਾ ਇਹਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ, ਇਹ ਇੱਕ ਟਵਿਸਟ ਹੈ ਲਾਈਫ ਦਾ ਔਰ ਇਹ ਰੱਬ ਦੀ ਇੱਕ ਪ੍ਰੀਖਿਆ ਹੈ। ਹੁਣ ਯੂ ਵਾਂਟ ਟੂ ਮੈਰੀ ਹਿਮ, ਤੇਰੀ ਪਰਮਿਸ਼ਨ ਦੇ ਨਾਲ ਅਸੀਂ ਸ਼ਾਦੀ ਪੱਕੀ ਕੀਤੀ ਹੈ, ਕਿ ਮੈਂ ਕਿਹਾ ਸੀ ਕਿ ਮੈਨੂੰ ਆਰਮੀ ਆਫਿਸਰਸ ਬੜੇ ਚੰਗੇ ਲੱਗਦੇ ਨੇ ਅਤੇ ਮੈਂ ਹਾਂ ਕਰ ਦਿੱਤੀ ਸੀ ਰਿਸ਼ਤੇ ਵਾਸਤੇ, ਕਿ ਮੈਨੂੰ ਉਹਨਾਂ ਦੀ ਯੂਨੀਫਾਰਮ ਬੜੀ ਚੰਗੀ ਲੱਗਦੀ ਹੈ, ਮੈਨੂੰ ਨਹੀਂ ਪਤਾ ਮੇਰਾ ਬੰਦਾ ਕਿਹੋ ਜਿਹਾ ਹੋਏਗਾ, ਮੈਨੂੰ ਯੂਨੀਫਾਰਮ ਦੇ ਨਾਲ ਹੀ ਬਹੁਤਾ ਪਿਆਰ, ਬੰਦਾ ਤਾਂ ਬਹੁਤ ਵਧੀਆ ਮਿਲ ਗਿਆ। ਅਤੇ ਇਹ ਯੂਨੀਫਾਰਮ ਵਾਲੀ ਗੱਲ ਜਿਹੜੀ ਹੈ ਤੁਸੀਂ ਦੱਸੀ ਫਿਰ ਬਾਅਦ ਦੇ ਵਿੱਚ ਉਹਨਾਂ ਨੂੰ? ਦੱਸੀ, ਬਿਲਕੁਲ ਦੱਸੀ, ਅਤੇ ਮੈਂ ਡਿਸਾਈਡ ਕਰ ਲਿਆ, ਆਈ ਐਕਸੈਪਟਿਡ, ਅਤੇ ਉਸ ਤੋਂ ਬਾਅਦ ਇਹੀ ਹੋਇਆ ਕਿ ਮੇਰੀ ਪ੍ਰਾਇਓਰਿਟੀਜ਼ ਹੀ ਚੇਂਜ ਹੋ ਗਈਆਂ। ਮੈਂ ਇੱਕ ਉਹ ਬੰਦਾ 71 ਦੀ ਵਾਰ ਲੱਗ ਗਈ, 71 ਵਾਰ 'ਤੇ ਚਲੇ ਗਏ ਰਾਜਸਥਾਨ ਬਾਰਡਰ 'ਤੇ, ਮੈਂ ਸ਼ਾਦੀ ਸ਼ੁਦਾ ਐਂਡ ਵਿਦ ਇਨ 1 ਈਅਰ ਆਈ ਡਿਲੀਵਰਡ ਮਾਈ ਫਸਟ ਚਾਈਲਡ, ਅਤੇ ਮੈਂ ਤਾਂ ਇੱਕ ਮਾਂ ਬਣ ਗਈ, ਇੱਕ ਮਾਂ ਬਣ ਗਈ, ਅਤੇ ਮੇਰਾ ਹਸਬੈਂਡ ਇੱਕ ਫੌਜੀ ਅਫਸਰ, ਕਿੰਨੀ ਡਿਫਰੈਂਟ ਲਾਈਫ ਹੋ ਗਈ, ਬਿਲਕੁਲ ਹੀ ਡਿਫਰੈਂਟ, ਪ੍ਰਾਇਓਰਿਟੀਜ਼ ਚੇਂਜ ਹੋ ਜਾਂਦੀਆਂ ਨਾ, ਕਿ ਮੈਂ ਇਸ ਵੇਲੇ ਉਹ ਦੇਸ਼ ਦੀ ਸੇਵਾ ਕਰ ਰਿਹਾ ਅਤੇ ਮੈਂ ਆਪਣਾ ਘਰ ਨਹੀਂ ਸੰਭਾਲ ਸਕਦੀ, ਮੈਨੂੰ ਕੀ ਫਰਕ ਪੈਂਦਾ ਕਿ ਮੈਂ ਆਪਣੀ ਪੜ੍ਹਾਈ ਛੋੜ ਦਿਆਂ, ਮੈਂ ਫਿਰ ਕੰਟੀਨਿਊ ਕਰ ਲਵਾਂਗੀ ਜੀ, ਬਟ ਉਹ ਕੰਟੀਨਿਊ ਤਾਂ ਨਹੀਂ ਹੁੰਦੀ। ਫੈਕਟ ਇਹੋ ਹੀ ਹੈ ਲਾਈਫ ਦਾ ਕਿ ਤੁਸੀਂ ਜਦੋਂ ਉਸ ਮਾਹੌਲ ਦੇ ਵਿੱਚ ਪੈ ਜਾਓ, ਉਹ ਉਹਨਾਂ ਜ਼ਿੰਮੇਵਾਰੀਆਂ ਦੇ ਵਿੱਚ ਪੈ ਜਾਓ, ਜਿੱਥੇ ਕਿ ਇੱਕ ਵਿਡੋ ਮਦਰ ਇਨ ਲਾਅ ਹੋਣ, ਨਿੱਕੇ ਨਿੱਕੇ ਬੱਚੇ ਹੋ ਜਾਣ, ਐਂਡ ਇੱਕ ਆਰਮੀ ਆਫਿਸਰ ਦੀ ਵਾਈਫ ਬਣ ਜਾਓ ਤੁਸੀਂ, ਤਾਂ ਮਾਹੌਲ ਬਦਲ ਜਾਂਦਾ, ਸੋ ਸਾਰੀ ਲਾਈਫ ਚੇਂਜ ਹੋ ਗਈ। ਅਤੇ ਉਹ ਇੱਕ ਉਹਨੂੰ ਇਹ ਨਹੀਂ ਮੈਂ ਕਹਾਂਗੀ ਕਿ ਉਹ ਇੱਕ ਕੋਈ ਬੈਡ ਪੁਆਇੰਟ ਸੀ, ਉਹ ਇੱਕ ਮੇਰਾ ਟੈਸਟਿੰਗ ਟਾਈਮ ਸੀ ਜੀ, ਅਤੇ ਮੈਂ ਸਮਝਦੀ ਹਾਂ ਕਿ ਆਈ ਵਾਂਟਿਡ ਟੂ ਪ੍ਰੂਵ ਮਾਈ ਬੈਸਟ। ਮੇਰੇ ਡੈਡ ਹਮੇਸ਼ਾ ਕਹਿੰਦੇ ਹੁੰਦੇ ਸਨ ਕਿ ਬੀ ਅ ਹਿਊਮਨ ਬੀਂਗ ਫਸਟ ਜੀ, ਬਾਕੀ ਚੀਜ਼ਾਂ ਦੀ ਪਰਵਾਹ ਨਾ ਕਰਿਆ ਕਰੋ, ਪੈਸਾ ਆਉਣਾ ਜਾਣਾ ਹੁੰਦਾ ਹੈ, ਸ਼ੋਹਰਤ ਉਦੋਂ ਹੀ ਮਿਲਦੀ ਹੈ ਜਦੋਂ ਤੁਸੀਂ ਆਪ ਸੱਚੇ ਹੋਵੋ, ਸੱਚੇ ਅਤੇ ਸੁੱਚੇ ਹੋਵੋ, ਅਤੇ ਸ਼ੋਹਰਤ ਤੁਹਾਡੇ ਕਦਮਾਂ 'ਤੇ ਆਉਂਦੀ, ਉਹਦੀ ਕੋਈ ਫਿਕਰ ਨਹੀਂ ਹੈ, ਬਟ ਬੀ ਅ ਗੁੱਡ ਹਿਊਮਨ ਬੀਂਗ। ਵੈਰੀ ਰਾਈਟ, ਔਰ ਮੈਨੂੰ ਲੱਗਦਾ ਕਿ ਤੁਸੀਂ ਜੋ ਅੰਦਰੋਂ ਹੁੰਦੇ ਹੋ ਬਾਹਰੋਂ ਉਹੀ ਦਿਸਦੇ ਵੀ ਹੋ, ਤੁਹਾਡੇ ਫੇਸ 'ਤੇ ਉਹ ਚੀਜ਼ ਹਮੇਸ਼ਾ ਨਜ਼ਰ ਆਉਂਦੀ ਹੈ। ਮੈਮ ਦਹਾਕੇ ਹੰਢਾਏ ਦੇ ਤੁਸੀਂ ਵੀ, ਦਹਾਕੇ ਹੰਢਾਏ ਨੇ ਸੁਰਿੰਦਰ ਮੈਮ ਨੇ ਵੀ, ਹੈ ਨਾ, ਹੁਣ ਤਾਂ ਮੈਂ ਬੁੱਢੀ ਹੋ ਗਈ ਹਾਂ ਜੀ, ਸਾਡੇ ਸਾਨੂੰ ਉਨੇ ਸੋਹਣੇ ਲੱਗਦੇ ਹੋ, ਔਰ ਤੁਸੀਂ ਉਨਾ ਹੀ ਫਰੈਸ਼, ਅੱਜ ਵੀ ਤੁਹਾਡੀ ਵੋਇਸ ਦੇ ਵਿੱਚ ਜਿਹੜਾ ਹੈ ਉਹ ਟੈਕਸਚਰ ਬਹੁਤ ਹੀ ਜ਼ਿਆਦਾ ਖੂਬਸੂਰਤ ਲੱਗਦਾ ਸੁਣਨ ਦੇ ਵਿੱਚ। ਮੈਮ ਇੰਡਸਟਰੀ 'ਚ ਨਹੀਂ ਮੁਸ਼ਕਿਲਾਂ ਆਈਆਂ ਤੁਹਾਨੂੰ? ਇੰਡਸਟਰੀ ਦੇ ਵਿੱਚ ਵੀ ਬੜੀਆਂ ਮੁਸ਼ਕਿਲਾਂ ਆਈਆਂ, ਕਿਉਂਕਿ ਜਿਹੜੇ ਚੈਨਲਸ ਬਣਨੇ ਸ਼ੁਰੂ ਹੋਏ, ਰਿਕਾਰਡਿੰਗਸ ਹੋਣੀਆਂ ਸ਼ੁਰੂ ਹੋਈਆਂ, ਉਹ ਚਾਹੁੰਦੇ ਸਨ ਕਿ ਜੋ ਕੰਟੈਂਟ ਉਹ ਚਾਹੁੰਦੇ ਨੇ, ਕਿ ਕਮਰਸ਼ਲੀ ਉਹਨਾਂ ਦਾ ਫਾਇਦਾ ਹੋਵੇ ਜੀ, ਉਹ ਹਮੇਸ਼ਾ ਉਸ ਕੰਟੈਂਟ ਨੂੰ ਟੇਕਅਪ ਕਰਦੇ ਸਨ, ਉਸ ਕੰਟੈਂਟ ਨੂੰ ਸਪੋਂਸਰ ਕਰਨਾ ਚਾਹੁੰਦੇ ਸਨ, ਪਰ ਜੋ ਤੁਸੀਂ ਸਿੱਖਿਆ ਹੈ ਜ਼ਿੰਦਗੀ ਵਿੱਚ, ਤੁਸੀਂ ਉਹ ਜੇ ਪੇਸ਼ ਕਰਨਾ ਚਾਹੋ ਤਾਂ ਤੁਹਾਨੂੰ ਉਹ ਅਲਾਊਡ ਨਹੀਂ ਸੀ। ਸੋ ਇੱਕ ਔਰਤ ਹੋਣ ਦੇ ਨਾਤੇ ਇਹ ਮੁਸ਼ਕਿਲ ਆਈ ਕਿ ਮੈਂ ਦਰ ਦਰ ਦਫ਼ਤਰਾਂ ਦੇ ਵਿੱਚ ਕਦੀ ਨਹੀਂ ਸਾਂ ਜਾਂਦੀ, ਕਿਸੇ ਨੂੰ ਜਾ ਕੇ ਰਿਕੁਐਸਟ ਕਰਾਂ ਕਿ ਜੀ ਮੈਂ ਗਾਣਾ ਰਿਲੀਜ਼ ਕੀਤਾ, ਐਲਬਮ ਰਿਲੀਜ਼ ਕੀਤਾ, ਤੁਸੀਂ ਮੇਰਾ ਐਲਬਮ ਕੱਢੋ। ਇਹ ਮੈਨੂੰ ਲੱਗਦਾ ਸੀ ਕਿ ਇਹ ਉਹਨਾਂ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਕੰਟੈਂਟ ਕੀ ਹੈ, ਔਰ ਕੰਟੈਂਟ ਆਮ ਜਨਤਾ ਵਾਸਤੇ ਠੀਕ ਰਹੇਗਾ ਕਿ ਨਹੀਂ ਰਹੇਗਾ। ਉਹ ਲੋਕ ਸਿਰਫ ਪੈਸੇ ਵੱਲ ਧਿਆਨ ਦਿੰਦੇ ਸਨ ਕਿ ਸਾਡਾ ਵਿਕੇਗਾ ਕਿ ਨਹੀਂ ਵਿਕੇਗਾ। ਮੈਂ ਚਾਹੁੰਦੀ ਸਾਂ ਕਿ ਮੈਂ ਜੋ ਗਾ ਰਹੀ ਉਹ ਵਿਕੇ, ਜਿਹਨੂੰ ਉੱਥੇ ਕੌਨਫਲਿਕਟ ਹੋ ਜਾਂਦਾ ਨਾ। ਸੋ ਉਹ ਔਰਤ ਹੋਣ ਦੇ ਨਾਤੇ ਮੈਂ
ਇੱਧਰ ਉੱਧਰ ਪਟਕੀ ਨਹੀਂ ਬਿਲਕੁਲ ਵੀ। ਪਰ ਤੁਸੀਂ ਹਰਟ ਹੁੰਦੇ ਸੀ? ਪਰ ਹਰਟ ਹੁੰਦੇ ਸੀ ਤੁਸੀਂ? ਹਰਟ ਤੇ ਬਹੁਤ ਹੁੰਦੀ ਸੀ, ਰੋਂਦੀ ਸੀ, ਹਰਟ ਹੁੰਦੀ ਸੀ ਬਹੁਤ ਕਿ ਮੈਂ ਇੰਨੀ ਮਿਹਨਤ ਕਰਕੇ ਇੱਕ ਐਲਬਮ ਬਣਾਇਆ ਜੀ, ਅਗਲਾ ਮੈਨੂੰ ਕਹਿੰਦਾ ਕਿ ਨਹੀਂ ਜੀ ਇਹ ਤਾਂ ਵਿਕੇਗਾ ਨਹੀਂ, ਆਪ ਨਾ ਐਸੇ ਕਰੋ, ਇਹ ਗਾਲੋ, ਇਹ ਹਮ ਲੈ ਲੈਂਗੇ। ਤੇ ਹਰਟ ਨਹੀਂ ਹੋਣਾ? ਹਰਟ ਤੇ ਬਹੁਤ ਹੋਣਾ, ਕਿਉਂਕਿ ਤੁਸੀਂ ਉਹਦੇ ਵਿੱਚ ਆਪਣਾ ਜੀ ਜਾਨ ਲਗਾਈ ਹੁੰਦੀ ਸੀ, ਤੁਸੀਂ ਪੈਸੇ ਖਰਚ ਹੁੰਦੇ ਕੀਤੇ ਹੁੰਦੇ ਸਨ ਆਪਣੇ, ਤੁਸੀਂ ਹਾਰਡ ਅਰਨਡ ਆਪਣਾ ਮਨੀ ਨੂੰ ਤੁਸੀਂ ਕਿਤੇ ਪਾ ਰਹੇ ਹੋ ਤੇ ਉਹ ਰਿਜੈਕਟ ਹੋ ਜਾਏ, ਇਟਸ ਸੋ ਹਰਟਿੰਗ ਜੀ। ਐਂਡ ਦੈਟ ਐਜ਼ ਅ ਵੂਮਨ ਆਈ ਫੈਲਟ ਕਿ ਜੇ ਮੈਂ ਬੰਦਾ ਹੁੰਦੀ ਤਾਂ ਮੈਂ ਤੈਨੂੰ ਕੁੱਟ ਦਿੰਦੀ। ਮੈਮ ਤੁਸੀਂ ਬੜਿਆਂ ਲਈ ਵਿਮੈਨ ਆਈਡਲ ਹੋ, ਸੁਰਿੰਦਰ ਮੈਮ ਬੜਿਆਂ ਲਈ ਵਿਮੈਨ ਆਈਡਲ ਨੇ, ਪਰ ਮੈਂ ਅੱਜ ਜ਼ਰੂਰ ਜਾਣਨਾ ਚਾਹਾਂਗੀ ਤੁਹਾਡੀ ਲਾਈਫ ਦੇ ਵਿੱਚ ਵਿਮੈਨ ਹੀਰੋ ਕੌਣ ਰਿਹਾ ਤੁਹਾਡਾ? ਮੇਰੀ ਮਾਂ ਤੇ ਸਭ ਤੋਂ ਵੱਡਾ ਹੀਰੋ ਰਿਹਾ ਮੇਰੀ ਜ਼ਿੰਦਗੀ 'ਚ, ਪਰ ਮੈਂ ਹਾਂ ਬਾਪ ਦੀ ਬੇਟੀ ਜੀ, ਤੇ ਮਾਈ ਡੈਡ ਵਾਸ ਮਾਈ ਹੀਰੋ, ਮੇਰੇ ਫਰੈਂਡ, ਮੇਰੇ ਗਾਈਡ, ਮੇਰੇ ਫਿਲਾਸਫਰ, ਐਂਡ ਆਈ ਲੋਸਟ ਹਿਮ ਵੈਰੀ ਯੰਗ, ਹੀ ਵਾਸ 53 ਇਅਰਸ ਓਲਡ ਵੈਨ ਹੀ ਪਾਸਡ ਅਵੇ, ਤੇ ਉਦੋਂ ਤੱਕ ਉਹ ਇੰਨਾ ਕੁਛ ਸਿਖਾ ਗਏ ਸਨ ਕਿ ਮਤਲਬ ਉਹ ਐਵੇਂ ਕਿ ਰੋਜ਼ ਦੀ ਮਰਰਾ ਜ਼ਿੰਦਗੀ ਦੇ ਵਿੱਚ ਰੋਜ਼ਮਰਾ ਜੋ ਡੇ ਟੂ ਡੇ ਹੈਪਨਿੰਗਸ ਹੁੰਦੀਆਂ ਨੇ, ਮੈਨੂੰ ਮਾਂ ਅਤੇ ਦਾਰ ਜੀ ਦੋਨਾਂ ਦੀਆਂ ਜਿਹੜੀਆਂ ਨਸੀਹਤਾਂ ਦਿੱਤੀਆਂ ਹੁੰਦੀਆਂ ਨੇ ਉਹ ਹੀ ਯਾਦ ਆਉਂਦੀਆਂ। ਮੈਂ ਆਪਣੇ ਬੱਚਿਆਂ ਨੂੰ ਵੀ ਇਹੀ ਕਹਿੰਦੀ ਹਾਂ ਕਿ ਮੈਂ ਕਿਹਾ ਭਾਵੇਂ ਕਦੋਂ ਦੇ ਚਲੇ ਗਏ ਨੇ ਛੋੜ ਕੇ, ਬਟ ਉਹ ਭੁੱਲਦੇ ਨਹੀਂ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਸਿਖਾਈਆਂ ਚੀਜ਼ਾਂ ਸਨ ਉਹ ਇੱਕ ਪਾਰਟ ਆਫ ਮਾਈ ਲਾਈਫ ਬਣ ਗਈਆਂ ਜੀ। ਉਹ ਫਿਰ ਤੁਸੀਂ ਉਹਨੂੰ ਭੁਲਾ ਨਹੀਂ ਸਕਦੇ, ਹੈ ਨਾ? ਅਤੇ ਆਈ ਡੋਂਟ ਨੋ ਮੈਂ ਆਈਡੀਅਲਾਈਜ਼ ਕਿਵੇਂ ਕਰਾਂ ਇਨ ਮਿਊਜ਼ਿਕ, ਆਈ ਆਈਡੀਅਲਾਈਜ਼ ਆਲ ਦ ਗ੍ਰੇਟ ਸਿੰਗਰ, ਲਤਾ ਜੀ ਇਜ਼ ਮਾਈ ਫੇਵਰੇਟ ਜੀ, ਆਈ ਜਸਟ ਲਵ ਹਰ। ਉਹ ਇੱਕ ਦੇਵੀ ਸੀ, ਉਹ ਸਰਸਵਤੀ ਸੀ ਜਿਹੜੀ ਸੁਰਾਂ ਦੀ ਦੇਵੀ ਜਿਹਨੂੰ ਕਹੀਦਾ। ਬਾਕੀ ਮੈਂ ਸਾਰੇ ਗ੍ਰੇਟ ਸਿੰਗਰਸ ਨੂੰ ਇੰਜੋਏ ਕਰਦੀ ਹਾਂ, ਹਸਬ ਮਹਿਦੀ ਹਸਨ, ਹਸਬ ਨੁਸਰਤ ਫਤਿਹ ਅਲੀ, ਗੁਲਾਮ ਅਲੀ ਪਾਈ, ਅੱਛੇ ਅੱਛੇ ਸਿੰਗਰਸ ਨੂੰ ਸੁਣਿਆ। ਸਾਡੇ ਆਪਣੇ ਪੰਜਾਬ ਦੇ ਵਿੱਚ ਬੜੇ ਸੋਹਣੇ ਮੁੰਡੇ ਗਾਉਣ ਵਾਲੇ, ਹੰਸ ਰਾਜ, ਸਿੱਧੂਲ ਸਿਕੰਦਰ, ਇਹ ਬੱਚੇ ਮੈਨੂੰ ਸਾਰੇ ਮੈਨੂੰ ਬਹੁਤ ਚੰਗੇ ਲੱਗਦੇ ਨੇ। ਗੁਰਦਾਸ ਨੇ ਆਪਣੀ ਜਗ੍ਹਾ ਬਣਾਈ ਹੈ, ਬਟ ਇੱਕ ਆਈਡੀਅਲ ਜਿਹਨੂੰ ਤੁਸੀਂ ਕਹਿੰਦੇ ਹੋ ਉਹ ਮੇਰੇ ਵਾਸਤੇ ਲਤਾ ਜੀ ਜੀ। ਮੈਮ ਫਿਰ ਘਰ ਦਾ ਮਾਹੌਲ ਤਾਂ ਬਦਲਿਆ ਹੋਏਗਾ ਜਦੋਂ ਮਤਲਬ ਫਾਦਰ ਦਾ ਵਿਛੋੜਾ ਜਿਹੜਾ ਸੀਗਾ, ਕਿਸ ਤਰ੍ਹਾਂ ਸਰਵਾਈਵ ਕਰਦੇ ਸੀ, ਮਦਰ ਨੂੰ ਕਿਸ ਤਰ੍ਹਾਂ ਦੇਖਿਆ ਤੁਸੀਂ ਅੱਗੇ ਲਾਈਫ ਦੇ ਵਿੱਚ ਚੀਜ਼ਾਂ ਨੂੰ? ਮੈਨੂੰ ਬੜਾ ਬੜਾ ਦੁੱਖ ਲੱਗਦਾ ਸੀ ਮਾਂ ਵਾਸਤੇ ਕਿ 45 ਇਅਰਸ ਦੀ ਔਰਤ ਹਾਲੇ ਜਵਾਨੀ ਵਿੱਚ ਹੀ ਹੁੰਦੀ ਹੈ ਜੀ, ਉਹ ਸ਼ੀ ਲੋਸਟ ਮਾਈ ਫਾਦਰ, ਅਤੇ ਇੱਕ ਕਿ ਮਾਮਾ ਨੂੰ ਇਹ ਕਹਿਣਾ ਕਿ ਤੂੰ ਹੁਣ ਵਿਡੋ ਹੋ ਗਈ ਹੈ, ਅਤੇ ਬੜਾ ਦੁੱਖ ਲੱਗਦਾ ਸੀ ਕਿਉਂਕਿ ਉਹ ਤਾਂ ਦੁਨੀਆਂ ਦੇ ਵਿੱਚ ਇੱਕ ਐਸੀ ਇਹਨੂੰ ਮਕਬੂਲ ਸ਼ਖਸੀਅਤ ਬਣੀ ਕਿ ਸਾਰੇ ਉਹਨੂੰ ਪਿਆਰ ਕਰਦੇ ਸਨ, ਬਹੁਤ ਪਿਆਰ ਉਹਨੂੰ ਮਿਲਿਆ, ਬਹੁਤ ਬਹੁਤ ਸਾਰੀ ਦੁਨੀਆ ਵਿੱਚ, ਪਤਾ ਨਹੀਂ ਕਿੰਨੀ ਵਾਰੀ ਦੁਨੀਆ ਦੇ ਉਹਨੇ ਚੱਕਰ ਲਗਾਏ, ਹਰ ਮੁਲਕ ਦੇ ਵਿੱਚੋਂ ਗਈ ਹੈ, ਹਰ ਜਗ੍ਹਾ ਤੋਂ ਲੋਕਾਂ ਨੇ ਪਿਆਰ ਕੀਤਾ, ਅਤੇ ਇਹ ਬੜਾ ਬੁਰਾ ਲੱਗਦਾ ਸੀ ਕਿ ਮਾਂ ਇੱਕ ਵਿਡੋ ਹੋ ਗਈ ਹੈ ਔਰ ਦਾਰਜੀ ਦੀ ਗਾਈਡੈਂਸ ਹੁਣ ਨਹੀਂ ਹੈਗੀ, ਉਹ ਬਹੁਤ ਫੀਲ ਕੀਤਾ ਮੈਂ। ਬਟ ਮਾਹੌਲ ਬਦਲਣ ਦੇ ਨਾਲ ਇਹ ਹੋਇਆ ਕਿ ਇੱਕ ਜਿਹੜੀ ਸਿਖਲਾਈ ਮਿਲੀ ਸੀ ਨਾ ਡੈਡ ਕੋਲੋਂ ਕਿ ਤੁਸੀਂ ਬੈਕਆਊਟ ਨਹੀਂ ਕਰਨਾ, ਬੀ ਅ ਫਾਈਟਰ, ਉਹ ਕਹਿੰਦੇ ਹੁੰਦੇ ਸਨ ਹਿੰਮਤ ਕਰਨਾ ਜ਼ਿੰਦਗੀ ਦੇ ਵਿੱਚ ਇੱਕ ਬੰਦੇ ਦੇ ਆਪਣੇ ਹੱਥ 'ਚ ਨੇ। ਇੱਕ ਇੱਕ ਫਰੇਜ਼ ਆ ਰਿਹਾ ਮਾਇੰਡ ਦੇ ਵਿੱਚ ਦਰਜੀ ਦਾ ਸੀ, ਉਹ ਉਰਦੂ ਦੇ ਵਿੱਚ, ਹਿੰਮਤ ਏ ਮਰਦਾਂ, ਹਿੰਮਤ ਏ ਮਰਦਾਂ, ਮਦਦ ਏ ਖੁਦਾ। ਕਿਆ ਤਾਂ ਜੇ ਇਨਸਾਨ ਮਰਦਾ ਇਨਸਾਨ ਨੂੰ ਕਿਹਾ, ਜੇ ਇਨਸਾਨ ਆਪ ਹਿੰਮਤ ਕਰੇਗਾ ਤਾਂ ਰੱਬ ਹਿੰਮਤ ਕਰ ਦਿੰਦਾ ਉਹਨੂੰ, ਸੋ ਉਹ ਹਿੰਮਤ ਕਦੀ ਨਹੀਂ ਛੱਡਣੀ। ਦਾਰਜੀ ਦੀ ਡੈਥ ਤੋਂ ਬਾਅਦ ਮਾਮਾ ਇੱਕ ਵਾਰੀ ਤਾਂ ਬਿਲਕੁਲ ਜਿਵੇਂ ਬੰਦਾ ਬ੍ਰੇਕਡਾਊਨ ਹੋ ਜਾਂਦਾ ਜੀ, ਉਹਨੇ ਕਹਿਣਾ ਕਿ ਮੈਂ ਹੁਣ ਛੱਡ ਦੇਣਾ ਗਾਣਾ, ਮੈਂ ਮੇਰੇ ਕੋਲ ਨਹੀਂ ਹੁਣ ਗਾਇਆ ਜਾਂਦਾ। ਮੈਨੂੰ ਦਾਰਜੀ ਗਾਣੇ ਦਿੰਦੇ ਸਨ, ਦਾਰਜੀ ਮੇਰੇ ਗਾਣਿਆਂ ਨੂੰ ਸਿਲੈਕਟ ਕਰਦੇ ਸਨ, ਹੁਣ ਮੈਨੂੰ ਕੌਣ ਦੇਗਾ ਗਾਣੇ? ਅਤੇ ਅਸੀਂ ਤਾਂ ਛੋਟੀਆਂ ਸਾਂ ਉਦੋਂ, ਅਤੇ ਅਸੀਂ ਕੀ ਕਹਿਣਾ ਸੀ, ਅਸੀਂ ਸਿਰਫ ਇੰਨਾ ਹੀ ਕਿਹਾ, ਨਹੀਂ ਦਾਰਜੀ ਨੇ ਇਹ ਯਾਦ ਹੈ ਤੁਹਾਨੂੰ ਇਹ ਫਰੇਜ਼ ਕਹਿੰਦੇ ਸਨ, ਹਿੰਮਤ ਨਹੀਂ ਹਾਰਨੀ ਜੀ, ਦੈਟ ਸਪਿਰਿਟ ਆਫ ਬੀਂਗ ਅ ਫਾਈਟਰ ਉਹ ਕਦੀ ਨਹੀਂ ਛੱਡਣੀ। ਅਤੇ ਮਾਮਾ ਉਸ ਸਾਲ ਰੇਡੀਓ ਦੀ ਕੌਂਸਰਟ ਸੀ ਬੜੀ ਵੱਡੀ, ਉੱਥੇ ਜ਼ਬਰਦਸਤੀ ਉੱਥੋਂ ਦੇ ਮਿਊਜ਼ਿਕ ਡਾਇਰੈਕਟਰ ਨੇ ਮਾਮਾ ਨੂੰ ਇਨਵਾਈਟ ਕੀਤਾ, ਐਂਡ ਮਾਂ ਨੇ ਉੱਥੇ ਜਾ ਕੇ ਸ਼ਿਵ ਕੁਮਾਰ ਬਟਾਲਵੀ ਦਾ ਗੀਤ ਗਾਇਆ, ਵਾਸਤਾ ਹੀ ਮੇਰਾ ਮੇਰੇ ਦਿਲਾਂ ਦਿਆ ਮਹਿਰਮਾ ਜੀ, ਮੈਂ ਗਾ ਕੇ ਸੁਣਾਵਾਂਗੀ। ਹਾਂਜੀ ਪਲੀਜ਼। ਵਾਸਤਾ ਹੀ ਮੇਰਾ ਮੇਰੇ ਦਿਲਾਂ ਦਿਆ ਮਹਿਰਮਾ, ਵਾਸਤਾ ਹੀ ਮੇਰਾ
ਮੇਰੇ ਦਿਲਾਂ ਦੇ ਮਹਿਰਮਾ ਫੁੱਲੀਆਂ ਕਨੇਰਾਂ ਕਰ ਆ ਲੱਗੀ ਤੇਰੀ ਦੀਦ ਦੀਵੇ ਤੇ ਮੇਰੇ ਦੀਦਿਆਂ ਇੱਕ ਘੁੱਟ ਚਾਨਣੀ ਪਿਆਵੇ ਵਾਸਤਾਈ ਮੇਰਾ ਮੇਰੇ ਦਿਲਾਂ ਦੇ ਮੈਰ ਬਹੁਤ ਖੂਬਸੂਰਤ ਬਹੁਤ ਸ਼ੁਕਰੀਆ ਉਹ ਮਾਂ ਤੇ ਗਾ ਰਹੀ ਸੀ ਤੇ ਅਸੀਂ ਆਡੀਅੰਸ ਵਿੱਚ ਬੈਠ ਕੇ ਰੋ ਰਹੇ ਸਾਂ ਕਿ ਇਹ ਕਿੰਨਾ ਦਮ ਕੱਢ ਕੇ ਇਹਨੇ ਗਾ ਲਿਆ ਇਹੋ ਜਿਹਾ ਗਾਣਾ ਜੀ ਬਿਲਕੁਲ ਮੈਮ ਉਹਨਾਂ ਦਾ ਜਾਣਾ ਪੂਰੀ ਦੁਨੀਆਂ ਨੂੰ ਹਿਲਾ ਕੇ ਨਹੀਂ ਗਿਆ ਤੋੜ ਕੇ ਵੀ ਗਿਆ ਅੰਦਰ ਬਿਲਕੁਲ ਬਿਲਕੁਲ ਤੇ ਫਿਰ ਦਾਰ ਜੀ ਪਹਿਲਾਂ ਚਲੇ ਗਏ ਫਿਰ ਜਦੋਂ ਮੰਮਾ ਦਾ ਵੀ ਵਿਛੋੜਾ ਇੱਕ ਡਾਟਰ ਨੇ ਹੈ ਨਾ ਤੁਸੀਂ ਜਦੋਂ ਉਹ ਫੇਸ ਵੀ ਹੰਡਾਇਆ ਤੁਸੀਂ ਹੈ ਨਾ ਤੇ ਉਹ ਪਲ ਕਿਹੜੇ ਸੀ ਕਿੱਦਾਂ ਹਿੰਮਤ ਲੈ ਕੇ ਆਏ ਬਹੁਤ ਔਖਾ ਫੇਸ ਸੀ ਉਹ ਕਿਉਂਕਿ ਇੱਥੇ ਮਾਂ ਬਿਮਾਰ ਹੋ ਗਈ ਆਖਰੀ ਦਿਨਾਂ ਵਿੱਚ ਪਦਮ ਸ਼੍ਰੀ ਮਿਲਣ ਤੋਂ ਬਾਅਦ ਜੀ ਉਹ ਇੰਨੀ ਬਿਮਾਰ ਹੋ ਗਈ ਕਿ ਮੇਰੀਆਂ ਛੋਟੀਆਂ ਸਿਸਟਰਸ ਮਿਲਣ ਆਈਆਂ ਅਸੀਂ ਪਲਾਨ ਕੀਤਾ ਸੀ ਕਿ ਮਾਮਾ ਦਾ ਪਦਮ ਸ਼੍ਰੀ ਅਵਾਰਡ ਅਸੀਂ ਹੁਣ ਵੱਡੀ ਪਾਰਟੀ ਕਰਨੀ ਹੈ ਅੱਛਾ ਔਰ ਅਸੀਂ ਵੀ ਥਰੋ ਅ ਬਿਗ ਪਾਰਟੀ ਸਾਰੇ ਲੋਕ ਆਉਣਗੇ ਉਧਰੋਂ ਮਾਮਾ ਦੀ ਤਬੀਅਤ ਖਰਾਬ ਹੋ ਗਈ ਅਤੇ ਮੇਰੀਆਂ ਸਿਸਟਰਸ ਕਹਿਣ ਲੱਗੀਆਂ ਲੱਗਦਾ ਹੈ ਕਿ ਮਾਮਾ ਇੰਡੀਆ ਦੇ ਵਿੱਚ ਮਾਮਾ ਦਾ ਮੈਡੀਕਲ ਟ੍ਰੀਟਮੈਂਟ ਠੀਕ ਨਹੀਂ ਹੋ ਰਿਹਾ ਅਸੀਂ ਅਮੈਰੀਕਾ ਲੈ ਜਾਂਦੇ ਹਾਂ ਮਾਮਾ ਨੂੰ ਜੀ ਉਹ ਅਮੈਰੀਕਾ ਕੀ ਲੈ ਕੇ ਗਈਆਂ ਰਸਤੇ ਦੇ ਵਿੱਚ ਪਲੇਨ ਦੇ ਵਿੱਚ ਟੈਂਪਰੇਚਰ ਇੰਨਾ ਉਹਨਾਂ ਨੇ ਡਾਊਨ ਕੀਤਾ ਹੋਇਆ ਸੀ 16 degrees ਅਤੇ ਉਹ ਰੱਖਦੇ ਨੇ ਨਾ ਹਵਾਈ ਜਹਾਜ਼ ਨੂੰ ਉਹ ਮਾਮਾ ਦੇ ਲੰਗਸ ਬੇਅਰ ਨਹੀਂ ਕਰ ਸਕੇ ਉਹਨੂੰ ਨਿਮੋਨੀਆ ਹੋ ਗਿਆ ਉਹ ਏਅਰਪੋਰਟ 'ਤੇ ਪਹੁੰਚੀ ਜਦੋਂ ਅਤੇ ਉੱਥੋਂ ਹੀ ਹੋਸਪਿਟਲ ਦੇ ਵਿੱਚ ਜਾਣਾ ਪੈ ਗਿਆ ਐਂਡ 40 days ਹੋਸਪਿਟਲ ਵਿੱਚ ਹੀ ਰਹਿ ਕੇ ਚਲੀ ਗਈ ਵਾਪਸ ਤਾਂ ਆਈ ਨਹੀਂ ਮੈਨੂੰ ਤਾਂ ਅੱਜ ਵੀ ਲੱਗਦਾ ਕਿ ਉਹ ਅਮੈਰੀਕਾ ਗਈ ਹੋਈ ਐਂਡ ਲੱਗਦਾ ਗੇਟ ਖੁੱਲ੍ਹ ਗਈ ਅਤੇ ਆ ਜਾਏਗੀ ਮੈਮ ਤੁਸੀਂ ਬੜੇ ਬੋਲ ਲੋ ਹੈ ਨਾ ਦਾਰਜੀ ਨੇ ਵੀ ਹਮੇਸ਼ਾ ਹਿੰਮਤ ਦੇ ਨਾਲ ਹੋਣਾ ਪੈਂਦਾ ਬੱਚੇ ਜ਼ਿੰਦਗੀ ਤੁਹਾਨੂੰ ਸਿਖਾਉਂਦੀ ਹੈ ਕਿ ਤੁਹਾਡੀਆਂ ਡਿਊਟੀਜ਼ ਚੇਂਜ ਹੋ ਜਾਂਦੀਆਂ ਨਾ ਮਾਮਾ ਨੂੰ ਅਸੀਂ ਪੰਚਕੂਲਾ ਲਾਇਆ ਸੀ ਮੇਰਾ ਘਰ 865 ਹੈ ਅਤੇ ਮਾਮਾ ਦਾ ਘਰ ਇੱਥੋਂ 2 steps ਛੱਡ ਕੇ 145 3 ਸਾਲ ਉਹ ਪੰਚਕੂਲਾ ਰਹੀ ਇੱਕ ਦਿਨ ਨਹੀਂ ਹੋਇਆ ਕਿ ਅਸੀਂ ਮੈਂ ਮਾਮਾ ਨੂੰ ਸਵੇਰੇ ਉੱਠ ਕੇ ਅਤੇ ਮਾਮਾ ਨੂੰ ਮਿਲਣ ਨਾ ਗਈ ਹਾਂ ਮਾਮਾ ਬਿਮਾਰ ਹੋਈ ਲੁੱਕ ਆਫਟਰ ਕੀਤਾ ਉਹਦੀ ਪਤਾ ਨਹੀਂ ਉਹ ਅਖੀਰਲੀ ਸੇਵਾ ਮੇਰੀ ਲਿਖੀ ਹੋਈ ਸੀ ਅਤੇ ਬਟ ਉਹ ਵਿਛੋੜਾ ਬਹੁਤ ਭਾਰਾ ਸੀ ਬਹੁਤ ਭਾਰਾ ਮੈਂ ਬਿਮਾਰ ਹੋ ਗਈ ਸੀ ਮੈਂ ਮੈਨੂੰ ਡਾਇਬਟੀਜ਼ ਹੋ ਗਿਆ ਉਹ ਇੰਨੀ ਰੋਂਦੀ ਸਾਂ ਨਾ ਰੋਂਦੀ ਸਾਂ ਹਰ ਵੇਲੇ ਕਿ ਮਾਮਾ ਚਲੀ ਗਈ ਹੈ ਅਤੇ ਵਾਪਸ ਹੀ ਨਹੀਂ ਆਈ ਅਤੇ ਇਟ ਵਾਜ਼ ਵੈਰੀ ਡਿਫੀਕਲਟ ਫੋਰ ਮੀ ਬਹੁਤ ਬਹੁਤ ਮੁਸ਼ਕਿਲ ਟਾਈਮ ਫਿਰ ਸੇਮ ਟਾਈਮ 'ਤੇ ਇੱਕ ਡਾਟਰ ਜਦੋਂ ਅੰਦਰੋਂ ਟੁੱਟੀ ਹੋਈ ਸੀ ਸੇਮ ਟਾਈਮ 'ਤੇ ਇੱਕ ਵਾਈਫ ਇੱਕ ਆਰਟਿਸਟ ਅਤੇ ਇੱਕ ਮਦਰ ਕਿੱਦਾਂ ਲਾਈਫ ਨੂੰ ਕੈਰੀ ਕਰ ਰਹੀ ਸੀ ਉਹ ਮੇਰੇ ਹਸਬੈਂਡ ਦਾ ਬਹੁਤ ਵੱਡਾ ਰੋਲ ਹੈ ਉਹਨਾਂ ਨੇ ਮੈਨੂੰ ਇੰਨਾ ਇਨਕਰੇਜ ਕੀਤਾ ਉਹਨਾਂ ਨੇ ਕਿਹਾ ਕਿ ਜੋ ਮਾਂ ਸੀ ਨਾ ਉਹ ਤੂੰ ਨਹੀਂ ਬਣ ਸਕਦੀ ਕਦੀ ਵੀ ਕਿਉਂਕਿ ਉਹ ਇੰਨੀ ਖਿਆਤੀ ਪ੍ਰਾਪਤ ਕਰ ਚੁੱਕੀ ਸੀ ਤੂੰ ਉਹਦੀ ਬੇਟੀ ਹੀ ਰਹੇਗੀ ਸਦਾ ਬਟ ਉਹਦੇ ਨਕਸ਼ੇ ਕਦਮ 'ਤੇ ਜੋ ਤੂੰ ਚੱਲੀ ਹੈ ਨਾ ਕਦੀ ਵੀ ਉਹ ਲੈਟ ਡਾਊਨ ਨਾ ਹੋਵੇ ਜੀ ਅਤੇ ਉਹਨਾਂ ਨੇ ਮੈਨੂੰ ਇਨਕਰੇਜ ਕੀਤਾ ਮੈਂ ਫਿਰ ਐਲਬਮਸ 'ਤੇ ਐਲਬਮਸ ਕੱਢੀਆਂ ਜੀ ਔਰ ਫਿਰ ਮੈਂ ਇੱਕ ਕਿਤਾਬ ਲਿਖੀ ਮੈਂ ਆਪਣੀ ਆਟੋਬਾਇਓਗ੍ਰਾਫੀ ਲਿਖੀ ਉਹ ਆਟੋਬਾਇਓਗ੍ਰਾਫੀ ਮੇਰੀ ਕਹਾਣੀ ਹੈ ਜੋ ਐਕਚੁਲੀ ਤਾਂ ਮੇਰੀ ਮਾਂ ਦੀ ਕਹਾਣੀ ਹੈ ਮੇਰੇ ਦਰਜੀ ਦੀ ਅਤੇ ਮੇਰੀ ਮਾਂ ਦੀ ਕਹਾਣੀ ਦੈਟ ਇਜ਼ ਮਾਈ ਲਾਈਫ ਸੋ ਉਹਦੇ ਵਿੱਚ ਮੈਂ ਕੋਈ 6 ਸਾਲ ਉਹ ਕਿਤਾਬ ਨੂੰ ਕੰਪਲੀਟ ਕਰਕੇ ਅਤੇ ਲਾਂਚ ਕੀਤੀ ਉਹਦੇ ਨਾਲ ਮੈਨੂੰ ਇੱਕ ਸੈਟਿਸਫੈਕਸ਼ਨ ਹੋਈ ਕਿ ਮੈਂ ਆਪਣੇ ਫੀਲਿੰਗਸ ਨੂੰ ਅੱਗੇ ਕਨਵੇ ਕਰ ਸਕੀ ਹਾਂ ਉਹ ਇੱਕ ਸੈਟਿਸਫੈਕਸ਼ਨ ਔਰ ਮੇਰੇ ਬੱਚਿਆਂ ਨੇ ਮੇਰਾ ਬਹੁਤ ਸਾਥ ਦਿੱਤਾ ਉਹਨਾਂ ਨੇ ਕਿਹਾ ਕਿ ਇੱਕ ਬੇਟੀ ਅਤੇ 2 ਬੇਟੇ ਨੇ ਮੇਰੇ ਅਤੇ ਸੁਨੈਣੀ ਵੱਡੀ ਹੈ ਅਤੇ ਬੇਟੇ 2 ਛੋਟੇ ਨੇ 2 ਬੱਚਿਆਂ ਦੀ ਸ਼ਾਦੀ ਹੋ ਚੁੱਕੀ ਸੀ ਸੁਨੈਣੀ ਅਤੇ ਅਮਨ ਦੀ ਸ਼ਾਦੀ ਹੋ ਚੁੱਕੀ ਸੀ ਉਹਨਾਂ ਨੇ ਕਿਹਾ ਕਿ ਮਾਮਾ ਹੁਣ ਅਸੀਂ ਆਪਣੀ ਲਾਈਫ ਦੇ ਵਿੱਚ ਹੈਗੇ ਹਾਂ ਅਤੇ ਤੁਸੀਂ ਆਪਣਾ ਟਾਈਮ ਆਪਣੇ ਵਾਸਤੇ ਡਿਵੋਟ ਕਰੋ ਵੈਰੀ ਰਾਈਟ ਪਲੱਸ ਤਨੂ ਸਾਹਿਬ ਨੇ ਮੇਰਾ ਇੰਨਾ ਸਪੋਰਟ ਮੈਨੂੰ ਕੀਤਾ ਉਹਨੇ ਕਿਹਾ ਤੇਰਾ ਜੋ ਦਿਲ ਕਰਦਾ ਨਾ ਤੂੰ ਜੋ ਗਾਣਾ ਚਾਹੁੰਦੀ ਹੈ ਨਾ ਦਿਲੋਂ ਤੂੰ ਉਹ ਗਾ ਜੀ ਤੈਨੂੰ ਕੋਈ ਨਹੀਂ ਰੋਕ ਸਕਦਾ ਬਸ ਇਹ ਗੱਲ ਮੇਰੇ ਵਾਸਤੇ ਤੇ ਬਹੁਤ ਵੱਡੀ ਸੀ ਸੋ ਮੈਂ ਫਿਰ ਉਹੀ ਕੀਤਾ ਮੈਮ ਘਰ ਹੁਣ ਕੋਈ ਰਹਿੰਦਾ ਇੱਥੇ ਆਪ ਸੇਲ ਕਰਤਾ ਨਹੀਂ ਉਹ ਤੇ ਘਰ ਇੱਕ ਅੰਕਲ ਸਨ ਜਿਨ੍ਹਾਂ ਨੇ ਜਸਟਿਸ ਸਾਨੂੰ ਉਹਨਾਂ ਦਾ ਹਾਇਰਡ ਅਕੋਮੋਡੇਸ਼ਨ ਸੀ ਕਿਉਂਕਿ ਮਾਮਾ ਦਾ ਘਰ ਅਸੀਂ ਸਿਲਵਰ ਸਿਟੀ 'ਚ ਬਣਾ ਰਹੇ ਸਾਂ ਜੀ ਨਵਾਂ ਘਰ ਕਿ ਮਾਮਾ ਉਹਦੇ ਵਿੱਚ ਜਾਏਗੀ ਦਿੱਲੀ ਛੋੜ ਕੇ ਆਈ ਬਟ ਉਹ ਘਰ ਦੇ ਵਿੱਚ ਉਹ ਪੈਰ ਹੀ ਨਹੀਂ ਪਾ ਸਕੀ ਪਹਿਲਾਂ ਹੀ ਚਲੀ ਗਈ ਤੁਸੀਂ ਜਾਣਦੇ ਹੋ ਹੁਣ ਕਦੇ ਉਧਰੋਂ ਲੰਘਦੇ ਹਾਂ ਲੰਘ ਨਹੀਂ ਆ ਪਰ ਉਸ ਇੱਕ
ਕੋਈ ਫਰੈਂਡ ਨੇ ਉਹਨਾਂ ਨੂੰ ਸੈਲ ਕਰਤਾ ਸੀ ਮੈਮ ਵੈਸੇ ਤਾਂ ਮਾਵਾਂ ਧੀਆਂ ਦੀ ਗੱਲਾਂ ਇੰਨੀਆਂ ਹੁੰਦੀਆਂ ਨੇ ਕਿ ਢਿੱਡ 'ਚ ਰਹਿੰਦੀਆਂ ਨੇ ਪਰ ਕੁਝ ਗੱਲਾਂ ਇਹੋ ਜਿਹੀਆਂ ਵੀ ਹੋਣਗੀਆਂ ਜੋ ਅੱਜ ਯਾਦ ਕਰਦੇ ਹੋ ਤੇ ਮੁਸਕਰਾਉਂਦੇ ਹੋ ਹਾਂ ਮਾਵਾਂ ਦੀਆਂ ਸ਼ਰਾਰਤਾਂ ਅੱਛਾ ਸ਼ਰਾਰਤੀ ਸੀਗੇ ਬਹੁਤ ਨੋਟੀ ਸੀ ਬਹੁਤ ਨੋਟੀ ਸੀ ਔਰ ਬੜੀਆਂ ਪਿਆਰੀਆਂ ਸ਼ਰਾਰਤਾਂ ਸਨ ਉਹਦੀਆਂ ਔਰ ਖਾਣੇ ਪੀਣੇ ਦੇ ਮਾਮਲੇ ਦੇ ਵਿੱਚ ਬੜੀ ਰਿਸਟ੍ਰਿਕਟਿਡ ਡਾਇਟ ਖਾਂਦੀ ਸੀ ਵੈਜੀਟੇਰੀਅਨ ਸੀ ਪਰ ਮੱਛੀ ਖਾ ਲੈਂਦੀ ਸੀ ਤੇ ਕਹਿੰਦੀ ਸੀ ਮੱਛੀ ਨੂੰ ਨਾ ਜਲ ਤੋਰੀ ਕਹਿੰਦੇ ਨੇ ਤੇ ਇਹ ਤੋਰੀ ਤੇ ਹੈਗੀ ਹੈ ਤੇ ਮੱਛੀ ਖਾ ਲੈਂਦੀ ਸੀ ਬੜੇ ਸ਼ੌਕ ਨਾਲ ਤੇ ਅਸੀਂ ਖਾਣੇ ਪੀਣੇ ਦੀਆਂ ਮਾਮਾ ਦੇ ਨਾਲ ਸ਼ੇਅਰ ਕਰਨੀਆਂ ਮਾਮਾ ਨੂੰ ਜ਼ਿਆਦਾ ਕੁਕਿੰਗ ਕਰਦਿਆਂ ਨਹੀਂ ਮੈਂ ਦੇਖਿਆ ਪਰ ਉਹ ਕੋਈ ਖਾਸ ਖਾਸ ਚੀਜ਼ਾਂ ਬਣਾਉਂਦੀ ਸੀ ਜਿਸ ਤਰ੍ਹਾਂ ਮੈਂ ਕਿਤਾਬ ਦੇ ਵਿੱਚ ਇੱਕ ਉਹਦੀ ਸ਼ਰਾਰਤ ਲਿਖੀ ਹੋਈ ਹੈ ਕਿ ਜਦੋਂ ਇਸ ਤਰ੍ਹਾਂ ਕਿਸੇ ਦਾ ਸ਼ਾਦੀ ਹੈ ਤੇ ਉਹ ਘਰ ਲੱਡੂਆਂ ਦਾ ਡੱਬਾ ਤੇ ਕੋਈ ਆਇਆ ਤੇ ਉਹ ਮਿਠਾਈ ਦਾ ਡੱਬਾ ਦੇ ਗਿਆ ਹੁਣ ਉਹ ਸਾਰੇ ਹੁਣ ਇੰਨੀਆਂ ਮਿਠਾਈਆਂ ਛਿਠਾਈਆਂ ਖਾਂਦੇ ਨਹੀਂ ਸਨ ਬੱਚੇ ਬੁੱਚੇ ਅਸੀਂ ਵਿਆਹੇ ਗਏ ਸਨ ਉਹ ਡੱਬੇ ਬਚ ਜਾਂਦੇ ਸਨ ਤੇ ਉਹ ਤਿੰਨ ਚਾਰ ਦਿਨਾਂ ਬਾਅਦ ਉਹ ਡਰਾਈ ਹੋਣੀ ਸ਼ੁਰੂ ਹੋ ਜਾਂਦੀ ਹੈ ਮਿਠਾਈ ਜੀ ਤੇ ਮਾਮਾ ਨੇ ਕੀ ਕਰਨਾ ਕੋਈ ਮਿਠਾਈਆਂ ਛਿਠਾਈਆਂ ਨੂੰ ਉਹ 2-4 ਕਿਲੋ ਦੁੱਧ ਦੇ ਵਿੱਚ ਪਾ ਕੇ ਤੇ ਉਹਦੀ ਪੁਡਿੰਗ ਬਣਾ ਦੇਣੀ ਅੱਛਾ ਤੇ ਜਦੋਂ ਅਸੀਂ ਘਰ ਆਉਣਾ ਤੇ ਮਾਮਾ ਨੇ ਕਹਿਣਾ ਮੈਂ ਪੁਡਿੰਗ ਬਣਾਈਏ ਖਾਓ ਪਹਿਲਾਂ ਤੇ ਸਾਰੇ ਬੜੇ ਹੈਰਾਨ ਹੁੰਦੇ ਕਿ ਮਾਮਾ ਨੇ ਬਣਾਈ ਹੈ ਤੇ ਕੀ ਬਣਾਇਆ ਹੋਵੇਗਾ ਉਹਨੇ ਖੂਬ ਲੱਡੂ ਸ਼ੱਡੂ ਪਾ ਕੇ ਉੱਤੇ ਢੇਰ ਸਾਰਾ ਬਦਾਮ ਪਿਸਤਾ ਕਾਜੂ ਯੂ ਨੋ ਪਾ ਕੇ ਉਹਨੂੰ ਡੈਕੋਰੇਟ ਕਰਨਾ ਬੜਾ ਸੋਹਣਾ ਉਤੋਂ ਤੇ ਸਾਡਾ ਸਰਵੈਂਟ ਸੀ ਬੜਾ ਪੁਰਾਣਾ ਉਹ ਸਾਡੇ ਕੋਲ 55 ਈਅਰਸ ਰਿਹਾ ਸਾਡੇ ਕੋਲ ਘਰ ਦੇ ਮੈਂਬਰ ਜਿਸ ਤਰ੍ਹਾਂ ਸੀ ਤੇ ਮਾਮਾ ਸਾਨੂੰ ਆਫਰ ਕਰ ਰਹੀ ਸੀ ਤੇ ਉਹ ਪਿੱਛੋਂ ਖੜਾ ਹੋ ਕੇ ਕਹਿੰਦਾ ਸੀ ਖਾਣਾ ਨਾ ਖਾਣਾ ਨਾ ਸਾਨੂੰ ਸ਼ੱਕ ਪੈ ਜਾਂਦਾ ਸੀ ਕਿ ਜ਼ਰੂਰ ਕੋਈ ਗੜਬੜ ਹੈ ਉਹਨੇ ਕਹਿੰਦਾ ਸਾਰੀ ਬੱਚੀ ਖੁੱਚੀ ਮਿਠਾਈ ਡਾਲੀ ਹੋਈ ਹੈ ਇਹ ਮਤ ਖਾਓ ਇਹ ਬੀਬੀ ਜੀ ਨੇ ਬਣਾਇਆ ਤੇ ਮਾਮਾ ਨੇ ਕਹਿਣਾ ਕਿ ਨਹੀਂ ਕਨ ਸਾਹਿਬ ਜਵਾਈ ਹੋਣ ਦੇ ਨਾਤੇ ਉਹਨਾਂ ਨੂੰ ਕਹਿਣਾ ਸ਼ਰਮਜੀਤ ਸਿਰਫ ਤੂੰ ਹੀ ਖਾਏਗਾ ਇਹਨਾਂ ਕੁੜੀਆਂ ਨੇ ਬਹੁਤ ਪਾਗਲ ਹੈਗੀਆਂ ਨੇ ਮੇਰੀ ਬੇਇੱਜ਼ਤੀ ਕਰਦੀਆਂ ਨੇ ਕਿ ਮੈਂ ਅੱਛਾ ਖਾਣਾ ਨਹੀਂ ਬਣਾਉਂਦੀ ਮਾਮਾ ਇਹੋ ਜਿਹੀਆਂ ਕਰਦੀ ਹੁੰਦੀ ਸੀ ਸ਼ਰਾਰਤਾਂ ਨਿੱਕੀਆਂ ਮੋਟੀਆਂ ਬੜੇ ਬੜੇ ਕਿੱਸੇ ਉਹਦੇ ਜ਼ਰੂਰ ਦੱਸੋ ਜੋ ਦਿਲ ਚ ਆ ਰਹੇ ਨੇ ਕਈ ਵਾਰੀ ਤੇ ਇਸ ਤਰ੍ਹਾਂ ਹੁੰਦਾ ਸੀ ਕਿ ਕੋਈ ਪਲਾਨ ਕੀਤਾ ਸੀ ਕਿਤੇ ਜਾਣਾ ਹੈ ਤੇ ਮਾਮਾ ਉੱਠ ਸੇ ਕਿ ਅੱਛਾ ਇਸ ਤਰ੍ਹਾਂ ਕਰਨੇ ਆ ਕਿ ਸਾਰਿਆਂ ਦੀ ਡਿਊਟੀਆਂ ਜਿਸ ਤਰ੍ਹਾਂ ਬਣ ਗਈਆਂ ਨੇ ਤੇ ਮਾਮਾ ਦੇ ਵੱਡੇ ਸਿਸਟਰ ਪ੍ਰਕਾਸ਼ ਕੌਰ ਆਂਟੀ ਜੀ ਉਹ ਮਾਮਾ ਤੋਂ ਵੀ ਜ਼ਿਆਦਾ ਨੋਟੀ ਸਨ ਤੇ ਉਹ ਕਿਤੇ ਬਾਹਰ ਟੂਰ ਤੇ ਜਾਣਾ ਹੈ ਫੋਰਨ ਕੰਟਰੀਜ਼ ਵਿੱਚ ਜਾਣਾ ਤੇ ਮਾਮਾ ਲੀਡਰ ਬਣ ਜਾਂਦੀ ਸੀ ਕਿਉਂਕਿ ਮਾਮਾ ਦਾਰਜੀ ਦੀ ਟ੍ਰੇਨਿੰਗ ਦੇ ਵਿੱਚ ਇੱਕ ਪੜ੍ਹੀ ਲਿਖੀ ਮੰਨੀ ਜਾਂਦੀ ਸੀ ਘਰ ਦੇ ਭੈਣਾਂ ਦੇ ਵਿੱਚ ਜੀ ਤੇ ਪ੍ਰਕਾਸ਼ ਆਂਟੀ ਨੇ ਉਹਨਾਂ ਨੂੰ ਟੀਜ਼ ਕਰਨਾ ਕਿ ਆਪਣੇ ਆਪ ਨੂੰ ਨਾ ਬੜਾ ਲੀਡਰ ਸਮਝਦੀ ਹੈ ਤੇ ਉਹਨਾਂ ਦੀ ਆਪਸ ਦੇ ਵਿੱਚ ਤਕਰਾਰ ਹੋ ਜਾਣੀ ਤੇ ਉਹ ਮਾਮਾ ਨਾਲੋਂ 11 ਸਾਲ ਵੱਡੇ ਸਨ ਜੀ ਬਟ ਉਹ ਪ੍ਰਟੈਂਡ ਇਸ ਤਰ੍ਹਾਂ ਕਰਦੇ ਸਨ ਕਿ ਉਹ ਛੋਟੇ ਨੇ ਤੇ ਮਾਮਾ ਵੱਡੀ ਹੈ ਅੱਛਾ ਤੇ ਰਿਵਰਸ ਕਿਉਂਕਿ ਕਹਿੰਦੇ ਨੇ ਤੂੰ ਲੀਡਰ ਬਣਨੀ ਤੇ ਫਿਰ ਤੂੰ ਵੱਡੀ ਹੈ ਨਾ ਜੀ ਉਹ ਜਿੱਥੇ ਉਹਨਾਂ ਨੇ ਬਾਹਰ ਜਾਣਾ ਉਹਨਾਂ ਨੇ ਮਾਮਾ ਨੂੰ ਅਸਾਈਡ ਕਰਕੇ ਆਪ ਉੱਥੇ ਜਾ ਕੇ ਆਰਡਰ ਕਰਨੇ ਕਿ ਨਹੀਂ ਅੱਛਾ ਜੇ ਇਹਨੂੰ ਨਹੀਂ ਪਸੰਦ ਇਹਨੂੰ ਰਹਿਣ ਦਿਓ ਸਾਡੇ ਲਈ ਲੈ ਆਓ ਖਾਣ ਪੀਣ ਦਾ ਸਮਾਨ ਜਿਹੜਾ ਇਹਨੂੰ ਰਹਿਣ ਦਿਓ ਇਹਨੇ ਨਹੀਂ ਖਾਣਾ ਉਹਨੇ ਖਾਣਾ ਵੀ ਹੋਵੇ ਤੇ ਉਹ ਨਹੀਂ ਸੀ ਖਾਣੀ ਇਹੋ ਜਿਹੀਆਂ ਮਤਲਬ ਮਿੱਠੀਆਂ ਮਿੱਠੀਆਂ ਗੱਲਾਂ ਮਾਮਾ ਵਾਜ ਨੋਨ ਫੋਰ ਹਰ ਹੋਸਪਿਟੈਲਿਟੀ ਅੱਛਾ ਉਹ ਘਰ ਵਿੱਚ ਕੋਈ ਆਇਆ ਹੈ ਉਹ ਖਾਣਾ ਖਾਏ ਬਗੈਰ ਨਹੀਂ ਸੀ ਜਾਂਦਾ ਜੀ ਉਹ ਮਾਮਾ ਦੀ ਇੱਕ ਰੀਤ ਬਣੀ ਹੋਈ ਸੀ ਕਿ ਉਹ ਬੜੇ ਪਿਆਰ ਨਾਲ ਤੁਹਾਨੂੰ ਖਿਲਾਉਂਦੀ ਸੀ ਮਤਲਬ ਇੰਨਾ ਖਿਲਾ ਦਿੰਦੀ ਸੀ ਕਿ ਅਗਲਾ ਦੁਖੀ ਹੋ ਜਾਂਦਾ ਸੀ ਕਿ ਹੁਣ ਬਸ ਵੀ ਕਰੋ ਬਸ ਇੰਨਾ ਵੀ ਨਹੀਂ ਜੀ ਮੈਮ ਬੜੇ ਮਤਲਬ ਮੈਨੂੰ ਲੱਗਦਾ ਤੁਸੀਂ ਖੁਸ਼ਕਿਸਮਤ ਹੋ ਤੁਹਾਨੂੰ ਬੜਾ ਅੱਛਾ ਮਾਹੌਲ ਮਿਲਿਆ ਜਿਨ੍ਹਾਂ ਦੀ ਕਿਤਾਬਾਂ ਅੱਜ ਮੈਂ ਆਪਣੀ ਮਦਰ ਦੀ ਹੱਥਾਂ ਦੇ ਵਿੱਚ ਦੇਖਦੀ ਹਾਂ ਅੰਮ੍ਰਿਤਾ ਪ੍ਰੀਤਮ ਜੀ ਹੋ ਗਏ ਬਟਾਲਵੀ ਜੀ ਹੋ ਗਏ ਹੈ ਨਾ ਇਹ ਤੁਹਾਡੇ ਘਰ ਜਾ ਕੇ ਬਹਿੰਦੇ ਰਹੇ ਨੇ ਤੁਸੀਂ ਸਮਾਂ ਬਿਤਾਇਆ ਤੇ ਅੱਜ ਇਹ ਚੀਜ਼ਾਂ ਬੜੀਆਂ ਅਲੋਪ ਕੀ ਹੋ ਗਈਆਂ ਪਹਿਲੀ ਗੱਲ ਤਾਂ ਕਲਾ ਦੇ ਸਮੁੰਦਰ ਦੇ ਇਹ ਮੋਤੀ ਸਿਰਫ ਮੋਤੀ ਰਹਿ ਗਏ ਹੈ ਨਾ ਯਾਦਾਂ ਨਵੇਂ ਬੱਚੇ ਨਵਾਂ ਪੂਰ ਜਿਹੜਾ ਪਹਿਲੀ ਗੱਲ ਤੇ ਟ੍ਰੈਜਡੀ ਹੈ ਕਿ ਸਾਡੀ ਬੋਲੀ ਸਾਡੀ ਮਾਂ ਬੋਲੀ ਪੰਜਾਬੀ ਹੈ ਪੰਜਾਬੀ ਹੀ ਨਹੀਂ ਬੋਲਦੇ ਪੰਜਾਬੀ ਹੀ ਨਹੀਂ ਪੜ੍ਹਦੇ ਤੇ ਕਿਤਾਬਾਂ ਇਹ ਵੱਡੇ ਵੱਡੇ ਰਾਈਟਰਸ ਦੀਆਂ ਜਿਹੜੇ ਮਤਲਬ ਸਟਾਲਵਰਡਸ ਨੇ ਸਾਡੇ ਸੱਭਿਆਚਾਰ ਦੇ ਉਹਨਾਂ ਦੀਆਂ ਕਿਤਾਬਾਂ ਹੀ ਨਹੀਂ ਪੜ੍ਹੋਗੇ ਤੁਹਾਨੂੰ ਕੀ ਗਿਆਨ ਮਿਲੇਗਾ ਉਹ ਮੈਂ ਤੇ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੀ ਹਾਂ ਕਿ ਮੈਨੂੰ ਇਹੋ ਜਿਹੇ ਬਾਪ ਮਿਲੇ ਕਿ ਉਹਨਾਂ ਦੀ ਦੋਸਤੀ ਇਹਨਾਂ ਲੋਕਾਂ ਦੇ ਨਾਲ ਸੀ ਜੀ ਤੇ ਗੱਲਾਂ ਬਾਤਾਂ ਹੀ ਉਹੋ ਜਿਹੀਆਂ ਆਉਂਦੀਆਂ ਸਨ ਤੇ ਜੇ ਅੰਮ੍ਰਿਤਾ ਪ੍ਰੀਤਮ ਆਂਟੀ ਨੇ ਘਰ ਆਉਣਾ ਤੇ ਉਹਨਾਂ ਨੇ ਕਹਿਣਾ ਦਾਰਜੀ ਨੂੰ ਸੋਢੀ ਕਹਿੰਦੇ ਸਨ ਦਾਰਜੀ ਉਸ ਜੋਗਿੰਦਰ ਸਿੰਘ ਸੋਢੀ ਜੀ ਤੇ ਕਹਿੰਦਾ ਸੋਢੀ ਸਾਹਿਬ ਫਿਰ ਇੱਕ ਮੇਰੀ ਨਜ਼ਮ ਤੁਸੀਂ ਗਾ ਕੇ ਸੁਣਾਓ ਡੈਡ ਗਾਉਂਦੇ ਸਨ ਬੜੇ ਸ਼ੌਕ ਬਹੁਤ ਸ਼ੌਕੀਨ ਸਨ ਤੇ ਉਹਨਾਂ ਨੇ ਕਹਿਣਾ ਕਿ ਦੱਸੋ ਤੇ ਉਹਨਾਂ ਨੇ ਕਹਿਣਾ ਨਿਮੀ ਨਿਮੀ ਤਾਰਿਆਂ ਦੀ ਲੋਕ ਜੀ ਤੇ ਦਾਰਜੀ ਨੇ ਉਸੇ ਵੇਲੇ ਕੰਪੋਜੀਸ਼ਨ ਬਣਾ ਕੇ
ਤੇ ਸਾਰਿਆਂ ਦੇ ਵਿੱਚ ਬੈਠ ਕੇ ਤੇ ਸੁਣਾਣੀ ਜੀ। ਤੇ ਸ਼ਿਵ ਕੁਮਾਰ ਆਏ ਨੇ ਤੇ ਉਹ ਗੀਤ ਦੇ ਰਹੇ ਮਾਮਾ ਨੂੰ, ਹੀਰੇ ਹੀਰੇ ਆਖੇ ਮੁੰਡਾ ਲੰਬੜਾਂ ਦਾ, ਯੂਨੋ ਜੋ ਮਾਮਾ ਨੇ ਸ਼ਿਵ ਕੁਮਾਰ ਬਟਾਲਵੀ ਦੇ ਗੀਤ ਗਾਏ ਨੇ ਨਾ, ਉਹਨਾਂ ਦੇ ਵਿੱਚ ਜਿਹੜੀ ਔਰਤ ਛਲਕਦੀ ਹੈ ਨਾ ਜੀ, ਕਿਉਂਕਿ ਉਹਨਾਂ ਨੇ ਔਰਤ ਦੀ ਵਿਅਥਾ, ਔਰਤ ਦੇ ਨਾਲ ਜ਼ਿੰਦਗੀ ਦੇ ਵਿੱਚ ਕੀ ਕੁਛ ਬੀਤਦਾ ਹੈ ਜੀ, ਇੱਕ ਔਰਤ ਵਿੱਚ ਲੂਣਾ ਹੀ ਇੰਨਾ ਵੱਡਾ ਉਹਨਾਂ ਦਾ ਕੰਟਰੀਬਿਊਸ਼ਨ ਹੈ, ਪਲੱਸ ਉਹਨਾਂ ਦੇ ਗੀਤ ਜਿੰਨੇ ਨੇ ਉਹਦੇ ਵਿੱਚ ਔਰਤ ਦੀ ਵਿਅਥਾ ਹੈ ਜੀ, ਉਹ ਔਰਤ ਦੀ ਫੀਲਿੰਗਸ ਨੂੰ ਇੰਨਾ ਕਿਸ ਤਰ੍ਹਾਂ ਬੰਦਾ ਸਮਝ ਸਕਦਾ ਹੈ। ਹੀ ਵਾਜ਼ ਸੋ ਯੰਗ, 34 ਤੇ ਉਹਨਾਂ ਦੀ ਡੈਥ ਹੋ ਗਈ ਜੀ, ਤੇ 34 ਸਾਲ ਦੀ ਉਮਰ ਵਿੱਚ ਇੱਕ ਬੰਦਾ, ਇੱਕ ਮੁੰਡਾ ਇੱਕ ਔਰਤ ਦੀ ਇਨਸਾਈਡ ਫੀਲਿੰਗਸ ਨੂੰ ਕਿਵੇਂ ਸਮਝ ਸਕਦਾ, ਉਹ ਸ਼ਿਵ ਨੇ ਪ੍ਰੂਵ ਕੀਤਾ। ਇਹੋ ਜਿਹਾ ਮੈਨੂੰ ਨਹੀਂ ਲੱਗਦਾ ਕੋਈ ਸ਼ਾਇਰ ਇਹੋ ਜਿਹਾ ਹੋਵੇ। ਨਹੀਂ, ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ ਜੀ, ਜੋ ਅਸੀਂ ਜੋ ਤੁਸੀਂ ਦੇਖਦੇ ਹੋ ਸਾਰਿਆਂ ਨੂੰ ਹੈ ਨਾ, ਕਿ ਉਹਦੇ ਪਿੱਛੇ ਜਿਹੜਾ ਇੱਕ ਹਰ ਔਰਤ ਦੇ ਅੰਦਰ ਇੱਕ ਬੱਚਾ ਹੁੰਦਾ, ਹਰ ਔਰਤ ਦੇ ਅੰਦਰ ਇੱਕ ਯੂਨੋ ਇੱਕ ਬਹੁਤ ਇਨੋਸੈਂਟ ਜਿਹਾ ਕਿਰਦਾਰ ਹੁੰਦਾ, ਅਸੀਂ ਜ਼ਰੂਰ ਜਾਣਨਾ ਚਾਹਾਂਗੇ ਡੋਲੀ ਜੀ ਕਿਵੇਂ ਨੇ, ਕਿ ਤੁਹਾਨੂੰ ਕਿਤੇ ਨਾ ਕਿਤੇ ਖਲਦੀ ਹੈ ਇਹ ਚੀਜ਼ ਕਿ ਲੋਕ ਮੈਨੂੰ ਉਸ ਤਰ੍ਹਾਂ ਸਮਝ ਹੀ ਨਹੀਂ ਪਾ ਰਹੇ ਨੇ ਜਾਂ ਮੈਨੂੰ ਸਮਝਣਾ ਚਾਹ ਹੀ ਨਹੀਂ ਰਹੇ ਨੇ। ਇਹ ਫੀਲ ਹੁੰਦਾ ਜਦੋਂ ਮੈਂ ਸਟੇਜ 'ਤੇ ਪ੍ਰੋਪਰਲੀ ਪ੍ਰੋਫੈਸ਼ਨਲੀ ਆਰਟਿਸਟ ਬਣ ਕੇ ਅਤੇ ਸਟੇਜ 'ਤੇ ਬੈਠੀ ਹਾਂ, ਉਹ ਮਾਮਾ ਦੇ ਟਾਈਮ ਤੋਂ ਸ਼ੁਰੂ ਹੋ ਗਈ ਸਾਂ, ਮਾਮਾ ਦੇ ਹੁੰਦਿਆਂ ਹੀ, ਪਰ ਜੇ ਮੈਂ ਇਕੱਲੀ ਪਰਫੋਰਮ ਕਰਦੀ ਸਾਂ ਨਾ, ਤਾਂ ਲੋਕਾਂ ਦੀ ਫਸਟ ਮੇਰੇ ਵਾਸਤੇ ਜਿਹੜੀ ਐਕਸਪੈਕਟੇਸ਼ਨ ਹੁੰਦੀ ਸੀ ਨਾ, ਕਿ ਮੈਂ ਮਾਮਾ ਦੇ ਗੀਤ ਗਾਵਾਂ, ਕਿਉਂਕਿ ਉਹ ਟੋਨ ਜਿਹੜੀ ਹੈ ਮਾਂ ਵੱਲੋਂ ਮਿਲੀ ਹੈ ਨੈਚੁਰਲੀ। ਅਤੇ ਜਦੋਂ ਮੈਂ ਗਾਣਾ ਸ਼ੁਰੂ ਕਰਨਾ ਤਾਂ ਲੋਕਾਂ ਨੇ ਮੈਨੂੰ ਐਨਾਲਾਈਜ਼ ਕਰਨਾ ਕਿ ਇਹ ਸੁਰਿੰਦਰ ਦੀ ਬੇਟੀ ਹੈ, ਅਤੇ ਸੁਰਿੰਦਰ ਜਿਸ ਤਰ੍ਹਾਂ ਗਾਏਗੀ ਕਿ ਨਹੀਂ ਗਾਏਗੀ, ਯੂਨੋ ਪਹਿਲੀ ਤਾਂ ਤੁਹਾਡਾ ਇਹੋ ਹੀ ਹੋ ਜਾਂਦਾ ਹੈ ਐਗਜ਼ਾਮ, ਜਿਵੇਂ ਤੁਸੀਂ ਇੱਕ ਇਮਤਿਹਾਨ ਦੇ ਉੱਤੇ ਉਤਰੇ ਹੋ। ਫਿਰ ਜੇ ਮੈਂ ਗਾਉਣ ਲੱਗੀ ਹਾਂ ਕੋਈ ਆਪਣੀ ਚੋਇਸ ਦਾ ਗਾਣਾ, ਅਤੇ ਉਹਨਾਂ ਨੇ ਨਹੀਂ ਸੁਣਿਆ ਹੋਇਆ, ਆਡੀਅੰਸ ਨੇ ਨਹੀਂ ਸੁਣਿਆ, ਮੇਰੀ ਆਪਣੀ ਕ੍ਰੀਏਟਿਵਿਟੀ ਹੈ, ਅਤੇ ਉਹਨਾਂ ਨੇ ਕਹਿਣਾ ਨੇ ਇਹ ਨਹੀਂ ਉਹ ਗਾਣਾ ਸੁਣਾ ਜਿਹੜਾ ਮਾਂ ਨੇ ਗਾਇਆ। ਸੋ ਉਹਦੇ 'ਤੇ ਆ ਕੇ ਮੈਂ ਕਈ ਵਾਰੀ ਇਹ ਫੀਲ ਕਰਦੀ ਸਾਂ ਕਿ ਮੇਰੀ ਆਪਣੀ ਚੀਜ਼ਾਂ ਮੈਂ ਕਦੋਂ ਸੁਣਾ ਪਾਵਾਂ ਜੀ। ਹਾਲੇ ਤਾਂ ਮੈਂ ਜਿੱਥੇ ਬੈਠੀ ਹਾਂ ਮੈਨੂੰ ਮਾਂ ਦੇ ਗਾਣੇ ਹੀ ਗਾਣ ਨੂੰ ਸਾਰੇ ਕਹਿੰਦੇ ਨੇ, ਅਤੇ ਮੈਂ ਆਪਣੀਆਂ ਚੀਜ਼ਾਂ ਕਦੋਂ ਸੁਣਾਵਾਂਗੀ? ਬਿਲਕੁਲ, ਯੂਨੋ। ਅਤੇ ਫਿਰ ਮੈਨੂੰ ਕਰਨ ਸਾਹਿਬ ਨੇ ਸਿਰਫ ਇਨਕਰੇਜ ਕੀਤਾ ਕਿ ਤੂੰ ਆਪਣੀਆਂ ਚੀਜ਼ਾਂ ਆਪਣੇ ਐਲਬਮਸ ਦੇ ਵਿੱਚ ਪਾ ਔਰ ਪੁੱਟ ਇਟ ਔਨ ਯੂਟਿਊਬ, ਲੋਕ ਸੁਣਨਗੇ ਜੀ। ਔਰ ਫਿਰ ਉਹ ਸੁਣਿਆ ਲੋਕਾਂ ਨੇ। ਮੈਮ ਅੱਛਾ ਲੱਗਦਾ ਜਦੋਂ ਤੁਹਾਡਾ ਨਾਮ ਇੱਕ ਲੈਜੈਂਡ ਦੇ ਨਾਲ ਜੁੜਿਆ ਹੈ ਕਿ ਮਾਂ ਦੇ ਨਾਲ, ਪ੍ਰਾਊਡ ਆਫ ਇਟ। ਬਟ ਦੂਜੇ ਪਾਸੇ ਇੱਕ ਹਿਊਮਨ ਬੀਇੰਗ ਤੌਰ ਤੇ ਦੁੱਖ ਵੀ ਤਾਂ ਲੱਗਦਾ ਹੋਵੇਗਾ। ਇੱਕ ਆਪਣਾ ਹਰ ਇੰਡੀਵਿਜੂਅਲ ਦੀ ਇੱਕ ਆਪਣੀ ਹੋਂਦ ਹੁੰਦੀ ਜੀ, ਯੂਨੋ ਹਰ ਇੱਕ ਆਪਣੀ ਹੋਂਦ ਨੂੰ ਦਿਖਾਉਣਾ ਚਾਹੁੰਦਾ ਹੈ, ਔਰ ਖਾਸ ਕਰ ਜਦੋਂ ਤੁਸੀਂ ਇਸ ਪ੍ਰੋਫੈਸ਼ਨ ਵਿੱਚ ਹੋ ਜੀ, ਕਿ ਜਿੱਥੇ ਤੁਸੀਂ ਇੱਕ ਰੱਬ ਤੋਂ ਇੱਕ ਕਰਿਸ਼ਮੈਟਿਕ ਪਾਵਰ ਲੈ ਕੇ ਆਏ ਹੋ, ਕਿ ਤੁਸੀਂ ਇਕੱਲੇ ਸਟੇਜ 'ਤੇ ਬੈਠੇ ਹੋ, ਹਜ਼ਾਰਾਂ ਲੋਕ ਤੁਹਾਡੇ ਸਾਹਮਣੇ ਬੈਠੇ ਤੁਹਾਨੂੰ ਸੁਣ ਰਹੇ ਨੇ ਜੀ, ਤੇ ਤੁਹਾਡਾ ਦਿਲ ਕਰਦਾ ਨਾ ਕਿ ਤੁਹਾਡੀ ਚੀਜ਼ ਨੂੰ ਸੁਣਨ, ਰਾਈਟ, ਯੂਨੋ ਰਾਈਟ। ਫਿਰ ਤੁਸੀਂ ਕਾਪੀ ਕਰਦੇ ਰਹੇ, ਆਮ ਆਰਟਿਸਟ ਅੱਜ ਕੱਲ੍ਹ ਕਾਪੀ ਕਰਕੇ ਗਾ ਰਹੇ ਨੇ। ਹਾਂਜੀ, ਜੇ ਸਾਰੇ ਇੰਡੀਅਨ ਆਈਡਲ ਅਤੇ ਜ਼ੀ ਵੋਇਸ ਆਫ ਇੰਡੀਆ ਅਤੇ ਵਟ ਐਵਰ ਚੈਨਲਸ ਜਿੰਨੀਆਂ ਵੀ ਹੈਗੀਆਂ ਨੇ, ਉਹਨਾਂ ਦੇ ਜਿੰਨੇ ਕੰਪੀਟੀਸ਼ਨ ਨੇ, ਉੱਥੇ ਬੱਚੇ ਆਪਣੀ ਚੀਜ਼ ਥੋੜ੍ਹੀ ਗਾ ਰਹੇ ਨੇ ਜੀ। ਉਹ ਤਾਂ ਲਤਾ ਜੀ ਨੂੰ ਸੁਣ ਕੇ ਗਾ ਰਹੇ ਨੇ, ਕੋਈ ਆਸ਼ਾ ਜੀ ਨੂੰ ਸੁਣ ਕੇ ਗਾ ਰਹੇ, ਆਸ਼ਾ ਜੀ ਦੀ ਰਿਕਾਰਡਿੰਗ ਗਾ ਰਹੇ ਨੇ, ਕੋਈ ਰਫੀ ਗਾ ਰਹੇ ਨੇ, ਕੋਈ ਕਿਸ਼ੋਰ ਗਾ ਰਹੇ ਨੇ, ਕੋਈ ਮੁਕੇਸ਼ ਗਾ ਰਹੇ, ਆਪਣੀ ਤਾਂ ਨਾ ਕੁਛ ਵੀ ਹੈਗੀ ਜੀ। ਆਪਣੀ ਇੰਡੀਵਿਜੁਅਲਿਟੀ ਉਦੋਂ ਹੀ ਬਣਦੀ ਹੈ ਜਦੋਂ ਕਲਾਕਾਰ ਆਪਣੀ ਕ੍ਰੀਏਸ਼ਨ ਕਰੇ। ਸੋ ਜੇ ਤੁਸੀਂ ਕਾਪੀ ਕਰਕੇ ਗਾ ਲਿਆ ਤਾਂ ਕੀ ਗੱਲ ਹੈ, ਯੂਨੋ ਰਾਈਟ। ਬਟ ਜਿਹੜੇ ਅੱਜ ਕੱਲ੍ਹ ਬੱਚੇ ਆ ਰਹੇ ਨੇ ਉਹ ਸਿੱਖ ਕੇ ਆ ਰਹੇ ਨੇ। ਹਾਂਜੀ, ਇੰਡੀਅਨ ਆਈਡਲ ਦੇ ਵਿੱਚ ਮੈਂ ਦੇਖਦੀ ਹਾਂ ਕਿ ਬੱਚੇ ਜਿਹੜੇ ਸਿੱਖ ਕੇ ਆ ਰਹੇ ਨੇ ਉਹ ਝੱਟ ਪਤਾ ਲੱਗਦਾ ਜੀ ਕਿ ਉਹਨਾਂ ਦੇ ਗਲੇ ਦੇ ਵਿੱਚ ਜਿਹੜੀਆਂ ਨੁਐਂਸਿਸ ਹੁੰਦੀਆਂ ਨੇ, ਬਰੀਕੀਆਂ ਹੁੰਦੀਆਂ ਨੇ, ਮੁਰਕੀਆਂ ਹੁੰਦੀਆਂ ਨੇ, ਉਹ ਪਤਾ ਲੱਗ ਜਾਂਦਾ। ਸਿੱਖੇ ਹੋਏ ਬੱਚੇ ਝੱਟ ਪਤਾ ਲੱਗਦੇ ਨੇ, ਜਿਹੜੇ ਸਿਰਫ ਐਵੇਂ ਰੱਟ ਕੇ ਆਏ ਨੇ ਉਹ ਫਿਰ ਤੁਹਾਨੂੰ ਪਤਾ ਉਹਨਾਂ ਦੀ ਕੋਈ ਯਾਦ ਨਹੀਂ ਰਹਿੰਦੀ ਜੀ। ਅੱਜ ਕੱਲ੍ਹ ਜਿਹੜੇ ਨਵੇਂ ਆਰਟਿਸਟ ਨੇ ਉਹਨਾਂ ਦੇ ਗੀਤ ਸੁਣਦੇ ਹਾਂ ਅਸੀਂ, ਯੂਟਿਊਬ 'ਤੇ ਸੁਣੀਦਾ ਹੈ, ਸਟੇਜ 'ਤੇ ਵੀ ਕਈ ਵਾਰੀ ਸੁਣੀਦਾ, ਪਰ ਉਹ ਗਾਣਾ ਘਰ ਆ ਕੇ ਭੁੱਲ ਹੀ ਜਾਂਦਾ। ਇਹ ਕੀ ਕੀ ਸੀ ਰੌਲਾ ਰੌਲਾ ਜਿਹਾ ਸੀ, ਬਹੁਤਾ ਮਿਊਜ਼ਿਕ ਸੀ, ਗੱਲ ਕੁਛ ਸਮਝ ਹੀ ਨਹੀਂ ਸੀ ਆ ਰਹੀ, ਘਰ ਆ ਕੇ ਉਹਦੇ ਵਰਡਸ ਵੀ ਨਹੀਂ ਯਾਦ ਆਉਂਦੇ, ਤੇ ਉਹ ਫਿਰ ਕੀ ਹੋਇਆ, ਉਹਦਾ ਤਾਂ ਕੋਈ ਫਾਇਦਾ ਉਹਨਾਂ ਨੂੰ ਹੋਇਆ। ਬਿਲਕੁਲ, ਉਹ ਤਾਂ ਤੁਸੀਂ ਉਸ ਸਟੇਜ 'ਤੇ ਜਾ ਕੇ ਤੁਸੀਂ 5-10 ਲੱਖ ਰੁਪਈਆ ਜਾ ਕੇ ਕਮਾ ਲਿਆ, ਦੈਟਸ ਇਟ, ਰਾਈਟ, ਦੈਟਸ ਨੋਟ ਆਲ ਇਨ ਲਾਈਫ। ਬਟ ਜਿੱਦਾਂ ਤੁਹਾਨੂੰ ਕਹਿੰਦੇ ਸੀ, ਮੈਂ ਸਮਝਦੀ ਹਾਂ ਕਿ ਮਾਂ ਨੂੰ ਤੁਸੀਂ ਹੀ ਗਾਇਆ,
ਕਿਉਂਕਿ ਅਸੀਂ ਰਿਐਲਿਟੀ ਸ਼ੋਅਜ਼ ਦੀ ਵੀ ਗੱਲ ਕਰੀਏ ਉਹਨਾਂ ਦੇ ਗਾਣੇ ਬੜੇ ਘੱਟ ਫੜਦੇ ਨੇ ਪਰ ਹਾਂ ਰਿਐਲਿਟੀ ਸ਼ੋਅ ਕੋਈ ਨਹੀਂ ਏਦਾਂ ਦਾ ਹੁੰਦਾ ਜਿੱਥੇ ਉਹਨਾਂ ਦੇ ਗਾਣਿਆਂ ਤੇ ਪਰਫਾਰਮੈਂਸ ਨਹੀਂ ਹੁੰਦੀ ਹੈ ਨਾ ਤੇ ਜਿੱਦਾਂ ਅਸੀਂ ਕਾਪੀ ਕਰਨ ਦੀ ਗੱਲ ਕਰ ਰਹੇ ਹਾਂ ਕਿਉਂਕਿ ਮੈਨੂੰ ਨਹੀਂ ਲੱਗਦਾ ਉਹਨਾਂ ਕੋਈ ਕਾਪੀ ਵੀ ਨਹੀਂ ਕਰ ਪਾਇਆ ਇਹ ਬਹੁਤ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ ਮੈਂ ਇਸ ਪ੍ਰੋਫੈਸ਼ਨ ਵਿੱਚ ਆਈ ਇਸੇ ਕਰਕੇ ਸਰ ਕਿ ਮੈਂ ਕਿਸੇ ਨੂੰ ਸੁਣਿਆ ਕਿ ਉਹ ਮਾਂ ਦੇ ਗਾਣੇ ਨੂੰ ਬਿਲਕੁਲ ਪੱਠਾ ਬਿਠਾ ਦਿੱਤਾ ਉਹ ਉਸ ਤਰ੍ਹਾਂ ਗਾ ਹੀ ਨਹੀਂ ਸੀ ਰਿਹਾ ਜੋ ਮਮਾ ਹਰਕਤਾਂ ਲੈਂਦੀ ਮਮਾ ਦੀ ਇੱਕ ਨੈਚੁਰਲ ਹਰਕਤ ਗਲੇ ਦੇ ਵਿੱਚ ਰੱਬ ਨੇ ਦਿੱਤੀ ਸੀ ਉਸ ਤਰ੍ਹਾਂ ਦੀ ਸਾਰਿਆਂ ਕੋਲ ਨਹੀਂ ਆ ਸਕਦੀ ਬਟ ਜਦੋਂ ਤੁਸੀਂ ਕਾਪੀ ਕਰਦੇ ਹੋ ਕਿਸੇ ਨੂੰ ਤੇ ਤੁਸੀਂ ਕੋਸ਼ਿਸ਼ ਕਰਦੇ ਹੋ ਹਰਕਤਾਂ ਨੂੰ ਕਾਪੀ ਕਰੋ ਫੋਲੋ ਕਰੋ ਤੇ ਜੇ ਤੁਸੀਂ ਉਹਨੂੰ ਖਰਾਬ ਕਰਕੇ ਗਾਓ ਤੇ ਫਿਰ ਬੜਾ ਦੁੱਖ ਲੱਗਦਾ ਸੀ ਮੈਨੂੰ ਮੈਂ ਕਿਹਾ ਮੈਂ ਪੰਗਾ ਲਿਆ ਫਿਰ ਮੈਂ ਪੰਗਾ ਲੈ ਲਿਆ ਤੇ ਜਦੋਂ ਤੁਸੀਂ ਕਿਹਾ ਵੀ ਸਾਰੇ ਕਹਿੰਦੇ ਸੀਗੇ ਵੀ ਮੰਮਾ ਦੇ ਗਾਣੇ ਗਾਓ ਮੰਮਾ ਜਦੋਂ ਤੁਹਾਡੇ ਗਾਣੇ ਕੁਝ ਫੇਵਰੇਟਸ ਹੋਣਗੇ ਕਹਿੰਦੇ ਹੋਣਗੇ ਵੀ ਮੈਨੂੰ ਤੇਰਾ ਗਾਣਾ ਬੜਾ ਪਸੰਦ ਹੈ ਮੈਂ ਜਦੋਂ ਇਬਾਦਤਾਂ ਐਲਬਮ ਕੀਤਾ ਉਹ ਸਾਰਾ ਸੂਫੀ ਕਲਾਮ ਸੀ ਬਾਬਾ ਬੁੱਲੇ ਸ਼ਾਹ ਐਂਡ ਸ਼ਾਹ ਹੁਸੈਨ ਤੇ ਉਹਦੇ ਵਿੱਚ ਮੈਂ ਸੂਫੀਆਨਾ ਕਲਾਮ ਲਿਖਦੇ ਗਾਉਂਦੇ ਗਾਉਂਦੇ ਮੇਰੇ ਦਿਲ ਦੇ ਵਿੱਚ ਕੁਝ ਫੀਲਿੰਗ ਆਈ ਤੇ ਮੈਂ ਇੱਕ ਸੂਫੀਆਨਾ ਕਲਾਮ ਲਿਖਿਆ ਤੇ ਮੈਂ ਮਾਮਾ ਨੂੰ ਸੁਣਾਇਆ ਜਾ ਕੇ ਤੇ ਐਲਬਮ ਜਦੋਂ ਤਿਆਰ ਹੋ ਗਈ ਨਾ ਤੇ ਪਹਿਲਾਂ ਸੁਣਿਆ ਉਹਨੇ ਕਹਿੰਦੀ ਐਲਬਮ ਰੱਖ ਜਾ ਉਹਦੇ ਵਿੱਚ ਮਿਊਜ਼ਿਕ ਦੇ ਵਿੱਚ ਪਾ ਜਾ ਮਿਊਜ਼ਿਕ ਸਿਸਟਮ ਵਿੱਚ ਤੇ ਮੈਂ ਪਾ ਕੇ ਤੇ ਅਗਲੇ ਘਰ ਆ ਗਈ ਅਗਲੇ ਦਿਨ ਮੈਂ ਮਾਮਾ ਨੂੰ ਜਦੋਂ ਮਿਲਣ ਗਈ ਹਾਂ ਤੇ ਮੈਨੂੰ ਬੁਲਾ ਕੇ ਤੇ ਮੇਰੇ ਮੱਥੇ ਤੇ ਕਿਸ ਕੀਤਾ ਜੀ ਪਾਰੀ ਮਿਹਨਤ ਕੀਤੀ ਔਰ ਫਿਰ ਕਹਿੰਦੀ ਹੈ ਇਹ ਇਹ ਤੂੰ ਕਿਹੜੇ ਵੇਲੇ ਲਿਖਿਆ ਮੈਂ ਕਿਹਾ ਨਾ ਇੱਕ ਵਿੱਚ ਮੈਂ ਸੁਫੀਆਨਾ ਲਿਖਿਆ ਮਾਮਾ ਤੇ ਕਹਿੰਦੀ ਇਹ ਤੂੰ ਕਿਹੜੇ ਵੇਲੇ ਲਿਖਿਆ ਤੇ ਫਿਰ ਅੱਖਾਂ ਦੇ ਵਿੱਚ ਇਸ ਤਰ੍ਹਾਂ ਨਮ ਜਿਹੀਆਂ ਅੱਖਾਂ ਕਰਕੇ ਕਹਿੰਦੀ ਇਹ ਤੈਨੂੰ ਤੇਰੇ ਪਿਓ ਦੀ ਮੱਸ ਇਹ ਤੈਨੂੰ ਪਿਓ ਕੋਲੋਂ ਗਿਫਟ ਮਿਲਿਆ ਕਿਦਾਰ ਜੀ ਲਿਖਦੇ ਸਨ ਬੜੇ ਅੱਛੇ ਗੀਤ ਲਿਖਦੇ ਹੁੰਦੇ ਸਨ ਤੇ ਸੂਫੀਆਨਾ ਕਲਾਮ ਦੇ ਵਿੱਚ ਤੇ ਉਹਦੇ 'ਚ ਇੱਕ ਨਾਗਾ ਸੀ ਬਾਬਾ ਬੁੱਲੇ ਸ਼ਾਹ ਦਾ ਕਲਾਮ ਅੰਤ ਖਾਕ ਵਿੱਚ ਰਲਣਾ ਹੈ ਅੰਤ ਖਾਕ ਵਿੱਚ ਰਲਣਾ ਹੈ ਅੱਛਾ ਉਹ ਕਹਿੰਦੀ ਮੇਰੇ ਸਾਰੀ ਰਾਤ ਮੇਰੇ ਕੰਨਾਂ ਵਿੱਚ ਵੱਜਦਾ ਰਿਹਾ ਮੈਂ ਕਿਹਾ ਤੁਹਾਨੂੰ ਇਹੀ ਮਾਮਾ ਲੱਭਿਆ ਸੀ ਅੰਤ ਖਾਕ ਵਿੱਚ ਰਲਣਾ ਜਸਟ ਮਾਮਾ ਦੇ ਜਾਣ ਤੋਂ ਇੱਕ ਦੋ ਸਾਲ ਪਹਿਲਾਂ ਦੀ ਗੱਲ ਤੇ ਮੈਂ ਕਿਹਾ ਮੇਰੇ ਕੋਲ ਗਲਤੀ ਹੋ ਗਈ ਕਿ ਮੈਂ ਤੁਹਾਨੂੰ ਇਹ ਐਲਬਮ ਦੇ ਦਿੰਦੀ ਹਾਂ ਤੁਸੀਂ ਇਹਦੇ 'ਤੇ ਹੀ ਅਟਕ ਗਏ ਹੋ ਤੁਸੀਂ ਕੋਈ ਬੈਟਰ ਚੀਜ਼ ਸੁਣੀ ਸੀ ਮਾਮਾ ਕਹਿੰਦੀ ਨਹੀਂ ਸੁਫੀਆਨਾ ਵਿੱਚ ਤੇ ਰੱਬ ਦਾ ਹੀ ਰੰਗ ਹੈਗਾ ਜੀ ਉਹਨੇ ਬਹੁਤ ਅੱਛੇ ਅੱਛੇ ਗਾਏ ਸਨ ਸੁਫੀਆਨਾ ਆਪ ਮੈਂ ਕਿਉਂ ਕਰ ਜਾਵਾਂ ਕਾਬੇ ਨੂੰ ਦਿਲ ਲੋਚੇ ਤਖ਼ਤ ਹਜ਼ਾਰੇ ਨੂੰ ਮਾਮਾ ਨੇ ਬੜੀਆਂ ਅੱਛੀਆਂ ਅੱਛੀਆਂ ਚੀਜ਼ਾਂ ਗਾਈਆਂ ਬਾਬਾ ਬੁੱਲੇ ਸ਼ਾਹ ਦੀਆਂ ਫਰੀਦ ਦੀਆਂ ਤੇ ਮੈਨੂੰ ਪਿਆਰ ਕੀਤਾ ਤੇ ਮੈਨੂੰ ਕਿਹਾ ਕਿ ਮੈਨੂੰ ਖੁਸ਼ੀ ਹੈ ਕਿ ਤੂੰ ਮੇਰੇ ਨਕਸ਼ੇ ਕਦਮ ਤੇ ਚੱਲ ਰਹੀ ਹੈ ਜੀ ਮੇਰੀ ਅਚੀਵਮੈਂਟ ਉਹੀ ਸੀ ਮੈਮ ਇੱਕ ਸ਼ੁਰੂਆਤ ਉਹਨਾਂ ਨੇ ਕੀਤੀ ਜਦੋਂ ਇੰਡਸਟਰੀ ਦੇ ਵਿੱਚ ਫਿਰ ਦਹਾਕੇ ਅੰਡਾਏ ਫਿਰ ਤੁਸੀਂ ਕੀਤੀ ਫਿਰ ਦਹਾਕੇ ਅੰਡਾਏ ਉਹਨਾਂ ਨੇ ਵੀ ਤੁਹਾਨੂੰ ਇੱਕ ਇੰਡਸਟਰੀ ਬਾਰੇ ਆਪਣੇ ਤਜਰਬੇ ਦੱਸੇ ਹੋਣਗੇ ਕਿੰਨਾ ਕੁ ਬਦਲਾਅ ਜਿਹੜਾ ਤੁਸੀਂ ਵੇਖਦੇ ਹੋ ਮਾਮਾ ਤੇ ਬਾਲੀਵੁੱਡ ਤੋਂ ਬੜੀ ਪਰੇਸ਼ਾਨ ਆਈ ਸੀ ਕਿਉਂ ਜਦੋਂ ਉਹ ਬਾਲੀਵੁੱਡ ਦੇ ਵਿੱਚ ਕਿਉਂਕਿ ਸ਼ਾਦੀ ਤੋਂ ਬਾਅਦ ਸਿੱਧਾ ਦਾਰਜੀ ਮਾਮਾ ਨੂੰ ਬੰਬੇ ਲੈ ਗਏ ਤੇ 35 ਫਿਲਮਾਂ ਵਿੱਚ ਉਹਨੇ ਗਾਇਆ ਔਰ ਉਹਨੂੰ ਉੱਥੋਂ ਦਾ ਮਾਹੌਲ ਚੰਗਾ ਹੀ ਨਹੀਂ ਲੱਗਾ ਉਹ ਕਹਿੰਦੀ ਗਾਣਾ ਅੱਜ ਰਿਕਾਰਡ ਕਰਦੇ ਨੇ ਪਤਾ ਨਹੀਂ ਕਦੋਂ ਫਿਲਮ ਰਿਲੀਜ਼ ਹੋਏਗੀ ਗਾਣਾ ਚੱਲੇਗਾ ਗਾਣਾ ਲੋਕਾਂ ਨੂੰ ਪਸੰਦ ਆਏਗਾ ਕਿ ਨਹੀਂ ਉਹਦਾ ਜੀ ਕਰਦਾ ਸੀ ਉਹ ਗਾਏ ਤੇ ਸਾਹਮਣੇ ਆਡੀਅੰਸ ਬੈਠੀ ਹੋਏ ਤੇ ਉੱਤੇ ਐਨਥਰੋਲਿੰਗ ਤਾਲੀਆਂ ਵੱਜਣ ਤੇ ਨਾ ਇੱਕ ਅੰਦਰੋਂ ਠੰਡ ਪੈਂਦੀ ਹੈ ਉਹ ਕਹਿੰਦੀ ਮੈਂ ਇੱਕ ਕਮਰੇ 'ਚ ਡੱਕ ਕੇ ਨਹੀਂ ਗਾ ਸਕਦੀ ਬੰਬੇ ਛੱਡ ਆਈ ਆ ਕੇ ਤੇ ਜਦੋਂ ਉਹਨੇ ਖੁੱਲ੍ਹੇ ਗਾਣਾ ਸ਼ੁਰੂ ਕੀਤਾ ਉਹਦੀ ਤਸੱਲੀ ਇਹੀ ਹੋਈ ਸੀ ਕਿਉਂਕਿ ਜਦੋਂ ਬੰਬੇ ਤੋਂ ਛੱਡ ਕੇ ਆਈ ਤੇ ਮਾਮਾ ਬਿਮਾਰ ਹੋ ਗਈ ਸੀ ਉਹਨੂੰ ਅਪੈਂਡਿਸਾਈਟਿਸ ਹੋ ਗਿਆ ਸੀ ਬੰਬੇ ਦਾ ਕਲਾਈਮੇਟ ਸੂਟ ਨਹੀਂ ਸੀ ਕੀਤਾ ਤੇ ਸਾਰਿਆਂ ਮਿਊਜ਼ਿਕ ਡਾਇਰੈਕਟਰ ਲੋਕਾਂ ਕੋਲੋਂ ਕਈ ਪੈਸੇ ਲੈਣੇ ਦੇਣੇ ਸਨ ਉਹ ਕਿਸੇ ਨੇ ਕੋਈ ਪਰਵਾਹ ਹੀ ਨਹੀਂ ਕੀਤੀ ਉਹ ਸਭ ਕੁਝ ਛੱਡ ਕੇ ਆ ਗਈ ਅੱਛਾ ਕਿਸੇ ਕੋਲੋਂ ਨਹੀਂ ਮੰਗਿਆ ਕਿ ਤੁਸੀਂ ਮੇਰਾ ਦੇਣਾ ਹੈ ਜਾਂ ਵਟ ਐਵਰ ਜੀ ਸਭ ਛੱਡ ਕੇ ਆ ਗਈ ਸੀ ਤੇ ਉਹਨੇ ਇਹੋ ਹੀ ਮਨ ਦੇ ਵਿੱਚ ਠਾਣਿਆ ਕਿ ਮੈਂ ਪੰਜਾਬ ਦੀ ਮੇਰੀ ਪੈਦਾਇਸ਼ ਹੈ ਲਾਹੌਰ ਦੀ ਪੈਦਾਇਸ਼ ਹੈ ਮੇਰੇ ਵਿੱਚ ਪੰਜਾਬੀਅਤ ਵਸੀ ਹੋਈ ਹੈ ਮੈਨੂੰ ਲੋਕ ਗੀਤ ਚੰਗੇ ਲੱਗਦੇ ਨੇ ਤੇ ਦਾਰ ਜੀ ਨੇ ਫਿਰ ਮਾਮਾ ਨੂੰ ਲੋਕ ਗੀਤਾਂ ਦਾ ਭੰਡਾਰ ਖੋਲ ਦਿੱਤਾ ਤੇ ਗਾਓ ਐਂਡ ਹੀ ਡਿਡ ਐਮਏ ਪੰਜਾਬੀ ਫੋਰ ਮਾਮਾ ਸੇਖ ਅੱਛਾ ਆਪ ਹੋ ਗਏ ਸਨ ਐਮਏ ਸਾਈਕੋਲੋਜੀ ਪਰ ਉਹਨਾਂ ਨੇ ਐਮਏ ਪੰਜਾਬੀ ਕੀਤੀ ਮਾਮਾ ਦੀ ਖਾਤਰ ਔਰ ਉਹਨੂੰ ਫਿਰ ਗੀਤ ਲਵ ਲਵ ਕੇ ਦਿੱਤੇ ਉਹਨੂੰ ਇਹੋ ਹੀ ਤਜਰਬਾ ਸੀ ਕਿ ਬਾਲੀਵੁੱਡ ਇੰਡਸਟਰੀ ਜਿਹੜੀ ਹੈ ਉਹ ਦੈਟ ਇਜ਼ ਨੋਟ ਫੋਰ ਮੀ ਜੀ ਮੈਂ ਇੱਕ ਖੁੱਲ੍ਹਾ ਗਾਉਣ ਵਾਲੀ ਹਾਂ ਸੋ ਉੱਤੇ ਬੈਡ ਐਕਸਪੀਰੀਅੰਸਿਸ ਬੜੇ ਹੋਏ ਲੱਕੀਲੀ ਜਿਹੜੇ ਅੱਜ ਕੱਲ੍ਹ ਦੇ ਸੁਣਦੇ ਹਾਂ ਐਕਸਪੀਰੀਅੰਸਿਸ ਨਵੀਆਂ ਕੁੜੀਆਂ ਜਾ ਕੇ ਐਕਟਰਸ ਬਣਨਾ ਚਾਹੁੰਦੀਆਂ ਨੇ ਤਾਂ ਉਹਨਾਂ ਨੂੰ ਕੀ ਕੁਛ ਕਾਸਟਿੰਗ ਕਾਊਚ 'ਤੇ ਰੱਬ ਜਾਣੇ ਕੀ ਕੁਛ ਬਕਵਾਸ ਸੁਣਨ ਨੂੰ ਮਿਲਦੀ ਹੈ ਉਹ ਨਹੀਂ ਫੇਸ ਕਰਨੀ ਪਈ ਕਿਉਂਕਿ ਦਾਰਜੀ ਹੁੰਦੇ ਸਨ ਨਾਲ ਜੀ ਅਤੇ ਇੱਕ ਸੇਫ ਮਾਹੌਲ ਸੀ ਔਰ ਸਾਰੇ ਜਿੰਨੇ ਗ੍ਰੇਟ ਆਰਟਿਸਟ ਸਨ ਰਾਈਟ ਫਰੋਮ
दिलीप कुमार, राज कपूर एंड यू नो एस लेवल दे आर्टिस्ट, वो इन्हों के दोस्त सन जी। सो वो माहौल उन्होंने वास्ते बड़ा अच्छा सी, दार जी वास्ते बड़ा अच्छा सी। दार जी के दोस्त सन बड़े उत्थे, रमेश सहगल होंगे सन एक प्रोड्यूसर, बट माँ को तसली नहीं सी हो रही, ਉਹਨੂੰ ਉਹ ਐਟੀਟਿਊਡ ਨਹੀਂ ਸੀ ਚੰਗਾ ਲੱਗਦਾ ਲੋਕਾਂ ਦਾ, ਕਿ ਮਤਲਬ ਹੁੰਦਾ ਨਾ ਤੁਹਾਨੂੰ ਆਰਟਿਸਟ ਪਰਫੋਰਮ ਕਰਦਾ ਅਤੇ ਉਹਦੇ ਵਾਸਤੇ ਉਹਨੂੰ ਜੋ ਵੀ ਫੀਸ ਮਿਲਦੀ ਹੈ ਉਹ ਲੈ ਕੇ ਅਤੇ ਇੱਕ ਉਹਨੂੰ ਖੁਸ਼ੀ ਹਾਸਿਲ ਹੁੰਦੀ ਕਿ ਮੈਂ ਕੁਛ ਕੰਮ ਕੀਤਾ। ਹੁਣ ਉੱਥੇ ਕਹਿੰਦੇ ਜੀ 6 ਮਹੀਨਿਆਂ ਬਾਅਦ ਜਦੋਂ ਫਿਲਮ ਰਿਲੀਜ਼ ਹੋਏਗੀ ਤੁਹਾਨੂੰ ਪੇਮੈਂਟ ਉਦੋਂ ਮਿਲੇਗੀ, ਅਤੇ ਹਾਲੇ ਸਾਡੇ ਕੋਲ ਹੈ ਨਹੀਂ ਕੁਛ ਵੀ, ਅਤੇ ਜਦੋਂ ਚੱਲੇਗਾ ਗਾਣਾ ਉਦੋਂ ਤੁਹਾਨੂੰ ਉਹਦੀ ਪਾਪੂਲੈਰਿਟੀ ਮਿਲੇਗੀ ਔਰ ਫਿਰ ਉਹਦਾ ਪਰਸੈਂਟੇਜ ਮਿਲੇਗਾ। ਰਵਜਾ ਨੇ ਕੀ ਕੁਛ ਹੁੰਦਾ ਸੀ, ਉਹ ਮਾਮਾ ਨੂੰ ਬਿਲਕੁਲ ਨਹੀਂ ਪਸੰਦ ਆਇਆ, ਤੇ ਉਹੀ ਫਿਰ ਮੇਰੀ ਵੀ ਨੇਚਰ ਉਹੀ ਹੋ ਗਈ ਕਿ ਆਪਣਾ ਕੰਮ ਕਰਨਾ ਤੇ ਆਪਣੇ ਹੱਕ ਨਾਲ ਕਰਨਾ, ਆਪਣੀ ਪੂਰੀ ਦਮ ਨਾਲ ਕਰਨਾ ਜੀ। ਆਪਣਾ ਪ੍ਰੋਫੈਸ਼ਨ ਦਾ ਕੰਮ ਕਰੋ, ਦਮ ਕੇ ਫੀਸ ਲਓ ਔਰ ਦਮ ਕੇ ਕੰਮ ਕਰੋ। ਯੂ ਹੈਵ ਟੂ ਪ੍ਰੂਵ ਯੋਰ ਯੂ ਨੋ ਸੈਲਫ। ਜੇ ਤੁਸੀਂ ਕਹੋ ਕਿ ਨਹੀਂ ਮੈਂ ਤੇ ਐਵੇਂ ਕਲਾਕਾਰ ਹਾਂ ਤੇ ਮੈਨੂੰ ਮੈਂ ਸਟੇਜ ਤੇ ਜੇ ਚੜਾਂ ਤੇ ਮੈਨੂੰ 15 ਲੱਖ ਰੁਪਈਆ ਮੇਰੀ ਫੀਸ ਹੈ, ਉਹ ਤੇ ਗੱਲ ਨਹੀਂ ਨਾ ਬਣਦੀ। ਤੁਸੀਂ ਜੋ ਕੰਮ ਕਰ ਰਹੇ ਹੋ ਹੱਕ ਦੀ ਕਮਾਈ, ਰਾਈਟ, ਹੱਕ ਦੀ ਕਮਾਈ ਦਾ। ਤੇ ਤੁਹਾਨੂੰ ਕਿਤੇ ਨਾ ਕਿਤੇ ਅੱਜ, ਕਿਉਂਕਿ ਪੰਜਾਬੀ ਸਿਨੇਮਾ ਦੇ ਵਿੱਚ ਅਸੀਂ ਜੇ ਗੱਲ ਕਰੀਏ ਪ੍ਰੋਫੈਸ਼ਨਲਿਜ਼ਮ ਦੀ ਘਾਟ ਦੀ, ਇਹ ਸਭ ਦੀ ਸ਼ਿਕਾਇਤ ਹੈ, ਸਭ ਦੀ ਸ਼ਿਕਾਇਤ। ਫਿਰ ਜੇ ਤੁਸੀਂ ਇੰਨੇ ਜ਼ਿਆਦਾ ਹੈ ਨਾ ਆਪਣੀ ਇੱਕ ਲੀਕ ਤੇ ਤੁਰਨ ਵਾਲੇ ਹੋ ਸ਼ੁਰੂ ਤੋਂ ਹੀ, ਹੈ ਨਾ, ਆਪਣੀ ਜ਼ਿੱਦ ਤੇ ਕੰਮ ਕਰਨ ਵਾਲੇ ਹੋ, ਆਪਣੀ ਖੁਸ਼ੀ ਲਈ ਕੰਮ ਕਰਨ ਵਾਲੇ ਹੋ, ਸੱਭਿਆਚਾਰ ਨੂੰ ਪਰੋਸਣ ਵਾਲੇ, ਬਿਲਕੁਲ, ਫਿਰ ਤਾਂ ਤੁਹਾਨੂੰ ਅੱਜ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਜ਼ਿਆਦਾ ਫੇਸ ਕਰਨਾ ਪੈਂਦਾ ਹੋਏਗਾ। ਮੈਮ ਫੇਸ ਕਰਨਾ ਪੈਂਦਾ, ਬਟ ਮੈਂ ਆਈ ਐਮ ਅ ਫਾਈਟਰ। ਮੈਂ ਉਹਨੂੰ ਇਸ ਤਰ੍ਹਾਂ ਹੀ ਉਹਨਾਂ ਨੂੰ ਪੂਰੀ ਤਰ੍ਹਾਂ ਸਮਝਾ ਕੇ ਜੀ ਤਦੇ ਹੀ ਛੱਡਦੀ ਨਹੀਂ ਮੈਂ, ਕਿਉਂਕਿ ਇੱਕ ਤਾਂ ਮੈਂ ਫੌਜੀ ਦੀ ਬੀਵੀ ਬਣ ਗਈ, ਇੱਕ ਦਾਰਜੀ ਮਾਮਾ ਨੂੰ ਦੇਖਿਆ ਸੀ ਕਿ ਆਪਣੇ ਅਸੂਲ ਤੇ ਚੱਲਣਾ ਜੀ। ਮਤਲਬ ਇੱਕ ਹੁੰਦਾ ਨਾ ਯੂ ਸੈਲ ਯੋਰ ਸੈਲਫ, ਯੂ ਨੋ, ਉਹ ਸੈਲ ਕਰਨ ਦੀ ਲੋੜ ਨਹੀਂ ਪਈ ਕਿ ਜੇ ਹੁੰਦਾ ਕਿ ਮੇਰੇ ਕੋਲ ਕੁਛ ਨਹੀਂ ਹੈ, ਬੈਕਅਪ ਮੇਰੀ ਕੋਈ ਵੀ ਨਹੀਂ ਹੈ ਜੀ, ਮੈਨੂੰ ਸਪੋਰਟ ਕਰਨ ਵਾਲਾ ਕੋਈ ਨਹੀਂ ਹੈ ਤੇ ਮੈਂ ਆਪਣੇ ਪਰਿਵਾਰ ਨੂੰ ਚਲਾਉਣਾ ਹੈ ਜੀ, ਦੇਖ ਲਓ ਇਹੋ ਜਿਹੀ ਕੋਈ ਗੱਲ ਹੁੰਦੀ ਤੇ ਤਾਂ ਸ਼ਾਇਦ ਮੈਂ ਗਿਵ ਅਪ ਕਰ ਦਿੰਦੀ, ਪਰ ਮੈਨੂੰ ਵਾਹਿਗੁਰੂ ਦੀ ਮਿਹਰ ਕਿ ਇਹ ਨਹੀਂ ਕਰਨਾ ਪਿਆ। ਮੈਨੂੰ ਸਪੋਰਟ ਮਿਲੀ ਅੱਛੀ ਤਰ੍ਹਾਂ ਮਿਲੀ, ਪਹਿਲਾਂ ਮਾਂ ਪਿਓ ਕੋਲੋਂ ਫਿਰ ਹਸਬੈਂਡ ਕੋਲੋਂ, ਤੇ ਮੈਨੂੰ ਇਸ ਵਾਸਤੇ ਨਹੀਂ ਲੜਾਈ ਕਰਨੀ ਪਈ। ਬਟ ਕੁੜੀਆਂ ਜਿਹੜੀਆਂ ਨਵੀਆਂ ਆਉਂਦੀਆਂ ਨੇ, ਕਈ ਲੋਕ ਪ੍ਰੋਫੈਸ਼ਨ ਦੇ ਵਿੱਚ ਜਾਣਾ ਚਾਹੁੰਦੀਆਂ ਨੇ ਪਰ ਬੈਕਅਪ ਨਹੀਂ ਹੁੰਦਾ ਜੀ, ਤੇ ਫਿਰ ਉਹ ਦੇ ਗੋ ਜਿਸ ਤਰ੍ਹਾਂ ਡਿਮਾਂਡ ਹੁੰਦੀ ਹੈ ਉਸ ਤਰ੍ਹਾਂ ਦੀ ਡਿਮਾਂਡ ਦੇ ਵਿੱਚ ਆਪਣਾ ਕਰੀਅਰ ਸ਼ੁਰੂ ਕਰਦੀਆਂ ਨੇ, ਰਾਈਟ। ਉਹ ਫਿਰ ਕਈ ਵਾਰੀ ਗਲਤ ਹੋ ਜਾਂਦਾ ਨਾ, ਫਿਰ ਮਿਸਯੂਜ਼ ਹੋ ਜਾਂਦਾ ਹੈ, ਵਾਇਲੇਸ਼ਨ ਹੋ ਜਾਂਦੀ ਹੈ। ਕੁੜੀਆਂ ਦੀ ਟ੍ਰੈਜਡੀ ਹੈ ਕਿ ਕੁੜੀਆਂ ਬੜੀ ਜਲਦੀ ਐਕਸਪਲੋਇਟ ਹੋ ਜਾਂਦੀਆਂ ਜੀ, ਤੇ ਉਹਨਾਂ ਦੀ ਜ਼ਰੂਰਤ ਦੇ ਬੇਸਿਸ ਦੇ ਉੱਤੇ ਕਈ ਲੋਕ ਐਕਸਪਲੋਇਟ ਕਰਦੇ ਨੇ, ਫਿਰ ਉਹ ਬੁਰੀ ਗੱਲ ਹੈ ਨਾ, ਰਾਈਟ। ਸੋ ਮੈਮ ਜਿੱਦਾਂ ਤੁਸੀਂ, ਅਸੀਂ ਸਾਰੇ ਤੁਹਾਨੂੰ ਦੇਖਦੇ ਹਾਂ, ਹੈ ਨਾ, ਇੱਕ ਅੱਛਾ ਹਮਸਫ਼ਰ ਹੋਣਾ ਜ਼ਿੰਦਗੀ ਦੀ ਬਲੈਸਿੰਗ ਹੈ, ਅੱਛੇ ਪੇਰੈਂਟਸ ਦਾ ਹੋਣਾ ਵੀ ਇੱਕ ਬਲੈਸਿੰਗ ਹੈ, ਰੱਬ ਦੀ ਇਬਾਦਤ ਹੈ, ਹੈ ਨਾ। ਬਟ ਜਦੋਂ ਤੁਸੀਂ ਇੰਡੀਵਿਜੁਅਲੀ ਆਪਣੇ ਆਪ ਬਾਰੇ ਸੋਚਦੇ ਹੋ, ਕੀ ਡੋਲੀ ਜੀ ਨੇ ਵੀ ਇੱਕ ਵਿਮਨ ਹੋਣ ਦੇ ਖਾਤਰ ਆਪਣੇ ਕੋਈ ਸੁਪਨੇ ਜਾਂ ਖੁਸ਼ੀਆਂ ਨੂੰ ਕਦੀ ਦੱਬਿਆ ਹੈ ਜਾਂ ਨੱਪਿਆ ਹੈ, ਜਾਂ ਮਤਲਬ ਆਪਣੇ ਅੰਦਰ ਹੀ ਰੱਖ ਲਿਆ? ਕਈ ਵਾਰੀ ਐਸੀ ਸਿਚੁਏਸ਼ਨ ਆਉਂਦੀ ਹੈ ਕਿ ਯੂ ਵਾਂਟ ਟੂ ਡੂ ਸਮਥਿੰਗ, ਜੋ ਤੁਹਾਡੇ ਅੰਦਰੋਂ ਤੁਹਾਡੀ ਇੱਛਾ ਹੁੰਦੀ, ਤੁਸੀਂ ਉਹ ਕਰਨਾ ਚਾਹੁੰਦੇ ਹੋ, ਪਰ ਉਹਨੂੰ ਕੋਈ ਨਾ ਕੋਈ ਸਨੱਬ ਕਰ ਦਿੰਦਾ, ਨਹੀਂ ਇਹ ਨਹੀਂ, ਇਹ ਠੀਕ ਨਹੀਂ ਹੈ, ਤੁਸੀਂ ਇਹ ਛੱਡ ਦਿਓ, ਜਾਂ ਤੁਸੀਂ ਜੋ ਤੁਸੀਂ ਕਰਨਾ ਚਾਹੁੰਦੇ ਹੋ ਉਹ ਸਾਡੇ ਲਾਇਕ ਨਹੀਂ ਹੈ, ਤੇ ਉਦੋਂ ਤੁਹਾਨੂੰ ਦੱਬਣਾ ਪੈਂਦਾ ਆਪਣੀ ਫੀਲਿੰਗਸ ਨੂੰ ਜੀ। ਕਿਉਂਕਿ ਕਈ ਵਾਰੀ ਹੁੰਦਾ ਹੈ ਘਰ ਦੇ ਵਿੱਚ ਵੀ, ਰਿਸ਼ਤੇਦਾਰੀਆਂ ਦੇ ਵਿੱਚ ਵੀ ਕੋਈ ਤੁਹਾਨੂੰ ਸਨੱਬ ਕਰ ਦਿੰਦਾ ਜੀ, ਕਿ ਨਹੀਂ ਇਹ ਪ੍ਰੋਫੈਸ਼ਨ ਜਿਹੜਾ ਹੈ, ਸ਼ੁਰੂ ਦੇ ਵਿੱਚ ਜਦੋਂ ਮੈਂ ਪ੍ਰੋਫੈਸ਼ਨ ਸ਼ੁਰੂ ਕੀਤਾ, ਹੋਈਆਂ ਗੱਲਾਂ ਰਿਸ਼ਤੇਦਾਰੀਆਂ ਵਿੱਚੋਂ ਗੱਲਾਂ ਹੋਈਆਂ ਕਿ ਇਸ ਪ੍ਰੋਫੈਸ਼ਨ ਵਿੱਚ ਕਿਉਂ ਜਾਣਾ ਜੀ, ਤੇ ਕਦੋਂ ਸਾਹਿਬ ਨੇ ਮੈਨੂੰ ਸਪੋਰਟ ਕੀਤਾ। ਜਦੋਂ ਤੁਹਾਨੂੰ ਸਪੋਰਟ ਮਿਲ ਜਾਏ ਨਾ ਇੱਕ ਰਾਈਟ ਥੋਟ ਦੀ ਜੀ, ਤੇ ਉਦੋਂ ਬੰਦਾ ਵੈਸੇ ਹੀ ਸ਼ੇਅਰ ਹੋ ਜਾਂਦਾ, ਯੂ ਨੋ, ਬਿਲਕੁਲ ਸਹੀ ਗੱਲ ਹੈ। ਕੋਈ ਤੁਹਾਨੂੰ ਇੱਕ ਤਗੜਾ ਬੈਕਅਪ ਮਿਲਣਾ ਚਾਹੀਦਾ, ਰਾਈਟ। ਜੇ ਤਾਂ ਇਹ ਕਹਿੰਦੇ ਕਿ ਨਹੀਂ ਨਹੀਂ ਜੋ ਕਹਿ ਰਹੇ ਨੇ ਛੱਡ ਪਣਾ ਕੀ ਕਰਨਾ, ਵੀ ਹੈਵ ਇਨਫ, ਨੋ ਪ੍ਰੋਬਲਮ, ਐਸੇ ਕਹਿ ਦਿੰਦੇ ਤੇ ਫਿਰ ਸ਼ਾਇਦ ਮੈਂ ਕਦੀ ਜਾਂਦੀ ਨਾ ਇਸ ਪ੍ਰੋਫੈਸ਼ਨ ਵਿੱਚ। ਨਹੀਂ, ਬਿਲਕੁਲ ਸਹੀ ਗੱਲ ਹੈ, ਔਰ ਮੈਨੂੰ ਲੱਗਦਾ ਕਿ ਇਹ ਆਪਣੇ ਆਪ ਦੇ ਵਿੱਚ, ਮੈਂ ਪਹਿਲਾਂ ਵੀ ਕਿਹਾ ਕਿ ਪਰਮਾਤਮਾ ਹੀ ਮਿਹਰਬਾਨ ਹੁੰਦਾ ਜਦੋਂ ਅੱਛੇ ਮਾਂ-ਬਾਪ ਤੋਂ ਬਾਅਦ ਤੁਸੀਂ ਐਦਾਂ ਦੇ ਘਰ 'ਚ ਜਾਂਦੇ ਜਿੱਥੇ ਹਮਸਫ਼ਰ ਵੀ ਤੁਹਾਨੂੰ, ਜਦੋਂ ਕੁੜੀਆਂ ਦੇ ਵਿਆਹ ਕਰੀਦੇ ਨੇ ਉਦੋਂ ਪਹਿਲੀ ਗੱਲ ਇਹੋ ਹੀ ਹੁੰਦੀ ਹੈ ਕਿ ਤੁਹਾਡੀ ਹਸਬੈਂਡ ਐਂਡ ਵਾਈਫ ਜਿਨ੍ਹਾਂ ਨੇ ਬਣਨਾ ਹੈ ਉਹਨਾਂ ਦੇ ਵਿੱਚ ਤਾਲਮੇਲ ਹੋਣਾ ਚਾਹੀਦਾ ਜੀ। ਯੂ ਨੋ, ਇਟਸ ਨੋਟ ਨੈਸੈਸਰੀ ਕਿ ਤੁਸੀਂ ਜੀ ਅੱਜ ਕੱਲ੍ਹ ਕਹਿੰਦੇ ਨੇ ਲਵ ਮੈਰਿਜਿਸ ਬੜੀਆਂ ਬਹੁਤ ਜ਼ਿਆਦਾ ਚੱਲ ਗਈਆਂ ਨੇ, ਅਤੇ ਅਰੇਂਜ ਮੈਰਿਜਿਸ ਬਹੁਤ ਘੱਟ ਹੁੰਦੀਆਂ ਨੇ, ਕਿਉਂਕਿ ਅਰੇਂਜ ਮੈਰਿਜ ਪੇਰੈਂਟਸ ਨੇ
ਚੁਣਿਆ ਹੁੰਦਾ ਤੇ ਉਹ ਬਣੇ ਨਾ ਬਣੇ ਗੱਲ ਤੇ ਉਹਨਾਂ ਤੇ ਇਲਜ਼ਾਮ ਆ ਜਾਂਦਾ ਕਿ ਤੁਸੀਂ ਲੱਭ ਕੇ ਦਿੱਤਾ ਸੀ ਨਾ ਤਾਂ ਹੀ ਨਹੀਂ ਚੱਲਿਆ ਤੇ ਜੇ ਲਵ ਮੈਰਿਜ ਹੈ ਕਮ ਸੇ ਕਮ ਇਲਜ਼ਾਮ ਤੇ ਨਹੀਂ ਨਾ ਆਏਗਾ ਪੇਰੈਂਟਸ ਨੂੰ ਆਪਸ ਵਿੱਚ ਖੁਸ਼ ਰਹਿਣ ਮਤਲਬ ਪੁਆਇੰਟ ਇਹ ਹੋਇਆ ਕਿ ਦੇ ਆਲਵੇਸ ਸੇ ਮੈਰਿਜਸ ਆਰ ਮੇਡ ਇਨ ਹੈਵਨ ਜੀ ਤੇ ਵੈਨ ਦੇ ਆਰ ਮੇਡ ਇਨ ਹੈਵਨ ਦੇ ਹੈਵ ਟੂ ਬੀ ਗੁੱਡ ਸਵਰਗ ਨਾਲੋਂ ਹੋਰ ਵਧੀਆ ਚੀਜ਼ ਕਿਹੜੀ ਹੋਣੀ ਪਰ ਮੈਮ ਮੈਂ ਉਹੀ ਗੱਲ ਕਰਨ ਲੱਗੀ ਸੀ ਕਿ ਅੱਜ ਕੱਲ੍ਹ ਕੁੜੀਆਂ ਦਾ ਬੇਬਾਕ ਹੋਣਾ ਜਾਂ ਕੁੜੀਆਂ ਦਾ ਆਪਣੀ ਇੱਛਾਵਾਂ ਨੂੰ ਜ਼ਾਹਿਰ ਕਰਨਾ ਸਮਾਜ ਕਿੰਨਾ ਵੀ ਬਦਲ ਗਿਆ ਸਭ ਤੋਂ ਪਹਿਲੇ ਉਹਦੇ ਤੇ ਥੱਬਾ ਲਗਾਉਂਦਾ ਕਿਉਂਕਿ ਜੱਜ ਕਰਨ ਵਾਲਾ ਸਭ ਤੋਂ ਪਹਿਲਾਂ ਕੁੜੀ ਦੀ ਕਰੈਕਟਰ ਅਸੈਸੀਨੇਸ਼ਨ ਕਰਦਾ ਬਿਲਕੁਲ ਸੈਕਿੰਡਲੀ ਮੈਰਿਜਸ ਇੰਨੀਆਂ ਜ਼ਿਆਦਾ ਟੁੱਟ ਰਹੀਆਂ ਨੇ ਸਿਰਫ ਇੱਕ ਮੇਲ ਈਗੋ ਦੇ ਚੱਲਦੇ ਕਿ ਕੁੜੀ ਹੀ ਗਲਤ ਹੈ ਜਾਂ ਕੁੜੀ ਇਕੁਅਲ ਪਾਵਰ ਨਹੀਂ ਰੱਖਦੀ ਜਾਂ ਕੁੜੀ ਆਪਣੀ ਮਰਜ਼ੀ ਦੀ ਜ਼ਿੰਦਗੀ ਕਿਉਂ ਜਿਉਣਾ ਚਾਹੁੰਦੀ ਆ ਆਸ ਪਾਸ ਦੇ ਸਮਾਜ ਦੇ ਜੇਕਰ ਗੱਲ ਕਰੀਏ ਤੇ ਤੁਸੀਂ ਇਸ ਨਜ਼ਰੀਏ ਨੂੰ ਕਿਸ ਤਰ੍ਹਾਂ ਤੁਹਾਡਾ ਕੀ ਨਜ਼ਰੀਆ ਗੱਲ ਹੈ ਵੇ ਇੱਕ ਮਾਇਨੀ ਜਿਸ ਤਰ੍ਹਾਂ ਜ਼ਮਾਨਾ ਬਦਲ ਰਿਹਾ ਹੈ ਚੇਂਜ ਇਜ਼ ਦਾ ਸਪਾਈਸ ਆਫ ਲਾਈਫ ਚੇਂਜ ਹੋਣਾ ਚਾਹੀਦਾ ਤੁਹਾਡੇ ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਕਿ ਪੜ੍ਹਾਈ ਬੜੀ ਲਾਜ਼ਮੀ ਹੈ ਜੀ ਆਪਣੇ ਦਿਮਾਗ ਨੂੰ ਇੱਕ ਐਸਾ ਟਾਈਮ ਦੇ ਵਿੱਚ ਤੁਸੀਂ ਰੱਖੋ ਕਿ ਵਟ ਐਵਰ ਇਜ਼ ਹੈਪਨਿੰਗ ਇਨ ਦਾ ਵਰਲਡ ਦੁਨੀਆਂ ਵਿੱਚ ਕੀ ਹੋ ਰਿਹਾ ਤੁਸੀਂ ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ ਬਿਲਕੁਲ ਤੁਹਾਡੀ ਪੇਸ਼ੈਂਸ ਖਤਮ ਹੁੰਦੀ ਜਾ ਰਹੀ ਹੈ ਜਦੋਂ ਵਿਆਹ ਟੁੱਟਦੇ ਨੇ ਨਾ ਰੀਜ਼ਨ ਇੱਕ ਬੰਦੇ ਦੀ ਗਲਤੀ ਨਹੀਂ ਹੁੰਦੀ ਬਿਲਕੁਲ ਉਹ ਦੋਨੋਂ ਪਾਸਿਆਂ ਦੀ ਗਲਤੀ ਹੁੰਦੀ ਇੱਕ ਟੋਲਰੇਟ ਨਹੀਂ ਕਰਦਾ ਇੱਕ ਗਲਤੀਆਂ ਤੇ ਗਲਤੀਆਂ ਕਰੀ ਜਾਂਦਾ ਜੀ ਸੋ ਜੋ ਗਲਤੀਆਂ ਨੂੰ ਦੂਸਰਾ ਬੰਦਾ ਸੁਧਾਰਨ ਦੀ ਕੋਸ਼ਿਸ਼ ਕਰੇ ਇਨ ਅ ਨਾਈਸ ਵੇ ਇਨ ਅ ਪੋਜ਼ਿਟਿਵ ਵੇ ਕਿ ਤੂੰ ਗਲਤੀ ਕੀਤੀ ਹੈ ਤੇ ਇਹ ਤੇਰੀ ਗਲਤੀ ਹੈ ਤੇ ਯੂ ਸ਼ੁਡਨਟ ਹੈਵ ਡਨ ਦਿਸ ਯੂ ਨੋ ਜਿਸ ਤਰ੍ਹਾਂ ਸਮਝਾਈਦਾ ਇੱਕ ਦੂਸਰੇ ਵਾਸਤੇ ਨਾ ਬੱਚੇ ਬਣਨਾ ਪੈਂਦਾ ਜੀ ਯੂ ਨੋ ਕਦੀ ਕਦੀ ਇੱਕ ਬੰਦਾ ਤੇ ਕਦੀ ਦੂਸਰਾ ਬੰਦਾ ਯੂ ਨੋ ਜੋ ਕੁੜੀਆਂ ਚਾਹੁੰਦੀਆਂ ਨੇ ਕਿ ਯੂ ਨੋ ਮੇਰਾ ਹਸਬੈਂਡ ਮੇਰੇ ਵਾਸਤੇ ਯੂ ਸ਼ੁਡ ਬੀ ਡੋਟਿੰਗ ਔਨ ਮੀ ਬਸ ਉਹ ਮੇਰੇ ਤੇ ਡੁੱਲਦਾ ਹੀ ਰਹੇ ਹਰ ਵੇਲੇ ਮੇਰੀ ਡਿਮਾਂਡ ਸਾਰ ਨੂੰ ਪੂਰੀ ਕਰਦਾ ਹਸਬੈਂਡ ਦੀ ਕੀ ਰਿਕੁਆਇਰਮੈਂਟ ਉਹ ਕਿਸੇ ਨੇ ਨਹੀਂ ਪੁੱਛਣਾ ਉਹ ਵੀ ਤੇ ਚਾਹੁੰਦਾ ਹੈ ਕਿ ਮੇਰੀ ਵਾਈਫ ਸ਼ੁਡ ਡੋਟ ਔਨ ਮੀ ਮੇਰੀ ਵਾਈਫ ਉਹੀ ਗੱਲਾਂ ਕਰੇ ਜਿਹੜੀ ਮੈਂ ਚਾਹੁੰਦਾ ਹਾਂ ਜੀ ਉੱਥੇ ਤਕਰਾਰ ਹੋ ਜਾਂਦਾ ਜਿਹੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਪੜ੍ਹ ਲਿਖ ਜਾਂਦੀਆਂ ਨੇ ਉਹ ਸਮਝਦੀਆਂ ਨੇ ਕਿ ਅਸੀਂ ਬਹੁਤ ਕੁਛ ਹੋ ਗਏ ਅਸੀਂ ਕੁਛ ਵੀ ਕਰ ਸਕਦੇ ਹਾਂ ਡੋਮੀਨੈਂਸ ਤੇ ਟੋਲਰੈਂਸ ਬਿਲਕੁਲ ਖਤਮ ਹੋ ਗਈ ਨਿੱਕੀ ਜਿਹੀ ਗੱਲ ਤੇ ਝਗੜੇ ਹੋ ਜਾਂਦੇ ਨੇ ਸੋ ਉਹ ਝਗੜੇ ਵਿਲ ਐਂਡ ਅਪ ਇਨ ਅ ਬ੍ਰੇਕ ਜੀ ਇਹ ਹੀ ਟ੍ਰੈਜਡੀ ਹੈ ਕਿ ਸਭ ਤੋਂ ਪਹਿਲਾਂ ਪੜ੍ਹਾਈ ਹੈ ਬਹੁਤ ਜ਼ਰੂਰੀ ਹੈ ਸਭ ਤੋਂ ਜ਼ਰੂਰੀ ਤੇ ਹੁਣ ਤੁਸੀਂ ਗਾਣੇ ਗੁਣੇ ਸੁਣਦੇ ਹੋ ਨਵੇਂ ਆਰਟਿਸਟ ਦੇ ਕੁੜੀਆਂ ਤੁਹਾਨੂੰ ਅੱਛੀਆਂ ਲੱਗਦੀਆਂ ਕਿਸੇ ਦੇ ਗੀਤ ਤੁਹਾਨੂੰ ਦਿਲ ਨੂੰ ਜੱਚਦੇ ਨੇ ਮੈਂ ਆਈ ਡੋਂਟ ਵਾਂਟ ਟੂ ਬੀ ਕ੍ਰਿਟੀਕਲ ਬਟ ਉਹ ਦਿਲ ਨੂੰ ਕੋਈ ਛੂੰਦਾ ਨਹੀਂ ਹੈ ਐਸਾ ਗਾਣਾ ਨਾ ਜਿਹੜਾ ਕਹਿ ਸਕੋ ਕਿ ਹਾਂ ਉਹਨੇ ਇਹ ਗਾਣਾ ਗਾਇਆ ਤੇ ਉਹ ਬੜਾ ਬੜਾ ਵਧੀਆ ਹੋਇਆ ਇੱਕ ਕੁੜੀ ਦਾ ਗਾਣਾ ਮੈਨੂੰ ਬਹੁਤ ਅੱਛਾ ਲੱਗਿਆ ਮੰਨਤ ਦਾ ਮੰਨਤ ਨੂੰ ਲੌਂਗ ਤੇ ਲਾਚੀ ਜੀ ਉਹ ਗਾਣੇ ਦੇ ਲਿਰਿਕਸ ਅੱਛੇ ਸਨ ਉਹ ਗਾਣਾ ਇੰਨਾ ਪਿਆਰਾ ਸੀ ਥੋੜਾ ਜਿਹਾ ਤੁਹਾਡੇ ਟੇਸਟ ਵਾਲਾ ਸੀ ਗਾਣਾ ਹਾਂਜੀ ਤੇ ਉਹਦੇ ਵਿੱਚ ਸੀ ਇੱਕ ਸਾਦਗੀ ਸੀ ਤੇ ਇੱਕ ਕੁੜੀ ਮੁਹੱਬਤ ਦੇ ਨਾਲ ਇੰਨਾ ਸੋਹਣੀ ਰੋਮਾਂਟਿਕ ਗਾਣਾ ਇਟਸ ਅ ਰੋਮਾਂਟਿਕ ਸੌਂਗ ਯੈਸ ਤੇ ਉਹਦੇ ਮੂੰਹ ਬੜਾ ਜੱਚਿਆ ਔਰ ਲਿਰਿਕਸ ਵੀ ਬੜੇ ਐਪਟ ਸਨ ਬੜੇ ਪ੍ਰੋਪਰ ਲਿਰਿਕਸ ਸਨ ਜੇ ਤੁਸੀਂ ਉਹ ਗਾਣੇ ਨੂੰ ਕੁਝ ਹੋਰ ਹੀ ਬਣਾ ਦਿਓ ਉਹਦੇ ਵਿੱਚ ਇੰਗਲਿਸ਼ ਵਰਡਸ ਪਾ ਕੇ ਰੈਪ ਪਾ ਦਿਓ ਤੇ ਉਸ ਗਾਣੇ ਦੀ ਬਿਊਟੀ ਖਤਮ ਹੋ ਜਾਂਦੀ ਸੋ ਇੱਕ ਸਿਲੈਕਸ਼ਨ ਆਫ ਲਿਰਿਕਸ ਬੜੇ ਜ਼ਰੂਰੀ ਹੈ ਜੀ ਇੱਕ ਜਿਹਨੇ ਮਿਊਜ਼ਿਕ ਉਹਦਾ ਬਣਾਇਆ ਕੰਪੋਜ਼ ਕੀਤਾ ਉਹ ਜੋ ਲਿਰਿਕਸ ਨੇ ਉਹ ਕੀ ਮੰਗਦੇ ਨੇ ਉਹਦੇ ਮੁਤਾਬਿਕ ਹੋਣਾ ਚਾਹੀਦਾ ਤੀਸਰਾ ਹੈ ਕਿ ਉਹਦੀ ਮਿਊਜ਼ਿਕੈਲਿਟੀ ਜਿਹੜੀ ਹੈ ਉਹਦੇ ਵਿੱਚ ਇੰਨਾ ਸ਼ੋਰ ਸ਼ਰਾਬਾ ਇੰਨਾ ਵੱਡਾ ਔਰ ਇੰਸਟਰੂਮੈਂਟੇਸ਼ਨ ਕੋਈ 20 ਮਿਊਜ਼ੀਸ਼ੀਅਨ ਢੋਲਕਾਂ ਤਬਲੇ ਵਜਾ ਰਹੇ ਨੇ ਯੂ ਨੋ ਰੌਲਾ ਜਿਹਾ ਪਾਇਆ ਹੋਇਆ ਤੇ ਗਾਣਾ ਤੇ ਮਾਰੀ ਜਾਂਦਾ ਨਾ ਬਿਲਕੁਲ ਤੇ ਗਾਣੇ ਦੇ ਤੇ ਮਾਮਾ ਕਹਿੰਦੀ ਹੁੰਦੀ ਸੀ ਗਾਣਾ ਜਿਹੜਾ ਗਾਣਾ ਹੁੰਦਾ ਉਹ ਇੱਕ ਇੱਕ ਬੋਲ ਰਾਈਟਰ ਦਾ ਲਿਖਿਆ ਹੋਇਆ ਤੁਸੀਂ ਆਪਣੀ ਫੀਲਿੰਗਸ ਦੇ ਨਾਲ ਪੇਸ਼ ਕਰਨਾ ਔਰ ਜੋ ਆਡੀਅੰਸ ਸੁਣ ਰਹੀ ਹੈ ਉਹਨੂੰ ਉਹ ਬੋਲ ਸਮਝ ਆਉਣੇ ਚਾਹੀਦੇ ਬਿਲਕੁਲ ਯੂ ਨੋ ਹੁਣ ਤੁਹਾਡੇ ਮਾਂ ਦੇ ਗਾਣੇ ਸਾਰੇ ਅਸੀਂ ਮਾਮਾ ਸ਼ੁਰੂ ਹੁੰਦੀ ਸੀ ਲੋਕੀ ਗਾਣੇ ਸ਼ੁਰੂ ਹੋ ਜਾਂਦੇ ਸਨ ਨਾਲ ਹੀ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਸੀ ਕਿਉਂਕਿ ਉਹ ਨਾਰਮਲ ਪੰਜਾਬੀ ਸੀ ਭਾਵੇਂ ਲਿਟਰੇਰੀ ਗਾਣੇ ਸਨ ਪਰ ਲੋਕਾਂ ਨੂੰ ਯਾਦ ਹੋ ਜਾਂਦੇ ਸੀ ਯਾਦ ਹੋ ਜਾਂਦੇ ਸੀ ਬਿਲਕੁਲ ਸਹੀ ਗੱਲ ਹੈ ਔਰ ਹੁਣ ਵੀ ਯਾਦ ਹੈ ਹੁਣ ਦੀ ਜਨਰੇਸ਼ਨ ਹੁਣ ਦੀ ਜਨਰੇਸ਼ਨ ਸਾਰੇ ਮਾਮਾ ਦੇ ਪੁਰਾਣੇ ਗਾਣੇ ਰੀਮਿਕਸ ਹੋ ਰਹੇ ਨੇ ਜੀ ਬਿਲਕੁਲ ਤੁਹਾਡੇ ਸੁਪਨੇ ਹੈ ਹੁਣ ਕੁਝ ਜਾਂ ਲਾਈਫ ਆਲ ਜੋ ਹੈ ਬਸ ਸੋਹਣੀ ਹੈ ਜਾਂ ਹਜੇ ਵੀ ਕੁਝ ਚਾਹਤਾਂ ਹੈਗੀਆਂ ਨੇ ਜੋ ਚਾਹੁੰਦੇ ਨੇ ਖੁਆਇਸ਼ਾਂ ਸੁਪਨੇ ਜੋ ਚਾਹੁੰਦੇ ਹੋ ਵੀ ਹਕੀਕਤ 'ਚ ਬਦਲਣ ਮੈਨੂੰ ਸਾਰੇ ਇਹੀ ਕਹਿੰਦੇ ਨੇ ਕਿ ਜੋ ਲੋਕ ਮਾਮਾ ਦੇ ਰੀਮਿਕਸਿਸ ਕਰ ਰਹੇ ਨੇ ਡੋਲੀ ਤੂੰ ਕਰ ਜੀ ਕਿਉਂਕਿ ਜੇ ਅਸੀਂ ਤੇਰੀ ਵਾਇਸ ਆਵਾਜ਼ ਦੇ ਵਿੱਚ ਮਾਮਾ ਦੇ ਗਾਣੇ ਸੁਣਾਂਗੇ ਜੀ ਤੇ ਸਾਨੂੰ ਅੱਛਾ ਲੱਗੇਗਾ ਸੋ ਦੇਖੋ ਵਾਹਿਗੁਰੂ ਨੇ ਚਾਹਿਆ ਤੇ ਮੇਰੀ ਬੇਟੀ ਗਾਉਂਦੀ ਹੁਣ ਮੇਰੀ ਗ੍ਰੈਂਡ ਡਾਟਰ ਵੀ ਗਾਉਂਦੀ ਹੈ ਹਾਂਜੀ ਸੋ
ਵੀ ਆਰ ਪਲੈਨਿੰਗ ਕਿ ਅਸੀਂ ਕੁਝ ਕਰਾਂਗੇ ਇਹੋ ਜਿਹਾ ਬਿਊਟੀਫੁਲ ਬਿਊਟੀਫੁਲ ਜ਼ਰੂਰ ਮੈਂ ਚਾਹਾਂਗੀ ਕਿ ਤੁਹਾਨੂੰ ਸਾਰਿਆਂ ਨੂੰ ਪਿਆਰ ਕਰਨ ਵਾਲੇ ਮੈਮ ਨੂੰ ਪਿਆਰ ਕਰਨ ਵਾਲਿਆਂ ਨੂੰ ਤੁਹਾਡੀ ਆਵਾਜ਼ ਦੇ ਵਿੱਚ ਉਹ ਗੀਤ ਰੀਮੇਕ ਹੋ ਕੇ ਸੁਣਨ ਨੂੰ ਮਿਲੇ ਸੋ ਮੈਂ ਜ਼ਰੂਰ ਚਾਹਾਂਗੀ ਤੁਹਾਡੀ ਜ਼ਿੰਦਗੀ ਦਾ ਜੋ ਐਕਚੁਅਲ ਸ਼ਕਤੀ ਮੰਤਰਾ ਹੈ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਜੋ ਹਮੇਸ਼ਾ ਹੌਸਲਾ ਅਤੇ ਹਿੰਮਤ ਦਿੰਦਾ ਹੈ ਇੱਕ ਮਾਂ ਨੂੰ ਇੱਕ ਵਾਈਫ ਨੂੰ ਇੱਕ ਡਾਕਟਰ ਨੂੰ ਇੱਕ ਆਰਟਿਸਟ ਨੂੰ ਇੱਕ ਔਰਤ ਨੂੰ ਜੋ ਤੁਹਾਨੂੰ ਕਹਿੰਦੇ ਆ ਕਿ ਪਾਵਰ ਦਿੰਦਾ ਹੈ ਨਾ ਸੋ ਸਾਡੀ ਆਡੀਅੰਸ ਨੂੰ ਤੁਸੀਂ ਜ਼ਰੂਰ ਆਪਣਾ ਜਿਹੜੀਆਂ ਤੁਹਾਡੀਆਂ ਫੀਲਿੰਗਸ ਨੇ ਸਾਂਝੀਆਂ ਕਰੋ ਤਾਂ ਕਿ ਉਹ ਵੀ ਆਪਣੀ ਜ਼ਿੰਦਗੀ 'ਚ ਖੁਸ਼ੀ ਨਾਲ ਅੱਗੇ ਵੱਧ ਸਕਣ ਇਹ ਔਰਤ ਵਾਸਤੇ ਕਿਉਂਕਿ ਰੱਬ ਨੇ ਔਰਤ ਨੂੰ ਬਣਾਇਆ ਹੀ ਇਸ ਤਰ੍ਹਾਂ ਦਾ ਕਿ ਉਹਨੂੰ ਲੋੜ ਪੈਂਦੀ ਹੈ ਸੁਸਾਇਟੀ ਇਸ ਤਰ੍ਹਾਂ ਸਾਡੀ ਬਣੀ ਹੋਈ ਹੈ ਖਾਸ ਕਰ ਇੰਡੀਅਨ ਸੁਸਾਇਟੀ ਇੰਝ ਬਣੀ ਹੋਈ ਹੈ ਕਿ ਔਰਤ ਨੂੰ ਹਮੇਸ਼ਾ ਇੱਕ ਬੰਦੇ ਦੀ ਸਪੋਰਟ ਚਾਹੀਦੀ ਜੀ ਇੱਕ ਬੇਟੀ ਜਿਹੜੀ ਉਹਨੂੰ ਪਿਓ ਦਾ ਸਹਾਰਾ ਭਰਾ ਦਾ ਸਹਾਰਾ ਚਾਹੀਦਾ ਜਦੋਂ ਉਹ ਮਾਪਿਓ ਦੇ ਘਰ ਜਦੋਂ ਉਹ ਵਿਆਹੀ ਜਾਂਦੀ ਹੈ ਤਾਂ ਉਹਨੂੰ ਆਪਣੇ ਹਸਬੈਂਡ ਦੀ ਆਪਣੇ ਬੱਚਿਆਂ ਦੀ ਸਪੋਰਟ ਚਾਹੀਦੀ ਹੁੰਦੀ ਫੋਰ ਹਰ ਪਰਸਨਲ ਸਿਕਿਉਰਿਟੀ ਨਹੀਂ ਸਿਰਫ ਪਰਸਨਲ ਸਿਕਿਉਰਿਟੀ ਵਾਸਤੇ ਨਹੀਂ ਕਿ ਤੁਹਾਨੂੰ ਕੋਈ ਤੁਹਾਨੂੰ ਐਵੇਂ ਸੜਕ 'ਤੇ ਜਾਂਦਾ ਜਾਂਦਾ ਮਾਰ ਜਾਏਗਾ ਇਹ ਨਹੀਂ ਗੱਲ ਜੀ ਇੱਕ ਮੈਂਟਲੀ ਤੁਸੀਂ ਸਿਕਿਉਰ ਫੀਲ ਕਰਨਾ ਚਾਹੁੰਦੇ ਕਿ ਆਈ ਐਮ ਪ੍ਰਾਊਡ ਕਿ ਮਾਈ ਹਸਬੈਂਡ ਲੁੱਕਸ ਆਫਟਰ ਮੀ ਮਾਈ ਸਨ ਫੋਲੋਜ਼ ਮੀ ਮੇਰਾ ਬੱਚਾ ਮੇਰੀ ਗੱਲ ਸੁਣਦਾ ਹੈ ਮੇਰੀ ਇੱਜ਼ਤ ਕਰਦਾ ਹੈ ਇਹ ਇਸ ਤੋਂ ਵੱਡੀ ਹੋਰ ਕੀ ਔਰਤ ਵਾਸਤੇ ਖੁਸ਼ੀ ਹੋ ਸਕਦੀ ਕਿਉਂਕਿ ਰੱਬ ਨੇ ਸਾਨੂੰ ਬਣਾਇਆ ਹੀ ਇਸ ਤਰ੍ਹਾਂ ਜੀ ਤੁਸੀਂ ਭਾਵੇਂ ਕਿੰਨੇ ਵੀ ਪਾਵਰਫੁੱਲ ਹੋ ਜਾਓ ਬੜੀਆਂ ਬੜੀਆਂ ਉੱਚੀਆਂ ਅਹੁਦਿਆਂ 'ਤੇ ਕੁੜੀਆਂ ਬੈਠੀਆਂ ਨੇ ਅੱਜ ਕੱਲ੍ਹ ਜੀ ਬਟ ਇਨ ਦਾ ਮਾਇੰਡ ਆਫ ਮਾਇੰਡ ਵੈਨ ਸ਼ੀ ਕਮਸ ਬੈਕ ਹੋਮ ਜਦੋਂ ਉਹ ਘਰ ਆਪਣੇ ਵਾਪਸ ਆਉਂਦੀ ਆਪਣੇ ਦਫ਼ਤਰੋਂ ਉਹਦਾ ਇਹੀ ਜੀ ਕਰਦਾ ਇੱਕ ਔਰਤ ਦਾ ਕਿ ਮੈਨੂੰ ਘਰੋਂ ਵੀ ਉਹੀ ਪਿਆਰ ਮੁਹੱਬਤ ਮਿਲੇ ਜਿਹੜਾ ਕਿ ਮੈਂ ਉਸੇ ਕੰਮ ਕਰਨੀ ਹੈ ਅਤੇ ਉੱਥੇ ਮਿਲੇ ਬਿਲਕੁਲ ਹੈ ਨਾ ਬਿਲਕੁਲ ਸਹੀ ਗੱਲ ਹੈ ਇਹਦੇ ਨਾਲ ਇੱਕ ਪਰਸਨਲ ਸੈਟਿਸਫੈਕਸ਼ਨ ਜਿਹੜੀ ਹੁੰਦੀ ਨਾ ਉਹ ਔਰਤ ਦੇ ਕੈਰੇਕਟਰ ਨੂੰ ਹੋਰ ਸਟਰੋਂਗ ਕਰਦੀ ਸ਼ੀ ਵਿਲ ਡੂ ਬੈਟਰ ਇਨ ਲਾਈਫ ਇਫ ਸ਼ੀ ਇਜ਼ ਵੈਲ ਪ੍ਰੋਟੈਕਟਡ ਸੋ ਮੈਂ ਤਾਂ ਕਹਿੰਦੀ ਹਾਂ ਔਰਤ ਦੀ ਹੀ ਗੱਲ ਨਾ ਕਰੀਏ ਬੰਦਿਆਂ ਦੀ ਗੱਲ ਵੀ ਕਰੀਏ ਕਿ ਬੰਦੋ ਤੁਸੀਂ ਔਰਤਾਂ ਨੂੰ ਇੰਨਾ ਪਿਆਰ ਕਰੋ ਕਿ ਔਰਤਾਂ ਤੁਹਾਨੂੰ ਕੁਛ ਕਰਕੇ ਦਿਖਾਉਣ ਔਰਤਾਂ ਵਿੱਚ ਬੜੀ ਸ਼ਮਤਾ ਹੈ ਇਸ ਜਿਹੜੀ ਔਰਤ ਹੈ ਨਾ ਉਹ ਪੇਸ਼ੈਂਸ ਦੀ ਤਾਂ ਦੇਵੀ ਮੰਨੀ ਜਾਂਦੀ ਹੈ ਕਿਉਂਕਿ ਸ਼ੀ ਗਿਵਸ ਬਰਥ ਟੂ ਅ ਚਾਈਲਡ ਇੱਕ ਨਵੀਂ ਪੈਦਾਇਸ਼ ਪੈਦਾ ਕਰਦੀ ਉਹ ਅਤੇ ਉਹ ਕਿੰਨੀ ਉਹਦੇ ਵਿੱਚ ਪੇਸ਼ੈਂਸ ਹੋਏਗੀ ਕਿੰਨੀ ਉਹਦੇ ਵਿੱਚ ਟੋਲਰੈਂਸ ਹੋਏਗੀ ਉਹਨੇ ਆਪਣੇ ਅੰਦਰ ਇੱਕ ਬਾਲੜੇ ਨੂੰ ਪਾਲਿਆ ਜਿਹੜਾ ਕਿੰਨੀ ਉਹਦੇ ਵਿੱਚ ਪੇਸ਼ੈਂਸ ਹੋਏਗੀ ਜੀ ਇਸ ਪੇਸ਼ੈਂਸ ਨੂੰ ਐਪਰੀਸ਼ੀਏਟ ਕਰਨਾ ਬੰਦਿਆਂ ਦਾ ਕੰਮ ਰਾਈਟ ਸੋ ਔਰਤਾਂ ਦਾ ਧਿਆਨ ਰੱਖੋ ਔਰਤਾਂ ਬੜੀ ਕੀਮਤੀ ਚੀਜ਼ ਹੈ ਬਿਲਕੁਲ ਬਿਲਕੁਲ ਸਹੀ ਗੱਲ ਹੈ ਤੇ ਸਾਡੇ ਲਈ ਤੁਸੀਂ ਤੇ ਤੁਹਾਡੀ ਆਵਾਜ਼ ਬੜੀ ਕੀਮਤੀ ਹੈ ਸੋ ਇੰਤਜ਼ਾਰ ਰਹੇਗਾ ਕਿ ਕਦੋਂ ਤੁਹਾਡੀ ਜ਼ੁਬਾਨ ਤੋਂ ਅਸੀਂ ਜਿਹੜੇ ਗਾਣੇ ਨੇ ਦੁਬਾਰਾ ਤੋਂ ਸੁਣਾਂਗੇ ਜ਼ਰੂਰ ਜ਼ਰੂਰ ਕੋਸ਼ਿਸ਼ ਕਰਾਂਗੀ ਹੁਣ ਮੇਰਾ ਬੜਾ ਜੀ ਕਰਦਾ ਹੈ ਕਿ ਇਹ ਗੀਤ ਮਾਂ ਦੇ ਗਾਏ ਗੀਤ ਕਦੀ ਵੀ ਖਤਮ ਨਾ ਹੋਣ ਸਾਨੂੰ ਸੁਣਾਓਗੇ ਇਹ ਰਿਕੁਐਸਟ ਹੈ ਤੁਹਾਨੂੰ ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ ਵਿੱਚ ਬਿਰਹੋਂ ਦੀ ਰੜਕ ਪਵੇ ਮਾਏ ਨੀ ਮਾਏ ਆਪਣੀ ਮੈਂ ਬਾਲੜੀ ਮੈਂ ਹਾਲੇ ਆਪ ਮਤਾਂ ਜੋਗੀ ਮਤ ਕਿਹੜਾ ਇਸ ਨੂੰ ਦਵੇ ਚੱਟ ਲੈ ਤਰੇਲ ਲੂਣੀ ਹਵਾ ਦੇ ਗੁਲਾਬ ਤੋਂ ਨੀ ਕਾਲਜੇ ਨੂੰ ਹੌਸਲਾ ਰਵੇ ਮਾਏ ਨੀ ਮਾਏ ਨੀ ਮਾਏ ਨੀ ਮਾਏ ਸ਼ਿਵ ਕੁਮਾਰ ਬਟਾਲਵੀ ਦਾ ਲਿਖਿਆ ਗੀਤ ਸੀ ਜ਼ਹਿਨ ਵਿੱਚ ਆ ਗਿਆ ਤੂੰ ਕਿਹਾ ਅਤੇ ਮਾਂ ਦੀ ਗੱਲ ਹੋ ਰਹੀ ਹੈ ਸੋ ਆਈ ਗੈਟ ਇਮੋਸ਼ਨਲ ਜਦੋਂ ਵੀ ਐਸੇ ਇਹੋ ਜਿਹੇ ਗਾਣੇ ਬੜਾ ਦਰਦ ਹੈ ਸ਼ਿਵ ਦੀ ਪੋਇਟਰੀ 'ਚ ਮੈਂ ਬਹੁਤ ਮੰਨਦੀ ਹਾਂ ਜੀ ਔਰ ਕਲਾਕਾਰ ਤਾਂ ਵੈਸੇ ਵੀ ਅੰਦਰੋਂ ਬੜੇ ਕੂਲੇ ਦਿਲ ਦੇ ਹੁੰਦੇ ਨੇ ਸੋ ਦਰਦ ਮੈਨੂੰ ਲੱਗਦਾ ਹੈ ਕਿ ਔਰਤ ਜਿੰਨਾ ਜ਼ਹਿਨ 'ਚ ਲੈ ਕੇ ਹੱਸਦੀ ਹੈ ਉੱਤੋਂ ਨਾ ਇਹ ਕੋਈ ਨਹੀਂ ਕਰ ਸਕਦਾ ਬਿਲਕੁਲ ਬਿਲਕੁਲ ਅੰਦਰ ਭਾਵੇਂ ਕਿੰਨੇ ਦੁੱਖ ਹੋਣ ਉਹ ਉਹਨਾਂ ਨੂੰ ਜਜ਼ਬ ਕਰ ਲੈਂਦੀ ਕਿਉਂਕਿ ਉਹ ਪੇਸ਼ੈਂਸ ਦੀ ਦੇਵੀ ਜੀ ਸੋ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਇਹ ਨਹੀਂ ਕਿ ਉਹਨੂੰ ਸਨੱਬ ਕਰਨਾ ਰਾਈਟ ਕਿ ਔਰਤ ਦਾ ਕਰੈਕਟਰ ਹੀ ਇਸ ਤਰ੍ਹਾਂ ਦਾ ਰੱਬ ਨੇ ਬਣਾਇਆ ਉਹ ਤਾਂ ਦੇਣ ਵਾਲੀ ਉਹਨੂੰ ਇੰਨਾ ਦਿਓ ਉਹ ਇੰਨਾ ਰਿਟਰਨ ਕਰਦੀ ਜੀ ਔਰਤ ਪਿਆਰ ਦੀ ਭੁੱਖੀ ਹੈ ਰਾਈਟ ਕਿਉਂਕਿ ਉਹ ਹੈ ਹੀ ਰੱਬ ਦੀ ਐਸੀ ਦੇਣ
ਜਿਹਨੂੰ ਉਹਨੇ ਬਣਾਇਆ ਹੀ ਹੈ ਸਿਰਫ ਮੁਹੱਬਤ ਵਾਸਤੇ ਜੀ। ਔਰਤ ਨੂੰ ਦੇਖ ਕੇ ਕੋਈ ਮੁਹੱਬਤ ਹੀ ਕਰਦਾ, ਇਹ ਨਹੀਂ ਕਹਿੰਦਾ ਕਿ ਕੋਈ ਦੁਤਕਾਰਦਾ ਨਹੀਂ ਹੈ। ਕੋਈ ਨਾ ਕੋਈ ਔਰਤ ਕਿਸੇ ਨਾ ਕਿਸੇ ਦੀ ਸਾਥਣ ਬਣਦੀ ਹੈ ਜ਼ਿੰਦਗੀ ਵਿੱਚ, ਅਤੇ ਉਹ ਤਾਂ ਸਿਰਫ ਮੁਹੱਬਤ ਵੰਡਣ ਵਾਸਤੇ ਆ ਜੰਮੀ ਜੀ। ਸੋ ਬਹੁਤ ਮੈਂ ਮੁੰਡਿਆਂ ਨੂੰ ਖਾਸ ਕਰ ਕਹਿੰਦੀ ਹਾਂ ਹਮੇਸ਼ਾ ਕਿ ਆਪਣੀਆਂ ਆਪਣੀ ਮਾਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੀ ਬੀਵੀ ਨੂੰ, ਆਪਣੀ ਬੇਟੀਆਂ ਨੂੰ ਰੱਜ ਕੇ ਪਿਆਰ ਦਿਓ, ਔਰ ਜੇ ਤੁਸੀਂ ਇੰਨਾ ਦਿਓਗੇ ਉਹ ਤੁਹਾਨੂੰ ਢੇਰ ਸਾਰਾ ਲੁਟਾਣਗੀਆਂ। ਬਿਲਕੁਲ ਸਹੀ ਗੱਲ ਹੈ। ਇੱਕ ਔਰਤ ਹੀ ਦੂਜੇ ਘਰ ਚ ਮੈਮ ਜਾਂਦੀ ਹੈ, ਔਰ ਕਿੰਨੇ ਸਭ ਨੂੰ ਹੀ ਉਹਨਾਂ ਦੀ ਪਸੰਦ ਦੇ ਹਿਸਾਬ ਦੇ ਨਾਲ ਜ਼ਿੰਦਗੀ ਕਿਸ ਤਰ੍ਹਾਂ ਚੇਂਜ ਕਰ ਲੈਂਦੀ ਹੈ ਜੀ। ਆਪਣੇ ਪੇਕਿਓ ਇਹਨੇ ਲਾਡ ਲਡਾ ਕੇ ਆਈ ਹੁੰਦੀ ਹੈ, ਇੱਥੇ ਆ ਕੇ ਉਹਨੂੰ ਕਿਸ ਤਰ੍ਹਾਂ ਦਾ ਵੀ ਵਾਤਾਵਰਨ ਮਿਲੇ ਉੱਥੇ ਐਡਜਸਟ ਕਰਨ ਦੀ ਕੋਸ਼ਿਸ਼ ਕਰਦੀ ਹੈ ਜੀ। ਫਿਰ ਉਹ ਨਵੇਂ ਬੱਚਿਆਂ ਨੂੰ ਪਾਲਦੀ ਹੈ, ਉਹਨਾਂ ਨੂੰ ਤਾਲੀਮ ਦਿੰਦੀ ਹੈ, ਉਹਨਾਂ ਨੂੰ ਸਿਖਾਉਂਦੀ ਹੈ। ਮੈਮ ਜ਼ਿੰਦਗੀ 'ਚ ਤੁਸੀਂ ਬਹੁਤ ਅੱਛੇ ਖੂਬਸੂਰਤ ਪਲਾਂ ਨੂੰ ਸੰਜੋਅ ਕੇ ਰੱਖਿਆ ਹੋਇਆ ਹੈ ਨਾ, ਚਾਹੇ ਉਹ ਮੰਮਾ ਨਾਲ ਹੋਣ, ਫਾਦਰ ਨਾਲ ਹੋਣ, ਹਸਬੈਂਡ ਨਾਲ ਹੋਣ, ਬੱਚਿਆਂ ਨਾਲ ਹੋਣ। ਕਿਤੇ ਨਾ ਕਿਤੇ ਕੋਈ ਸ਼ਿਕਾਇਤ, ਕੋਈ ਮਲਾਲ, ਕੋਈ ਕੋਈ ਦਿਲ ਦੇ ਵਿੱਚ ਰਹਿ ਗਿਆ ਹੈ ਜੋ ਅੱਜ ਮਿਸ ਕਰਦੇ ਹੋ, ਜਾਂ ਤੁਹਾਨੂੰ ਲੱਗਦਾ ਕਿ ਇਹ ਚੀਜ਼ ਮੇਰੀ ਲਾਈਫ ਦੀ ਜਿਹੜੀ ਹੈ ਵੀ ਮੇਰਾ ਮੇਰੇ ਲਈ ਬਹੁਤ ਦੁਖਾਂਤ ਹੈ? ਸ਼ੇਅਰ ਕਰਨਾ ਬੜਾ ਮੁਸ਼ਕਲ ਹੈ। ਮੇਰੇ ਤਿੰਨ ਬੱਚੇ ਨੇ, ਇੱਕ ਬੇਟੀ ਅਤੇ ਦੋ ਬੇਟੇ। ਜਿਹੜਾ ਸੁਨੈਣੀ ਤੋਂ ਛੋਟਾ ਮੇਰਾ ਬੇਟਾ ਹੈ ਨਾ, ਉਹ ਬਹੁਤ ਛੋਟਾ ਸੀ ਅਤੇ ਉਹ ਬਿਮਾਰ ਹੋ ਗਿਆ ਸੀ ਜੀ। ਅਤੇ ਉਹਦਾ ਟ੍ਰੀਟਮੈਂਟ ਬੜੀ ਜਗ੍ਹਾ ਅਸੀਂ ਬੜੀ ਜਗ੍ਹਾ ਕੋਸ਼ਿਸ਼ ਕਰਕੇ ਉਹਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਸੀ, ਬਟ ਮੇਰਾ ਮੈਂ ਉਹਨੂੰ ਬਾਹਰ ਵੀ ਲੈ ਗਈ, ਕੈਨੇਡਾ ਅਮੈਰੀਕਾ ਵੀ ਲੈ ਗਈ। ਉਦੋਂ ਜਦੋਂ ਉਹ ਬਿਮਾਰ ਹੋਇਆ ਉਦੋਂ ਇੰਡੀਆ ਦੇ ਵਿੱਚ ਉਸ ਬਿਮਾਰੀ ਵਾਸਤੇ ਇਲਾਜ ਨਹੀਂ ਸੀ। ਸੋ ਮੇਰਾ ਬੜਾ ਵੱਡਾ ਦੁਖਾਂਤ ਇਹ ਹੈ ਕਿ ਮੈਂ ਉਸ ਬੱਚੇ ਦਾ 100% ਜੋ ਮੇਰਾ ਦਿਲ ਕਰਦਾ ਸੀ ਕਿ ਮੈਂ ਉਹ ਕਰਾਂ, ਉਹ ਮੈਂ ਨਹੀਂ ਕਰ ਸਕੀ, ਕਿਉਂਕਿ ਉਹ ਹੀ ਸਟਿਲ ਇਨ ਵੀਲ ਚੇਅਰ। ਬਟ ਉਹ ਇੱਕ ਬੜਾ ਵੱਡਾ ਅਫਸਰ ਲੱਗ ਗਿਆ, ਬੜੀ ਵੱਡੀ ਕੰਪਨੀ ਦੇ ਵਿੱਚ, ਬੜੀ ਪੜ੍ਹਾਈ ਕੀਤੀ ਉਹਨੇ, ਬੜੀ ਮਿਹਨਤ ਕੀਤੀ ਆਪਣੇ ਆਪ ਨੂੰ ਸਮਝਾ ਕੇ ਕਿ ਮੈਂ ਇੱਕ ਵੀਲ ਚੇਅਰ 'ਤੇ ਹੈਗਾ ਅਤੇ ਮੈਂ ਆਮ ਲੋਕਾਂ ਜਿਸ ਤਰ੍ਹਾਂ ਨਹੀਂ ਹਾਂ, ਕਿਉਂਕਿ ਮੈਂ ਚੱਲ ਨਹੀਂ ਸਕਦਾ। ਬਟ ਇਹ ਮੇਰਾ ਦੁਖਾਂਤ ਹੈ ਕਿ ਰੱਬਾ ਇਹ ਕਿਉਂ ਕੀਤਾ, ਮੇਰੇ ਕੋਲੋਂ ਕੀ ਗਲਤੀ ਹੋਈ ਸੀ ਜੀ। ਇਹ ਦੁਖਾਂਤ ਜਿਹੜਾ ਆਈ ਕਾਂਟ ਅਨਡੂ ਇਟ। ਰਾਈਟ, ਸਿਰਫ ਇੰਨਾ ਹੈ ਕਿ ਉਸ ਬੱਚੇ ਦੇ ਨਾਲ ਮੇਰੀ ਖਾਸ ਇੱਕ ਸਾਂਝ ਹੈ ਜੀ, ਐਂਡ ਆਈ ਕਾਂਟ ਡੂ ਵਿਦਆਊਟ ਟਾਕਿੰਗ ਟੂ ਹਿਮ ਐਵਰੀ ਡੇ। ਉਹ ਦਿੱਲੀ ਹੁੰਦਾ, ਗੁੜਗਾਓਂ ਹੁੰਦਾ, ਅਤੇ ਉਹ ਬਹੁਤ ਹੀ ਪਿਆਰੀ ਚੀਜ਼, ਬਹੁਤ ਹੀ ਪਿਆਰਾ ਬੱਚਾ ਹੈ ਉਹ। ਔਰ ਇੰਨੀਆਂ ਤਰੱਕੀਆਂ ਉਹਨੇ ਕੀਤੀਆਂ ਨੇ, ਐਂਡ ਮਰਸਰ ਕੰਪਨੀ ਬੜੀ ਮਸ਼ਹੂਰ ਕੰਪਨੀ ਜੀ, ਉਹਦੇ ਵਿੱਚ ਹੁਣ ਜੋਬ ਕਰ ਰਿਹਾ। ਐਂਡ ਮੇਰਾ ਛੋਟਾ ਬੇਟਾ ਜਿਹੜਾ ਉਹ ਮੈਰਿਡ ਹੈ, ਦੋਨੋਂ ਭਰਾ ਇਕੱਠੇ ਰਹਿੰਦੇ ਨੇ, ਦੇ ਆਰ ਅ ਬੌਂਡ। ਦੋਨੋਂ ਭਰਾ ਜਿਹੜੇ ਨੇ ਉਹਨਾਂ ਦੀ ਬਹੁਤ ਪੱਕੀ ਯਾਰੀ ਹੈ, ਵਾਹਿਗੁਰੂ ਇਸ ਤਰ੍ਹਾਂ ਹੀ ਬਣੀ ਰਹੇ। ਬਿਲਕੁਲ ਰਹੇ, ਅਤੇ ਸਾਰਾ ਕੁਛ ਇੰਨੀਆਂ ਮਤਲਬ ਜ਼ਿੰਦਗੀ ਦੇ ਵਿੱਚ ਤੁਹਾਨੂੰ ਇੰਨੀ ਸ਼ੋਹਰਤ ਮਿਲਦੀ ਹੈ, ਸਭ ਕੁਛ ਮਿਲਦਾ ਹੈ, ਬਟ ਕੋਈ ਨਾ ਕੋਈ ਨਾ ਇੱਕ ਦੁਖਾਂਤ ਰੱਬ ਦਿੰਦਾ ਦੇ ਦਿੰਦਾ ਕਿ ਤੁਸੀਂ ਯਾਦ ਰੱਖੀਏ ਕਿ ਰੱਬ ਹੈ ਹੈਗਾ। ਬਿਲਕੁਲ, ਰੱਬ ਨੂੰ ਭੁੱਲੀਏ ਨਾ। ਬਿਲਕੁਲ ਮੈਮ, ਜਿਹੜਾ ਤੁਸੀਂ ਕਹਿ ਰਹੇ ਸੀ ਨਾ ਵੀ ਮੰਮਾ ਨੇ ਕਿਹਾ ਸੀਗਾ ਵੀ ਇਹ ਤਾਂ ਬਹੁਤ ਸਿੰਪਲ ਹੈ, ਇਹਦੇ 'ਚ ਤਾਂ ਲਿਆਕਤ ਅਤੇ ਨਜ਼ਾਕਤ ਵਾਲੀ ਜਿਹੜੀ ਗੱਲ ਹੈ ਉਹ ਹੈ ਨਾ, ਬਟ ਮੈਂ ਇਹ ਮਹਿਸੂਸ ਕਰਦੀ ਹਾਂ ਕਿ ਤੁਹਾਡੇ 'ਚ ਬਹੁਤ ਜ਼ਿਆਦਾ। ਸੋ ਮੈਂ ਇਹ ਜਾਣਨਾ ਚਾਹਾਂਗੀ ਕਿ ਸੰਗੀਤ ਜਿਹੜੇ ਹੈ ਉਹਦੀ ਵੈਰਾਈਟੀਜ਼ ਤਾਂ ਆਪਾਂ ਬਹੁਤ ਸਾਰੀਆਂ ਦੇਖੀਆਂ ਨੇ ਤੁਹਾਡੇ ਗਾਣਿਆਂ ਦੀ ਜੇਕਰ ਗੱਲ ਕਰੀਏ, ਲੇਕਿਨ ਐਕਚੁਅਲ ਦੇ ਵਿੱਚ ਤੁਹਾਨੂੰ ਕਿਹੜੀਆਂ ਚੀਜ਼ਾਂ ਦਾ ਸ਼ੌਂਕ ਹੈ? ਸਭ ਤੋਂ ਵੱਧ ਸ਼ੋਪਿੰਗ ਕਿਹੜੀ ਹੁੰਦੀ ਹੈ? ਖੁਦ ਨੂੰ ਖੁਸ਼ ਕਰਨ ਦੇ ਲਈ ਖੁਦ ਨੂੰ ਪੈਂਪਰ ਕਿੱਦਾਂ ਕਰਦੇ ਹੋ ਤੁਸੀਂ? ਮੈਂ ਬੜੀ ਅਜੀਬ ਗੱਲਾਂ ਤੋਂ ਪੁੱਛਦੀ ਜਾ ਰਹੀ ਹੈ ਮੇਰੇ ਕੋਲ। ਪਹਿਲਾਂ ਇਸ ਤਰ੍ਹਾਂ ਹੁੰਦਾ ਸੀ ਕਿ ਜਦੋਂ ਬੰਦੇ ਦੀ ਨਵੀਂ ਨਵੀਂ ਜ਼ਿੰਦਗੀ ਸ਼ੁਰੂ ਹੁੰਦੀ ਹੈ ਨਾ, ਤੇ ਬੜਾ ਕੁੜੀਆਂ ਨੂੰ ਚਾਅ ਹੁੰਦਾ ਕਿ ਖੂਬ ਕੱਪੜੇ ਜ਼ੇਵਰ ਹੈ ਉਹ ਪਾਣਾ ਹੈ। ਮੈਨੂੰ ਸਿਰਫ ਹੁੰਦਾ ਸੀ ਮੈਂ ਆਪਣਾ ਘਰ ਸਜਾਣਾ। ਅੱਛਾ, ਮੈਨੂੰ ਆਪਣੇ ਘਰ ਨੂੰ ਸਜਾਉਣਾ ਵੀ ਦੇਖ ਸਕ ਰਿਹਾ, ਬਹੁਤ ਆਰਟਿਸਟਿਕ ਹੋਮ ਹੈ ਤੁਹਾਡਾ। ਨਹੀਂ, ਬਸ ਇਹ ਸ਼ੌਕ ਸੀ ਕਿ ਜਿਹੜਾ ਮੇਰਾ ਘਰ ਹੋਵੇ ਉੱਥੇ ਕੋਈ ਆਏ ਤੇ ਉਹਨੂੰ ਲੱਗੇ ਕਿ ਦੇਰ ਇਜ਼ ਸਮਥਿੰਗ ਡਿਫਰੈਂਟ ਅਬਾਊਟ, ਯੂ ਨੋ, ਸਾਦਗੀ ਦੇ ਵਿੱਚ। ਮੈਨੂੰ ਕੋਈ ਉਹ ਬੜੀਆਂ ਸੋਨੇ ਚਾਂਦੀ ਦੀਆਂ ਚੀਜ਼ਾਂ ਪਈਆਂ ਹੋਣ ਅੰਦਰ ਡੈਕੋਰੇਸ਼ਨ ਦੀਆਂ, ਨਹੀਂ, ਮੈਂ ਮਿੱਟੀ ਦੇ ਖਿਡੌਣਿਆਂ ਦੇ ਨਾਲ ਹੀ ਖੁਸ਼ ਹੋ ਜਾਂਦੀ ਹਾਂ ਜੀ। ਜਿੱਥੇ ਕਿਤੇ ਜਾਂਦੀ ਹਾਂ ਉਹ ਤੂੰ ਦੇਖ ਸਕਦੀ, ਉੱਥੇ ਗਮਲੇ ਪਏ ਨੇ ਜਿਹੜੇ, ਉਹ ਕੋਈ ਪੋਟ ਵਾਲਾ ਬਣਾਉਣ ਲੱਗਾ ਵੱਖਰੀ ਜਿਹੀ ਸ਼ੇਪ ਬਣਾਉਣ ਦਾ, ਮੈਂ ਦੇਖ ਲਵਾਂ, ਮੈਂ ਉਹ ਚੁੱਕ ਲਾਂਗੀ ਜੀ, ਨੋਰਮਲ ਚੀਜ਼ ਨਹੀਂ ਚੁੱਕਾਂਗੀ। ਸ਼ੌਕ ਇਹੋ ਜਿਹਾ। ਲੇਟਰ ਔਨ ਜ਼ਿੰਦਗੀ ਦੇ ਵਿੱਚ ਹੋਰ ਐਡ, ਮੈਨੂੰ ਮੋਤੀਆਂ ਦਾ ਬਹੁਤ ਸ਼ੌਕ ਹੈ। ਮੈਂ ਜੀ ਮੈਂ ਪਰਲਸ ਬੜੇ ਪਾਉਂਦੀ ਹੁੰਦੀ ਸਾਂ, ਪਰ ਫਿਰ ਮੈਨੂੰ ਹੌਲੀ ਹੌਲੀ ਕਰਕੇ ਐਮਰਲਸ ਅਤੇ ਰੂਬੀਜ਼ ਅਤੇ
ਵੱਖਰੇ ਵੱਖਰੇ ਰੰਗਾਂ ਦੇ ਪੱਥਰ ਸੋਨੇ ਦਾ ਸ਼ੌਕ ਨਹੀਂ ਹੈ ਜੀ ਸੋਨੇ ਦਾ ਬਿਲਕੁਲ ਮੈਂ ਅਕਸਰ ਦੇਖਦੀ ਹਾਂ ਤੁਸੀਂ ਇਹ ਪਰਲਸ ਵਾਲੀਆਂ ਪਾਉਂਦੇ ਹੋ ਡਿਫਰੈਂਟ ਮੈਨੂੰ ਪੱਥਰਾਂ ਦਾ ਬਹੁਤ ਸ਼ੌਕ ਹੈ ਜੀ ਇੱਥੋਂ ਤੱਕ ਕਿ ਜਦੋਂ ਮੇਰੀ ਸ਼ਾਦੀ ਹੋਣੀ ਸੀ ਤੇ ਮਾਮਾ ਵਾਂਟਡ ਕਿ ਮੈਂ ਡੋਲੀ ਨੂੰ ਬੜੇ ਸਾਰੇ ਨਾ ਸੋਨੇ ਦੇ ਗਹਿਣੇ ਸ਼ਹਿਣੇ ਇਹ ਦਿਆਂ ਤੇ ਮੈਂ ਦਾਰਜੀ ਨੂੰ ਜਾ ਕੇ ਕਿਹਾ ਦਾਰਜੀ ਮਾਮਾ ਨੂੰ ਸਮਝਾਓ ਮੈਂ ਕੋਈ ਨਹੀਂ ਪਾਉਣੇ ਤੇ ਐਵੇਂ ਬੇਕਾਰ ਪੈਸੇ ਖਰਾਬ ਕਰੀ ਮੈਨੂੰ ਨਾ ਫਿਰੋਜ਼ੀ ਰੰਗ ਦੇ ਪੱਥਰ ਦਾ ਮਾਲਾ ਇੱਕ ਚਾਹੀਦੀ ਅੱਛਾ ਹੈ ਤੇ ਇੱਕ ਪਰਲਸ ਦੀ ਮਾਲਾ ਚਾਹੀਦੀ ਇੱਕ ਫਿਰੋਜ਼ੀ ਰੰਗ ਦੇ ਕਿਉਂਕਿ ਮੈਨੂੰ ਫਿਰੋਜ਼ੀ ਕਲਰ ਦੇ ਸੂਟ ਪਾਉਣ ਦਾ ਬੜਾ ਸ਼ੌਕ ਸੀ ਜੀ ਫੇਵਰੇਟ ਕਲਰ ਸੀ ਮੇਰਾ ਮੈਂ ਕਿਹਾ ਇੱਕ ਫਿਰੋਜ਼ੀ ਮਾਲਾ ਇੱਕ ਪਰਲਸ ਦੀ ਮਾਲਾ ਇਹਨੇ ਸੋਨੇ ਸਾਨੇ ਨਾ ਇਹ ਮੈਂ ਬਿਲਕੁਲ ਨਹੀਂ ਪਾਉਣੇ ਇਹ ਮਾਮਾ ਨੇ ਕੋਲ ਲਏਗੀ ਤੇ ਲੋਕਰ ਵਿੱਚ ਹੀ ਪਏ ਰਹਿਣੇ ਤੂੰ ਮੰਨੇਗੀ ਨਹੀਂ ਉਹ ਅੱਜ ਤੱਕ ਲੋਕਰ ਵਿੱਚ ਹੀ ਨੇ ਅੱਛਾ ਮੈਂ ਨਹੀਂ ਪਾਉਂਦੀ ਹੂੰ ਜੀ ਬਟ ਮੈਂ ਮੋਤੀ ਪਾ ਕੇ ਖੁਸ਼ ਹਾਂ ਮਾਂ ਦੀ ਖੁਸ਼ੀਆਂ ਨੇ ਉਹ ਜਿਹੜੀਆਂ ਉਹਨਾਂ ਨੇ ਇਹ ਬੈਂਗਲਸ ਮੇਰੀਆਂ ਮਾਂ ਦੀਆਂ ਨੇ ਤਾਂ ਪਾਈਆਂ ਹੋਈਆਂ ਨੇ ਓਕੇ ਇਹ ਮੈਨੂੰ ਮਾਮਾ ਦੇ ਜਾਣ ਤੋਂ ਬਾਅਦ ਇੱਕ ਜੋੜਾ ਮਿਲਿਆ ਸੀ ਉਹ ਮੈਂ ਲਾਂਦੀ ਨਹੀਂ ਉਹ ਮੇਰੀਆਂ ਫੇਵਰਿਟ ਹੈ ਬਸ ਅਹਿਸਾਸ ਮੁੰਦਰੀਆਂ ਦਾ ਸ਼ੌਕ ਹੈ ਮੁੰਦਰੀਆਂ ਦਾ ਬਹੁਤ ਸ਼ੌਕ ਹੈ ਇਹ ਵੀ ਪੱਥਰ ਹੈ ਇਹ ਵੀ ਪੱਥਰ ਹੈ ਰਾਈਟ ਬਹੁਤ ਸੋਹਣੀ ਗੱਲ ਹੈ ਔਰ ਮੈਨੂੰ ਤੁਹਾਨੂੰ ਦੇਖ ਕੇ ਬਹੁਤ ਅੱਛਾ ਲੱਗ ਰਿਹਾ ਹੈ ਜਿਸ ਤਰੀਕੇ ਦੇ ਨਾਲ ਜਿਹੜੀ ਖੂਬਸੂਰਤੀ ਔਰ ਸਾਦਗੀ ਦੇ ਨਾਲ ਤੁਸੀਂ ਜ਼ਿੰਦਗੀ ਜੀ ਰਹੇ ਹੋ ਐਡੇ ਵੱਡੇ ਮੁਕਾਮ ਤੋਂ ਬਾਅਦ ਉਹ ਵਾਕਈ ਕਾਬਿਲ ਤਾਰੀਫ ਵੀ ਹੈ ਮੈਮ ਔਰ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਵੀ ਬਣਦੀ ਹੈ ਕਦੋਂ ਸਾਹਿਬ ਮੇਰਾ ਮਜ਼ਾਕ ਉਡਾਉਂਦੇ ਨੇ ਇਹਨੂੰ ਪੱਥਰਾਂ ਦਾ ਸ਼ੌਕ ਹੈ ਪਰ ਤੁਸੀਂ ਕਹੋ ਨਾ ਕਿ ਮੈਂ ਸਵਾਰ ਕੇ ਰੱਖਦੀ ਹਾਂ ਨਾ ਉਹਨਾਂ ਨੂੰ ਇਹ ਹੋਈ ਸ਼ੌਕ ਨਹੀਂ ਮੈਂ ਸੱਚੀ ਦਿਲੋਂ ਦੁਆ ਕਰਦੀ ਹਾਂ ਕਿ ਪਰਮਾਤਮਾ ਇਸ ਮੁਸਕਰਾਹਟ ਨੂੰ ਇਸੇ ਤਰ੍ਹਾਂ ਬਰਕਰਾਰ ਰੱਖੇ ਔਰ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਰੰਗ ਔਰ ਇਹ ਖੁਸ਼ੀਆਂ ਹਮੇਸ਼ਾ ਇਸੇ ਤਰ੍ਹਾਂ ਥੈਂਕ ਯੂ ਬੱਚੇ ਗੋਡ ਬਲੈਸ ਯੂ ਬਹੁਤ ਤੁਹਾਡਾ ਸ਼ੁਕਰੀਆ ਸਮਾਂ ਦੇਣ ਦੇ ਲਈ ਔਰ ਮਾਫੀ ਤੁਹਾਨੂੰ ਇੰਤਜ਼ਾਰ ਕਰਨਾ ਪਿਆ ਮੈਂ ਬੜੇ ਟਾਈਮ ਬਾਅਦ ਅੱਜ ਵੈਸੇ ਥੋੜੀ ਝਿੜਕਾ ਖਾਧੀ ਹੈ ਕਿਉਂਕਿ ਮੈਨੂੰ ਕੋਈ ਝਿੜਕਦਾ ਨਹੀਂ ਹੈ ਜ਼ਿਆਦਾ ਉਹ ਗਲਤੀ ਤੇਰੀ ਇੰਨੀ ਨਹੀਂ ਸੀ ਬਾਕੀ ਉਹ ਕੋਈ ਸਮੇਂ ਦੀ ਗੱਲ ਹੁੰਦੀ ਹੈ ਕਈ ਵਾਰੀ ਔਰ ਮੈਂ ਫਿਰ ਮੈਂ ਦੇਖਿਆ ਕਿ ਲਾਈਟ ਚਲੀ ਗਈ ਸਡਨਲੀ ਤੇ ਮੈਂ ਕਿਹਾ ਤੇ ਕੰਮ ਬਿਲਕੁਲ ਹੀ ਖਰਾਬ ਹੋ ਗਿਆ ਮੈਨੂੰ ਬਹੁਤ ਅੱਛਾ ਲੱਗਿਆ ਬਹੁਤ ਵਧੀਆ ਲੱਗਿਆ ਗੱਲਾਂ ਬਾਤਾਂ ਕਰਕੇ ਕਿਉਂਕਿ ਹਮੇਸ਼ਾ ਦੇਖ ਕੇ ਇਨਸਾਨ ਨੂੰ ਅਸੀਂ ਉਹਦੀ ਕਲਾ ਤੋਂ ਜੱਜ ਨਹੀਂ ਕਰ ਸਕਦੇ ਸੋ ਮੇਰੀ ਬੜੀ ਦਿਲੀ ਇੱਛਾ ਸੀਗੀ ਕਿ ਮੈਂ ਗੱਲਬਾਤ ਕਰਕੇ ਜਾਣਨਾ ਚਾਹੁੰਦੀ ਹਾਂ ਕਿ ਮਤਲਬ ਇਸ ਹੱਸਦੇ ਚਿਹਰੇ ਦੇ ਪਿੱਛੇ ਦੀ ਜ਼ਿੰਦਗੀ ਸਾਹਿਬ ਨੇ ਕਿਹਾ ਕਹਿੰਦੇ ਨੇ ਇਸ ਕੁੜੀ ਦੇ ਮੈਨੂੰ ਪਹਿਲਾਂ ਵੀ ਫੋਨ ਆਏ ਨੇ ਤੇ ਤੂੰ ਕੌਣ ਜਾਣਦੀ ਹੈ ਤੂੰ ਕੌਣ ਹੈ ਮੈਂ ਕਹਿੰਦੀ ਮੈਂ ਵੀ ਫੋਨ ਤੇ ਹੀ ਗੱਲ ਕੀਤੀ ਤੇ ਮੈਂ ਕਿਹਾ ਜਿਸ ਡੇ ਵਾਸਤੇ ਉਹਨੇ ਮੈਨੂੰ ਕਾਲ ਕੀਤਾ ਮੈਂ ਐਗਰੀ ਕਰ ਗਈ ਇਸ ਵੂਮਨਸ ਡੇ ਜੀ ਸੋ ਮੈਂ ਵੂਮਨਸ ਡੇ ਤੇ ਮੈਂ ਨਾ ਨਹੀਂ ਉਹਨੂੰ ਕੀਤਾ ਰਾਈਟ ਨਹੀਂ ਤੇ ਅੱਜ ਮੇਰਾ ਜਿਹੜਾ ਫੰਕਸ਼ਨ ਜਿੱਥੇ ਜਾਣਾ ਸੀ ਉਹ ਵੀ ਵੂਮਨਸ ਡੇ ਦਾ ਹੈ ਅੱਛਾ ਅੱਛਾ ਤੇ ਕਹਿੰਦੇ ਨੇ ਠੀਕ ਹੈ ਜੇ ਤੂੰ ਐਗਰੀ ਕੀਤਾ ਤੇ ਯੂ ਮਸਟ ਵੇਟ ਨਹੀਂ ਉਹਨਾਂ ਨੇ ਕਿਹਾ ਯੂ ਮਸਟ ਵੇਟ ਹੀ ਹੈਡ ਇਸ ਲੰਚ ਪਹਿਲਾਂ ਉਹਨਾਂ ਨੇ ਖਾ ਲਿਆ ਖਾਣਾ ਬਹੁਤ ਬਿਮਾਰ ਰਹੇ ਨੇ ਚਿਕਨ ਗੁਨੀਆ ਹੋ ਗਿਆ ਸੀ ਓਹੋ ਤੇ ਬਿਮਾਰ ਸਨ ਤੇ ਹੀ ਵਾਸ ਨਾਟ ਰੈਡੀ ਕਿ ਮੈਂ ਬਾਹਰ ਨਹੀਂ ਆਵਾਂਗਾ ਮੈਂ ਕਿਹਾ ਤੁਸੀਂ ਖਾਣਾ ਖਾ ਲਓ ਮੈਂ ਵੇਟ ਕਰਾਂਗੀ ਕਹਿੰਦੇ ਯੂ ਮਸਟ ਵੇਟ ਸੋ ਸਾਡੀਆਂ ਬੈਸਟ ਵਿਸ਼ੇਸ ਔਰ ਸਾਡਾ ਰਿਗਾਰਡ ਪਲੀਜ਼ ਤੁਸੀਂ ਉਹਨਾਂ ਨੂੰ ਵੀ ਕਨਵੇ ਕਰਨਾ ਐਂਡ ਸਾਡੇ ਵੱਲੋਂ ਵੀ ਬਹੁਤ ਸਾਰੀਆਂ ਦੁਆਵਾਂ ਸਤਿਕਾਰ ਤੇ ਪਿਆਰ ਮੈਮ ਥੈਂਕ ਯੂ ਸੋ ਮਚ ਐਂਡ ਹੈਪੀ ਵਿਮੈਨਸ ਡੇ ਥੈਂਕ ਯੂ ਸੋ ਮਚ ਸੇਮ ਟੂ ਯੂ ਜੀ ਗੋਡ ਬਲੈਸ ਸੋ ਇਸ ਵਿਮੈਨਸ ਡੇ ਤੇ ਅਸੀਂ ਇੱਕ ਅਨਮੁੱਲਾ ਤੋਹਫਾ ਤੁਹਾਨੂੰ ਦਿੱਤਾ ਇਹਨਾਂ ਗੱਲਾਂ ਬਾਤਾਂ ਦੇ ਜ਼ਰੀਏ ਡੋਲੀ ਗੁਲੇਰੀਆ ਮੈਮ ਦੇ ਨਾਲ ਬੜੀਆਂ ਗੱਲਾਂ ਕੀਤੀਆਂ ਸੋ ਦੇਖ ਲਓ ਕਿ ਜ਼ਿੰਦਗੀ ਕਦੀ ਆਸਾਨ ਨਹੀਂ ਹੁੰਦੀ ਦਿਲ ਦੇ ਵਿੱਚ ਗਮ ਵੀ ਹੁੰਦਾ ਔਰ ਬੜੀ ਸਾਰੀਆਂ ਚੀਜ਼ਾਂ ਬੜੇ ਅਹਿਸਾਸ ਹੁੰਦੇ ਨੇ ਜਿਹਨੂੰ ਦੱਬ ਕੇ ਇੱਕ ਕਲਾਕਾਰ ਆਪਣੀ ਕਲਾ ਨਿਭਾਉਂਦਾ ਹੈ ਕਲਾ ਦੇ ਨਾਲ ਹਮੇਸ਼ਾ ਜਸਟੀਫਾਈ ਕਰਦਾ ਔਰ ਨਾਲ ਦੇ ਨਾਲ ਤੁਹਾਨੂੰ ਐਂਟਰਟੇਨ ਕਰਦਾ ਔਰ ਨਾਲ ਦੇ ਨਾਲ ਆਪਣੇ ਸਾਰੇ ਰਿਸ਼ਤੇ ਨਿਭਾਉਂਦਾ ਸੋ ਇਹ ਕੰਮ ਜੇ ਕੋਈ ਕਰ ਸਕਦਾ ਹੈ ਤਾਂ ਉਹ ਪਰਮਾਤਮਾ ਦੀ ਬਣਾਈ ਬਿਊਟੀਫੁਲ ਕ੍ਰੀਏਸ਼ਨ ਨਾਰੀ ਹੈ ਵਿਮੈਨ ਹੈ ਸੋ ਫਿਲਹਾਲ ਦੇ ਲਈ ਅੱਜ ਦੇ ਲਈ ਇੰਨਾ ਹੀ ਤੁਸੀਂ ਦੇਖਦੇ ਰਹੋ ਸਿਨੇ ਪੰਜਾਬੀ ਆਪਣਾ ਤੇ ਆਪਣਿਆਂ ਦਾ ਰੱਖੋ ਖਿਆਲ ਸਟੇ ਪੋਜ਼ਿਟਿਵ ਕੀਪ ਸਮਾਈਲਿੰਗ ਐਂਡ ਕੀਪ ਵਾਚਿੰਗ ਸਿਨੇ ਪੰਜਾਬੀ ਹੈਪੀ ਵਿਮੈਨਸ ਡੇ ਸਤਿ ਸ਼੍ਰੀ ਅਕਾਲ